ਸ਼ਰਾਬ ਪੀਣਾ ਸਿਹਤ ਲਈ ਹਾਨੀਕਾਰਕ ਹੈ। ਐਲਕੋਹਲ ਕੰਜ਼ੰਪਸ਼ਨ ਇਜ਼ ਇੰਜੂਰੀਅਸ ਟੂ ਹੈਲਥ। ਕਰਮਾਲੀਏ ਸੂਰਜਾ ਸੂਰਜਾ ਫੱਟੀ ਸਕਾ ਊੜਾ ਜਿਹੜਾ ਸੁੱਕ ਗਿਆ ਸੂਰਜਾ ਸੂਰਜਾ ਫੱਟੀ ਸਕਾ ਸੂਰਜਾ ਸੂਰਜਾ ਫੱਟੀ ਸਕਾ ਉਹ ਨਹੀਂ ਸੁਕਾਉਣੀ ਤੇ ਘਰ ਨੂੰ ਜਾ ਸੂਰਜਾ ਸੂਰਜਾ ਫੱਟੀ ਸਕਾ ਉਹ ਸੁੱਕ ਜਾ ਕਰਮਾਲੀਏ ਸੁੱਕ ਗਈ ਬੇਬੇ ਮੈਂ ਚੱਲਿਆ ਫਿਰ ਬੇ ਪੁੱਤ ਚਾਹ ਤਾਂ ਪੀ ਜਾ ਮੈਂ ਨਹੀਂ ਪੀਣੀ ਮੈਂ ਚੱਲਾਂ ਚੰਗਾ ਫਿਰ ਚੱਕ ਕੇ ਮੰਗਲ ਨੂੰ ਪਾ ਦੇ ਆ ਗਿਆ ਤੜਕੇ ਤੜਕੇ ਬੇ ਪੁੱਤ ਆ ਮੰਗਲ ਨੂੰ ਚਾਹ ਨਾ ਪਾਈ ਪਾਤੀ ਪੁੱਠੀ ਮੋੜ ਕੇ ਗੜਵੀ ਚ ਪਾ ਲੈ ਫੜਾ ਰਹੇ ਹੋ ਮੈਂ ਬੇ ਤੂੰ ਜਾ ਕੇ ਖੇਤ ਪੀ ਲਈ ਆ ਦੁਸ਼ਮਣ ਭੌਂਕਿਆ ਹੀ ਲੈ ਓਏ ਨਾਜਰ ਨੂੰ ਵੀ ਚਾਹ ਲਿਆ ਦੋ ਬਾਈ ਕਿੰਨਾ ਚਿਰ ਹੋ ਗਿਆ ਟਾਲੀ ਨੂੰ ਪਾਣੀ ਪਾਉਂਦੇ ਨੂੰ ਚਾਹ ਨੀ ਕੋਈ ਫੁੱਟੀ ਨੀ ਉਹ ਚੱਲ ਕੋਈ ਨੀ ਬਾਪੂ ਦੀ ਨਿਸ਼ਾਨੀ ਹੈ ਓਏ ਹਰੀ
ਲੈ ਬਾਈ ਚਾਹ ਤਾਂ ਕੜੀ ਲੱਗਦੀ ਹੈ। ਚੱਲ ਪੀ ਲੈ ਪੀ ਲੈ। ਕਾਹਦੇ ਲੈ ਗੜੇ ਅਰਗੀ ਮੱਥੇ ਮਾਰੀ। ਮੇਰੇ ਵੀ ਠੰਡੀ ਮੱਥੇ ਮਾਰੀ ਸੀ। ਤਾਂ ਹੀ ਤਾਂ ਤੈਨੂੰ ਕਹਿੰਦਾ ਨੂੰ ਦੱਬ ਕੇ ਥੱਲੇ ਰੱਖਿਆ ਕਰ। ਮੇਰੇ ਵਾਲੀ ਜਹਾਨ ਨੂੰ ਤੁਰਤ ਆ ਗਈ। ਮਜ਼ਾ ਲੈ ਕਰਮਾਲੀ ਨੇ ਇੱਕ ਦਿਨ ਵੀ ਠੰਡੀ ਦਿੱਤੀ ਹੋਵੇ। ਬਿੰਦੋ ਹਾਂ ਬੋਲ। ਤੇਰਾ ਮੱਥਾ ਨਾ ਜਮਾ ਆਪਣੀ 36-12 ਦੇ ਬੰਪਰ ਅਰਗਾ। ਅੱਖਾਂ ਵੀ ਦੇਖ ਲਾ, ਹੈਡਲਾਈਟਾਂ ਵਾਂਗੂ ਚਮਕਦੀਆਂ ਨੇ। ਫੇਰ ਰਹਿਣ ਦੇ। ਜਦੋਂ ਮੈਨੂੰ ਗੇੜੇ ਗੁੜੇ ਤੇ ਤੇਰੀ ਯਾਦ ਆਉਂਦੀ ਹੈ ਨਾ, ਮੈਂ ਗੱਡੀ ਸੜਕ ਤੇ ਸਾਈਡ ਤੇ ਲਾ ਕੇ ਮੂਹਰੇ ਬਹਿ ਜਾਣਾ, ਜਦ ਕੇ ਧਰਮ ਨਾਲ ਸਾਹਮਣੇ ਤੂੰ ਹੀ ਤੂੰ ਦਿਖਦੀ ਹੈ। ਜਾ ਪਰੇ ਇਹਨੇ ਮਾਰੀ ਜਾਣਾ। ਲਾ ਤੂੰ ਤਾਂ ਸੈਲਫੀ 36-12 ਤੂੰ ਚੱਕਦੀ ਹੈ। ਉਹ ਡਾਕਟਰ ਉੱਠ ਪਾ, ਮੇਰਾ ਵੀ ਲੇਟ ਹੋ ਗਿਆ ਯਾਰ। ਯਾਰ ਅੱਜ ਮੈਂ ਨਹੀਂ ਜਾਣਾ ਸਕੂਲੇ। ਉੱਠ ਪਾ, ਮੇਰਾ ਵੀ ਰਹਿ ਨਹੀਂ ਕਰੀਦਾ ਬਾਈ ਬਣ ਕੇ। ਉੱਠ ਪਾ ਯਾਰ, ਉੱਠ ਪਾ ਯਾਰ, ਵੀਰ ਬਣ ਕੇ ਚੱਲ ਵੜੀ ਯਾਰ, ਚੱਲ। ਚਾਚੀ ਤੇਰੇ ਪੁੱਤ ਨੂੰ ਡਾਕਟਰ ਬਣਾ ਕੇ ਰਹਿਣਾ। ਹੋਰ 2 ਸਾਲਾਂ ਨੂੰ ਇਹਨੇ ਮੇਰਾ ਕਲਿੰਡਰ ਲੱਗ ਜਾਣਾ ਹੈ। ਵੇ ਨਿੱਕੇ ਪਰੌਂਠੇ ਦੇ ਦਿਆਂ ਚਾਰ ਨਾਲ। ਨਹੀਂ ਬਸ ਫਤਿਹ ਆ ਚਾਚੀ ਕਾਮਾ। ਵੇ ਖਾ ਲੈ। ਉਹ ਬੁੜੀ ਨੇ ਤਾਂ ਗੱਲਾਂ ਨਾਲ ਹੀ ਸਾਰਤਾ ਹੋਣਾ। ਨਾਲੇ ਜਿਹੜੀ ਮੇਰੀ ਛੋਟੀ ਭੈਣ ਹੈ ਨਾ ਸ਼ਾਂਤੀ, ਵੀ ਉਹ ਤਾਂ ਬਹੁਤ ਹੀ ਸਵਾਦ ਪਰੌਂਠੇ ਬਣਾਉਂਦੀ ਆ, ਵੀ ਤੂੰ ਤਾਂ ਉਹਦੀਆਂ ਉਂਗਲਾਂ ਹੀ ਖਾ ਜਾਣੀਆਂ ਨੇ। ਸੱਚੀ ਕਹਿੰਨੀ ਆ। ਪਤਾ ਮੈਨੂੰ ਤੇਰੇ ਸਵਾਦ ਬਣਾਉਂਦੀ। ਉਹ ਨਿੱਕਿਆ, ਉਹ ਤੂੰ ਐਵੇਂ ਇਹਨੂੰ ਇੰਨੇ ਦੂਰ ਵਾਲੇ ਸਕੂਲ ਚ ਲੈ ਕੇ ਜਾਣਾ, ਉਹ ਤੂੰ ਜਿੰਨੀਆਂ ਮਰਜ਼ੀ ਇਹਦੇ ਗੁੱਡੀਆਂ ਪਵਾ ਲਾ, 10ਵੀਂ ਤੋਂ ਪਹਿਲਾਂ ਹੀ 2 ਪਾਟੀ ਲੈ। ਨਹੀਂ ਚਾਚਾ, ਆਪਣੇ ਪਿੰਡ ਨਾਲੋਂ ਉਹ ਸਕੂਲ ਦੀ ਪੜ੍ਹਾਈ ਚੰਗੀ ਆ। ਚਾਚਾ ਇਹਨੇ ਲੱਗ ਗਿਆ ਨਾ ਡਾਕਟਰ, ਤੂੰ ਵੇਖੀ ਚੱਲ, ਬੜਾ ਫਾਇਦਾ ਹੋਣਾ ਆਪਾਂ ਨੂੰ ਇਹਦਾ। ਸਤਿ ਸ੍ਰੀ ਅਕਾਲ ਜੀ। ਸਤਿ ਸ੍ਰੀ ਅਕਾਲ ਜੀ। ਕਿਵੇਂ ਜੀ, ਠੀਕ ਹੈ ਜੀ? ਪੜ੍ਹਨ ਨੂੰ ਬਹੁਤ ਹੁਸ਼ਿਆਰ ਹੈ ਜੀ, ਚੱਲ ਵੀ ਬਹਿ ਜਾ। ਅੱਜ ਪਹਿਲੇ ਲੰਘੇ। ਹਾਂ, ਵੀਰੇ ਨੇ ਮੰਡੀ ਜਾਣਾ ਸੀ, ਉਹ ਛੱਡ ਗਿਆ। ਬਹੁਤ ਉਮੀਦਾਂ ਜੀ ਸਾਨੂੰ ਇਹਦੇ ਤੋਂ। ਹਾਂਜੀ ਹਾਂਜੀ, ਰੁਕ ਜੀ, ਇਕੱਠੇ ਚਲਾਂਗੇ। ਕਿਉਂ ਕਾਲਾ ਪਾਉਣੀਆਂ ਤੂੰ ਮੈਨੂੰ? ਹਾਂਜੀ, ਫੱਟੀ ਵੀ ਵਧੀਆ ਲਿਖ ਲੈਂਦਾ ਹੈ। ਤੇ ਮੇਰਾ ਸਮਾਨ ਕਿੱਥੇ ਹੈ? ਡਾਕਟਰ ਨੂੰ ਫੜਾਇਆ ਹੈ। ਚੰਗਾ, ਠੀਕ ਹੈ। ਚੰਗਾ ਜੀ, ਮਿਹਰਬਾਨੀ। ਸਤਿ ਸ੍ਰੀ ਅਕਾਲ ਜੀ। ਓਏ ਆ ਦੁੱਧ ਵਾਲੀ ਬੋਤਲ ਕੌਣ ਲਿਆਇਆ ਬਾਈ? ਓਏ ਚਾਹ ਤੂੰ ਹੀ ਬਣਾ ਲੋ। ਸਾਵਣ ਜੀ, ਚਾਹ ਪੀਓਗੇ? ਲਾਈਟੀ ਵਾਲੀ? ਨਹੀਂ ਮੁੱਖ ਅਧਿਆਪਕ ਜੀ, ਤੁਹਾਡੀ ਮਰਜ਼ੀ। ਡਾਕਟਰ? ਹਾਂਜੀ। ਉਰਿਆ। ਹਾਂਜੀ, ਮੇਰਾ ਸਮਾਨ ਕਿੱਥੇ ਹੈ? ਪਹਿਲਾਂ ਚਰਨਾਂ ਨੂੰ ਬਹੁ ਮੇਰੇ ਨਾਲ। ਸ਼ਰਮ ਕਰ ਲੈ, ਤੁਸੀਂ ਤਾਂ ਕਰਦੇ ਨੀ। ਭੈਣ ਜੀ ਏਦਾਂ ਕਿਉਂ ਕਰਦੇ ਹੋ? ਬਾਦੋ ਨਾ ਚਰਨੋ ਨੂੰ ਮੇਰੇ ਨਾਲ ਭਾਬੀ ਬਣ ਕੇ। ਚਰਨੋ, ਹਾਂਜੀ, ਕੀ ਗੱਲਾਂ ਕਰੀ ਜਾ ਰਹੀ ਆ? ਚਲ ਡਾਕਟਰ ਨਾਲ ਬੈਠ ਜਾ ਕੇ। ਠੀਕ ਹੈ ਭੈਣ ਜੀ। ਲੋ ਪੰਜਾ ਸ਼ਾਬਾਸ਼। ਝੋਲਾ ਤਾਂ ਲੈ ਜਾ ਯਾਰ। ਝੋਲੇ ਦਾ ਮੈਂ ਕੀ ਕਰਨਾ, ਤੂੰ ਲੈ ਆ, ਨਾਲੇ ਫੱਟੀ ਵੀ ਲੱਗਦੀ। ਯਾਰ ਮੈਂ ਤੈਨੂੰ ਡਾਕਟਰ ਬਣਾਉਣ ਨੂੰ ਫਿਰਦਾ, ਤੂੰ ਤਾਂ ਦਰਾਸਾ ਵੀ ਨਹੀਂ। ਓ ਆਹੋ, ਪਤਾ ਮੈਨੂੰ ਜਿਹੜੇ ਤੂੰ ਡੀਸੀ ਲਾਉਣਾ ਛੱਡ। ਓ ਇਹਦੇ ਤਾਂ ਲਿਖਣਾ ਕੀ ਆ? ਓ ਭਰਾਵਾ, ਤੂੰ ਆਪਣੀ ਵਾਲੀ ਤੋਂ ਪੁੱਛ ਕੇ ਆ ਕਰ। ਸਰਦਾਰਾ, ਦਿਨ ਤਾਂ ਚੰਦਾ ਰਿਹਾ, ਤੈਨੂੰ ਮਿਲ ਕੇ ਲੰਘ ਜਾਂਦਾ, ਰਾਤ ਵੀ ਲੰਘਾਉਣੀ ਹੁੰਦੀ ਹੈ। ਚਿੱਠੀ ਚ ਕੋਈ ਤਾਂ ਪਿਆਰ ਦੀ ਗੱਲ ਕਰ ਲਿਆ ਕਰ। ਸ਼ਰਮ ਕਰ ਲਾ ਤੂੰ। ਤੇਰੇ ਤੋਂ ਸ਼ਰਮ ਕਰੂੰਗੀ ਸਰਦਾਰਾ, ਤੇ ਦੁਨੀਆਂ ਤੋਂ ਕੀ ਕਰੂੰਗੀ? ਮੇਰੀ ਥੋੜੀ ਜਿਹੀ ਤਾਰੀਫ ਤਾਂ ਲਿਖ ਦਿਆ ਕਰ। ਲੈ ਸੁਣ ਫਿਰ,
ਤੇਰੇ ਅੱਗੇ ਸਾਰਾ ਜਹਾਨ ਫਿੱਕਾ। ਤੇਰੇ ਵਰਗੀ ਕੁੜੀ ਰੱਬ ਨੇ ਹੋਰ ਕੋਈ ਨਹੀਂ ਬਣਾਈ ਦੁਨੀਆਂ ਤੇ। ਦੁਨੀਆਂ 'ਚ ਕੋਈ ਕੁੜੀ ਤੇਰੀ ਰੀਸ ਨਹੀਂ ਕਰ ਸਕਦੀ। ਬਾਈ ਮੈਂ ਜਿੱਦਣ ਦਾ ਤੈਨੂੰ ਦੇਖਿਆ ਕਿਸੇ ਕੁੜੀ ਵੱਲ ਝੱਕ ਨੂੰ ਜੀ ਨਹੀਂ ਕਰਦਾ। ਮੈਂ ਬਾਈ ਉਹ ਗੁਰੇ ਬਾਬੇ ਦਾ ਮੁੰਡਾ ਗਲਤ ਰਾਹ ਪੈ ਗਿਆ। ਤੂੰ ਆਪਣੀ ਜਾਨ ਬਚਾ ਮੰਗਲਾ। ਬਾਈ ਮੈਂ ਮੰਗਲ ਤੁਹਾਡਾ ਸੀਰੀ। ਕੀ ਹੋਇਆ ਓਏ? ਬਾਈ ਆ ਸਟਾਰਟ ਨਹੀਂ ਹੁੰਦਾ। ਹਾਏ ਵੀ ਤੂੰ ਤੁਹਾਡੇ ਕੱਟਾ ਦਿੱਤਾ ਤੇ ਫਸਲ ਤੁਹਾਡੇ ਸੋਰੀ ਫੇਰ ਨੀ ਹੋਈ। ਦੋਨਾਂ ਦੀ ਵੀ ਗੱਲ ਲਿਖ ਦਿਆ ਕਰ। ਵਿਆਹ ਤੋਂ ਪਹਿਲਾਂ ਇਹ ਗੱਲਾਂ ਠੀਕ ਨੀ। ਪਤਾ ਨੀ ਆਪਣਾ ਵਿਆਹ ਹੋਣਾ ਕਿ ਨਹੀਂ ਹੋਣਾ। ਫੇਰ ਤੂੰ ਮੈਨੂੰ ਕਹਿਣਾ ਧੋਖਾ ਦੇ ਦਿੱਤਾ। ਤੈਨੂੰ ਸ਼ੱਕ ਹੋਣਾ ਮੇਰਾ ਤੇ ਪੱਕਾ ਹੈ। ਲਾਵਾਂ ਲੈਣੀ ਹੈ ਤੇ ਤੇਰੇ ਨਾਲ, ਨਹੀਂ ਤਾਂ ਕੂਚ ਛਾਲ ਮਾਰ ਦੂੰ। ਨੀ ਕੁੜੀਏ ਸਾਵਣ ਆਈ ਬੀਬੀ ਚਿੱਠੀਆਂ ਲਿਖਣ ਲੱਗ ਪਈ। ਮੈਨੂੰ ਨੀ ਪਤਾ, ਪੱਟ ਦਾ ਮਾਸ ਖਵਾਉਣ ਲਈ ਨੀ ਕਿਹਾ ਮੈਂ। ਉਹਨਾਂ ਵੀ ਨੀ ਹੋ ਸਕਦਾ ਮੇਰੇ ਲਈ। ਜਾ ਪਰਾਂ। ਸਰਦਾਰਾ ਛੱਡ ਮੈਨੂੰ। ਓਏ ਆ ਕਿਹੋ ਜਿਹਾ ਸ਼ੌਂਕ ਪਾਲੀ ਫਿਰਦਾ ਮੰਗਲ ਸਿਆਂ। ਔਖਾ ਸੌਖਾ ਸਾਲ ਕੱਟ ਹੋਏ ਆਪਾਂ ਛੱਡੋ ਮੈਨੂੰ ਸਰਦਾਰਾ, ਕੋਈ ਹੋਰ ਬੰਦਾ ਪਾਲ। ਸਰਦਾਰਾ ਕੀ ਲੱਭਦਾ ਆ?
ਕੋਠੇ ਜਿੱਡੀ ਹੋ ਗਈ ਹੁਣ ਤਾਂ ਜਵਾਨੀ ਜੇ ਆਲੇ ਲੱਛਣ ਵੀ ਕਰਨ ਲੱਗ ਪਈ ਘਰ ਦੇਖ ਲੈ ਉਹਦੇ ਲਈ ਕੋਈ ਬੇਬੇ ਤੈਨੂੰ ਕੁੜੀ ਦਿਖਦੀ ਹੈ ਕੋਠੇ ਜਿੱਡੀ ਮੈਂ ਨਹੀਂ ਦਿਖਦਾ ਚਵਾਰੇ ਜੱਡਾ ਮੈਂ ਤਾਂ ਵੱਡਾ ਪਹਿਲਾਂ ਮੇਰਾ ਤਾਂ ਫਾਹ ਵੱਢ ਦੋ ਨਾ ਮੈਂ ਤੈਨੂੰ ਗਿੱਜੇ ਚੋਂ ਕੱਢਦਾ ਕੁੜੀ ਤੇਰਾ ਪਿਓ ਅੰਦਰ ਬਾਹਰ ਕਿਸੇ ਨਾਲ ਗੱਲ ਕਰੇ ਤਾਂ ਹੀ ਆ ਨਾ ਮੈਨੂੰ ਨਹੀਂ ਪਤਾ ਕੱਲੂ ਜੇ ਕਿਸੇ ਦੀ ਕੱਢ ਲਿਆ ਨਾ ਫਿਰ ਨਾ ਮੈਨੂੰ ਕਿਹੋ ਮੇਰਾ ਵੀ ਜੀ ਕਰਦਾ ਕਿ ਮੇਰੇ ਹੱਥ 'ਚ ਕੋਈ ਜਰਦਾ ਹੀ ਡੱਬੀ ਖੋ ਕੇ ਚੁੱਲ੍ਹੇ 'ਚ ਸਿੱਟੇ ਸ਼ਰਮ ਕਰ ਚੌਰਿਆ ਸ਼ਰਮ ਕਰਦਿਆਂ ਕਰਦਿਆਂ ਤਾਂ ਠਾਈ ਟੱਪ ਗਏ ਇੱਕ ਆ ਬੈਠਾ ਪਤੰਦਰ ਲੋਕਾਂ ਦੇ ਬੜੇ ਸੌ ਸੌ ਚਲੇਤਰ ਕਰਦੇ ਨੇ ਕਿ ਮੈਂ ਮਰਨ ਵਾਲਾ ਮੈਨੂੰ ਪੋਤੇ ਦਾ ਵਿਆਹ ਦਿਖਾ ਦੋ ਉਹ ਤੂੰ ਹੀ ਰੌਲਾ ਪਾ ਲੈ ਤੇਰਾ ਨੀ ਜੀ ਕਰਦਾ ਮੇਰਾ ਵਿਆਹ ਦੇਖਣ ਨੂੰ ਹੈਂ ਕੰਨ ਤਾਂ ਇਹਦੇ ਗਏ ਇਹ ਤਾਂ ਨੀ ਮੇਰੇ ਵਿਆਹ ਦੇ ਬਾਜੇ ਸੁਣ ਸਕਦਾ ਉਹ ਇਹਨੂੰ ਗਿੱਧੇ ਚ ਬੁੜੀਆਂ ਨੱਚਦੀਆਂ ਦਿਖਾ ਦੋ ਭਾਗਸਰ ਵਾਲਾ ਪਿਰਥੀ ਆਇਆ ਸੀ ਦੱਸਦਾ ਸੀ ਇੱਕ ਰਿਸ਼ਤਾ ਤੂੰ ਤੇ ਸਾਵਣ ਜਾ ਕੇ ਕੁੜੀ ਦੇਖ ਆਓ ਉਹ ਰਿਸ਼ਤਾ ਕਰਨ ਨੂੰ ਰਾਜੀ ਹੈ ਜੇ ਤੈਨੂੰ ਠੀਕ ਲੱਗਿਆ ਤਾਂ ਰੁਪਇਆ ਫੜਾ ਆਈ ਕੁੜੀ ਨੂੰ ਸ਼ਗਨ ਓਏ ਆ ਰਹੀ ਆਵੇ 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 ਉਹ ਬਿੱਜੂ ਰਹੀ ਨਿੰਮਾ ਖੁੱਗਣੀਆਂ ਸਾਰੀਆਂ ਕੱਲ ਨਾ ਮੈਂ ਮੇਰੇ ਭਰਾ ਦੀ ਬਹੂ ਦੇਖਣ ਜਾ ਰਹੀ ਹਾਂ ਬੀਬੀ ਨਾਲ ਫਿਰ ਕਿੱਥੇ ਕਰ ਰਹੇ ਮੇਰੇ ਸਾਲ ਦਾ ਰਿਸ਼ਤਾ ਉਹਦੇ ਕਰਨ ਸੌ ਖਾ ਸੌ ਲੱਗੇ ਮੈਂ ਕਿਉਂ ਝੂਠ ਬੋਲਣਾ ਲੈ ਫਿਰ ਤਾਂ ਬਣ ਗਈ ਗੱਲ ਓਏ ਉੱਥੇ ਤੇ ਮੇਰੀ ਦਾਦੀ ਦੇ ਪੇਕੇ ਆ ਸੌ ਖਾ ਸੌ ਲੱਗੇ ਤੇ ਵੀ ਜੇ ਤੇਰੇ ਭਰਾ ਦਾ ਵਿਆਹ ਉੱਥੇ ਹੋ ਗਿਆ ਨਾ ਉਹਦੇ ਸਹੁਰੇ ਨੂੰ ਆਪਾਂ ਵਿਚੋਲੇ ਪਾ ਲੈਣਾ ਕਿੰਨਾ ਦੇ ਆ ਨਾ ਪਤਾ ਤੈਨੂੰ ਕੋਈ ਸੁਖਦੇਵ ਪਟਵਾਰੀ ਹੈ ਉਹਦੀ ਕੁੜੀ ਹੈ ਰੂਪ ਓਏ ਹੁਣ ਨਾਲ ਤਾਂ ਬਹੁਤ ਆਉਣੀ ਜਾਣੀ ਹੈ ਨਾਲੇ ਸੋਹਣੀ ਵੀ ਬਹੁਤ ਹੈ ਤੈਨੂੰ ਸੋਹਣੀ ਲੱਗਦੀ ਹੈ ਉਹ ਗੱਲ ਨਹੀਂ ਮੇਰੇ ਨਾਲ ਨਿੱਕੀ ਹੁੰਦੀ ਖੇਡਦੀ ਹੁੰਦੀ ਸੀ ਐਡਾ ਰੋਟਾ ਪਾਤਾ ਸੀ ਮੇਰੇ ਸਿਰ ਚ ਗੀਟਾ ਮਾਰ ਕੇ ਉਹਨੇ ਨਾਲੇ ਜਦੋਂ ਤੁਹਾਡੀ ਬਰਾਤ ਆਈ ਨਾ ਤੁਹਾਡੇ ਟੱਬਰ ਮੂਹਰੇ ਪੂਰਾ ਛੋਣਾ ਮੈਂ ਤੁਹਾਡੇ ਘਰਦਿਆਂ ਨੂੰ ਐਂ ਲੱਗੇ ਵੀ ਇਦੋਂ ਵਧੀਆ ਮੁੰਡਾ ਸਾਡੀ ਸਾਵਾਂ ਲਈ ਹੋ ਹੀ ਨਹੀਂ ਸਕਦਾ ਅੱਛਾ ਆਨਾ ਮੈਂ ਰੋਟੀ ਬਣਾ ਕੇ ਲਿਆਈ ਆ ਤੇਰੇ ਲਈ ਪਹਿਲੀ ਵਾਰ ਬਣਾਈ ਹੈ ਮੇਰਾ ਜੀ ਵੀ ਤੂੰ ਖਾਵੇ ਇਹੋ ਜਿਹਾ ਖਾ ਲਿਆ ਕਰੇਗਾ ਨਾ ਸਰਦਾਰਾ ਖਾ ਲੂੰਗਾ ਦੱਸੀ ਨਾ ਯਾਰ ਕੱਲ ਨੂੰ ਛੁੱਟੀ ਆ ਤੇਰੀ ਬਾਂਦਰ ਕਿਲਾ ਖੇਡ ਲਈ ਦੁਪਹਿਰ ਦੀ ਚਾਹ ਵੇਲੇ ਫੇਰ ਆ ਗਿਆ ਭੌਂਕਦਾ ਨਾ ਪੁੱਤ ਸਿਆਣਦੇ ਨੇ ਨਾ ਨੂੰਹਾਂ ਪੁੱਛਦੀਆਂ ਨੇ ਆ ਦੁਸ਼ਮਣ ਨੇ ਸਾਡੇ ਪੇਸ਼ ਪਾਤਾ ਆਪ ਤਾਂ ਜਿਹੇ ਜਿਹਾ ਸੀ ਯਾਰ ਬੇਲੀ ਵੀ ਹੋ ਜੇ ਲੱਭ ਲੇ ਮੈਨੂੰ ਲੱਗਦਾ ਕਿਸੇ ਦਿਨ ਚਾਹ ਚ ਨੀਲਾ ਥੋਤਾ ਪਵਾਉਗਾ ਮੇਰੇ ਕੋਲੋਂ ਬੇਬੇ ਮੈਂ ਕਹਿੰਦਾ ਸੀ ਨਾਨਕੇ ਜਾ ਆਉਂਦਾ ਤੁਸੀਂ ਨਹੀਂ ਲੈਣੀ ਨਾਨਕੇ ਜਾ ਕੇ ਆਪ ਤਾਂ ਗਲ ਕੇ ਕਦੇ ਆਉਂਦੇ ਨਹੀਂ ਗੇ ਹੋਰ ਉਹ ਤਾਂ ਐਡੀ ਚੱਲ ਲੈ ਮੇਰੇ ਸਹੁਰੇ ਦੇ ਕਦੇ ਤਿੱਥ ਤਿਆਰ ਹੋਣੇ ਬੜੇ ਇੱਥੇ ਉਹ ਪੁੱਤ ਤੂੰ ਰਹਿਣ ਦੇ ਚੱਲ ਖੇਤ ਤੂੰ ਬੈਠਾ ਰਹਿ ਬੈਠਾ ਰਹਿ ਤੇਰੇ ਖਾਨਦਾਨ ਨੇ ਬੜੇ ਜੱਗ ਕਰਾਤੇ ਮੁੰਡਾ ਜਾਊਗਾ ਤੂੰ ਜਾਈ ਪੁੱਤ ਚੱਲ ਆ ਜਾ ਭੌਂਕਦਾ ਰਹਿ ਤੈਨੂੰ ਓਏ ਤੂੰ ਟਿਕ ਜਾ ਚੱਲ ਤੁਰ ਉੱਡ ਜਾ ਜਾ ਬਦੇ ਉੜ ਗਲ ਅੱਲਾ ਬੇਗੀ ਹੈ ਤੇਰੇ ਵਾਲੀ ਬੇਗੀ ਤਾਂ ਮੈਂ ਕੁੱਟੂ ਆਪਦੇ ਵਾਲੀ ਤਾਂ ਕੁੱਟੀ ਨਹੀਂ ਜਾਂਦੀ ਤੇਰੀ ਕਾਹਤੇ ਜੂ ਨਾ ਬਾਈ ਮੇਰੀ ਮਨ ਇਹਨੂੰ ਚੰਬ ਕੇ ਰੱਖ ਹਾਈਵੇ ਸੌਦਾਗਰਾ ਮੈਂ ਤੇਰੀ ਤੂੰ ਮੇਰਾ ਹਾਂ ਛੱਡਣਾ ਜਾਵੀ ਵੇ ਹਾਈਵੇ ਜੋ ਵੱਲੜ ਪੁਣੇ ਵਿੱਚ ਲਾਈਆਂ ਸੌਦਾਗਰਾ ਆਹ ਬੱਲੇ ਬੱਲੇ ਓਏ ਅੱਜ ਕਿਵੇਂ ਰਾਹ ਭੁੱਲ ਗਿਆ ਨਿੱਕਿਆ ਕੋਈ ਫਾਇਦਾ ਨਹੀਂ ਚਾਚਾ ਤੇਰੇ ਖੱਤ ਖੁੱਤ ਜੇ ਕੱਢਣ ਦਾ ਕਿਉਂ ਬੂਟੇ ਚਾਚੇ ਦੀ ਸਾਲੀ ਦਾ ਵਿਆਹ 15 ਤਰੀਕ ਨੂੰ ਹੈਂ ਆਹੋ ਕਿਉਂ ਸੁੱਕ ਕੇ ਕਿੰਨੀ ਸਾਹ ਚੜਿਆ ਆਹ ਸੁੱਕਣਾ ਹੀ ਆ ਪਤੰਦਰਾ ਹੈ ਮੈਨੂੰ ਆਏ ਆ ਵੀ ਕਿਤੇ ਪੱਟਾਂ ਨੂੰ ਤੇਲ ਲਾਉਂਦਾ ਹੀ ਨਾ ਰਹਿ ਜਾ ਨਾ ਤੂੰ ਚਾਚੇ ਨੂੰ ਟਿਚਰਾ ਜਾਣਾ ਕਰਿਆ ਕਰ ਮੈਂ ਤੈਨੂੰ ਦੱਸਾਂ ਬੂਟੇ ਦੀ ਸੱਸ ਨੇ ਨਾ ਮੇਰੇ ਕਰਮਾਂ ਨੂੰ ਜੰਮੀ ਹੈ ਆ ਚੱਕ ਲੈ ਮੇਰੇ ਚਾ ਲੈ ਤਾਇਆ ਫੜ ਕਿੰਨੇ ਵਾਰੀ ਕਿਹਾ ਤਾਇਆ ਨਾ ਕਿਆ ਕਰ ਚਾਚਾ ਕਿਆ ਕਰ ਚੱਲ ਚਾਚਾ
ਆਪਾਂ ਮੜਾਇਆ ਸੁਖਦੇਵ ਪਟਵਾਰੀ ਕੇ ਜਾ ਕੇ ਆਉਣਾ ਸੀ ਯਾਰ। ਸੁਖਦੇਵ ਪਟਵਾਰੀ ਕੇ? ਉਹਨਾਂ ਨਾਲ ਤਾਂ ਆਪਣੀ ਬੋਲਚਾਲ ਬੰਦ ਹੈ। ਕਿਉਂ? ਲੈ ਸੁਣ ਲਾ, ਉਹਨਾਂ ਦੀਆਂ ਬੱਕਰੀਆਂ ਆਪਣੀ ਇੱਕ ਵਾਰੀ ਸਰੋਂ ਖਾ ਗਈਆਂ ਬਾਈ। ਮੈਂ ਬਲਦ ਮੰਗਣ ਗਿਆ, ਉਹ ਨਹੀਂ ਦਿੱਤਾ। ਬਾਪੂ ਦਾ ਇੱਕ ਵਾਰੀ ਚਿੱਤ ਜਿਹਾ ਢਿੱਲਾ ਸੀ, ਆਂਡੇ ਪੁੱਛਣ ਗਿਆ, ਕਹਿੰਦਾ ਜੀ ਸਾਡੀ ਕੁਕੜੀ ਤਾਂ ਆਂਡੇ ਦਿੰਦੀ ਨਹੀਂ। ਪੁੱਛਣ ਵਾਲਾ ਹੋਵੇ ਵੀ ਜੇ ਕੁਕੜੀ ਆਂਡੇ ਨਹੀਂ ਦਿੰਦੀ ਤਾਂ ਹੋਰ ਝੋਟੀ ਆਂਡੇ ਦਿੰਦੀ ਹੈ? ਇਹਨਾਂ ਗੱਲਾਂ ਕਰਕੇ ਆਪਾਂ ਤਾਂ ਪਾਸਾ ਹੀ ਵੱਟ ਗਏ ਬਈ। ਜਾਂ ਫਿਰ ਬੂਟੇ ਚਾਚੇ ਦੀ ਸਾਲੀ ਦੀ ਸੌਂਹ ਫਿਰ ਤੈਨੂੰ। ਇਹ ਤਾਂ ਕਹਿੰਦਾ ਸਾਡੀ ਬੋਲਚਾਲ ਹੀ ਬੰਦ ਆ। ਮੈਨੂੰ ਤੇ ਮੇਰੀ ਬੇਬੇ ਦੇ ਪੇਕਿਆਂ ਦਾ ਸਾਰਾ ਪਿੰਡ ਇੱਕੋ ਜਿਹਾ ਕਿ ਨਹੀਂ? ਮਗਾ ਆਪਾਂ ਤਾਂ ਜਾਣੇ ਜਾਣਾ ਭਾਈ। ਇਹ ਹੈ ਤਾਂ ਤੇਰੇ ਪਿਓ ਦੇ ਨਾਨਕੇ, ਪਰ ਚਗਲ ਹੈ ਸਾਰੇ ਪਿੰਡ ਚੋਂ। ਆ ਸੁਦਾਗਰ ਦਾ ਚੰਗਾ ਭਲਾ ਰਿਸ਼ਤਾ ਕਰਾਉਂਦਾ ਸੀ ਰੂਪ ਦਾ ਦਾਦਾ, ਇਹਨੇ ਤੇ ਇਹਦੀ ਮਾਂ ਨੇ ਲੱਤ ਨੀ ਲਾਈ, ਨਾ ਹੁਣ ਫਿਰਦਾ ਭੌਂਕਦਾ, ਭਰਜਾਈਆਂ ਵੀ ਚੌਂਕੇ ਨੀ ਚੜ੍ਹਨ ਦਿੰਦੀਆਂ, ਨਾ ਮਿਲ ਗਈ ਹੁਣ ਹੋਰ ਪਰੇ। ਆ ਸਿੱਧਰੀ ਜੀ ਗੱਡੀ ਪੁੱਛੀ ਜਾਂਦੀ ਪੁੱਤ, ਅੱਜ ਇਹਨੂੰ ਦੇਖਣ ਆਉਣਾ। ਇੰਨਾ ਚਾ ਕੋਈ ਫਾਇਦਾ ਨੀ ਏਡੀਆਂ ਕੁੱਚਣ ਦਾ। ਗੀਟਾ ਭੁੱਲ ਗਏ, ਆ ਡਲਾਇਆ ਹੱਥ ਚ। ਸੱਸ ਤੇਰੀ ਨੇ ਤੈਨੂੰ ਚੱਪੜੇ ਨੀ ਪਾਉਣ ਦੇਣੀ, ਉੱਥੋਂ ਤੇਰੀ ਉਹਨੇ ਵੰਦਰੀ ਬਣਾ ਕੇ ਰੱਖਣੀ ਆ। ਕੋਈ ਨਾ, ਮੈਨੂੰ ਚੰਗੀ ਮਾੜੀ ਸੱਸ ਜੁੜਤਾ ਜਾਊ, ਤੈਨੂੰ ਤਾਂ ਕਿਸੇ ਨੇ ਕੁੜੀ ਵੀ ਨੀ ਦੇਣੀ। ਅੱਛਾ ਇਹ ਗੱਲ, ਲੈ ਬੇਬੇ ਤੂੰ ਬੰਨਾ ਮੇਰੀ ਵਿਚੋਲਣ, ਤੇ ਵਿਆਹ ਵੀ ਫਿਰ ਮੈਂ ਸਹੁਰਿਆਂ ਚ ਕਰਾਉਣਾ, ਇਹਦੀ ਕੋਈ ਨਨਾਣ ਨੂੰ ਲਿਆਉਂਗਾ ਲੱਭ ਕੇ। ਮੂੰਹ ਬਾਲਾ ਸੋਹਣਾ ਨਾ ਤੇਰਾ। ਜਰੂਰ ਪੁੱਤ, ਕਿਉਂ ਨੀ। ਬੇ ਸੁਖ ਚੈਨ ਬੇ, ਜਾ ਜਾ ਕੇ ਬੁੜੀ ਨੂੰ ਲੈ ਲਿਆ, ਬਸ ਤਾਂ ਮੈਨੂੰ ਆਉਣ ਵਾਲੀ ਲੱਗਦੀ ਆ। ਨਹੀਂ ਬੇਬੇ ਮੈਂ ਜਾਉਂਦਾ, ਮੈਂ ਤੇ ਲੈ ਜਾ। ਤੂੰ ਬੈਠ ਤਾਂ ਸਹੀ, ਆ 36 ਫਿਰਦੇ ਲੱਤਾਂ ਚ ਵੱਜਦੇ, ਆਪੇ ਲਿਆਉਣਗੇ, ਬੈਠ ਤੂੰ ਜਾਵੇ। ਬੇਬੇ ਕੋਈ ਨੀ ਬੇਬੇ, ਘਰ ਦਾ ਹੀ ਕੰਮ ਆ, ਨਾਲੇ ਦੀ ਸੱਸ ਦੇ ਖਾਨ ਭਰੂਗਾ ਉੱਤੇ, ਵੀ ਕਿੰਨੀ ਚਾਂਬੜੀ ਫਿਰਦੀ ਆ ਤੇਰੀ ਨੂੰ। ਚਲੋ ਚਾਚਾ ਚੱਲ ਚੱਲ। ਯਾਰ ਤੂੰ ਕਿਉਂ ਭੌਂਕਦਾ ਫਿਰਦਾ ਆਪਾਂ ਨੂੰ? ਕੀ ਆਪਾਂ ਐਵੇਂ ਗੋਲੇ ਬਣੇ ਫਿਰਦੇ ਆ ਪਟਵਾਰੀ ਕੇ? ਚਾਚਾ ਤੂੰ ਦਮ ਰੱਖ, ਮੈਂ ਦੱਸਦਾ ਤੈਨੂੰ ਆਪਣੀ ਫਾਇਦਾ, ਤੂੰ ਤੇ ਖੁਸ਼ ਹੋ ਜਾਣਾ। ਹੋਰ ਮਾਸੀ ਜੀ, ਕਿਹੜਾ ਪਿੰਡ ਆਪਣਾ? ਗੁਲਾਬੇ ਵਾਲਾ ਭਾਈ। ਅੱਛਾ ਅੱਛਾ, ਤੂੰ ਕੁੜੀ ਦਾ ਕੀ ਲੱਗਦਾ? ਮੈਂ ਕੁੜੀ ਦਾ ਭਰਾ ਲੱਗਦਾ ਜੀ, ਐਸੇ ਪਿੰਡੋ ਹੀ ਆ, ਵਾਹ ਵਾਹ ਆਉਣੀ ਜਾਣੀ ਆ ਜੀ। ਹੋਰ ਸੁਣਾਓ ਤੁਸੀਂ ਮਾਸੜ ਜੀ, ਠੀਕ ਠਾਕ ਹੈ? ਸਭ ਠੀਕ ਹੈ ਵੀਰੇ। ਕਿਹੜੇ ਪਿੰਡ ਵਿਆਹਿਆ? ਮੈਂ ਤਾਂ ਹਜੇ ਭਾਲਦਾ ਜੀ। ਏਡਾ ਬੁੱਢਾ ਹੋ ਕੇ ਹੁਣ ਤੂੰ ਕੀ ਭੁੱਬਲ ਭਾਲਦਾ? ਸਿੱਧਾ ਕਹਿ ਬਈ ਮੈਂ ਛੜਾ ਆ। ਨਹੀਂ ਜੀ ਨਹੀਂ, ਮੈਂ ਤਾਂ ਹੱਡਾ ਪੈਰਾਂ ਦਾ ਹੀ ਖੁੱਲਾ ਹੈ, ਉਮਰ ਤਾਂ ਮੇਰੀ ਸੂਤ ਹੀ ਹੈ, ਕੁਛ ਵੀ ਨਹੀਂ। ਤੇਰੇ ਵੱਲ ਦੇਖ ਕੇ ਤਾਂ ਐਂ ਲੱਗਦਾ 2 ਸਾਲਾਂ ਨੂੰ ਤੂੰ ਹੀ ਖੁੱਲ ਜਾਣਾ, ਛੇਤੀ ਆਪ ਧੱਗੇ। ਆ ਗਈ ਬੀਬੀ। ਆ ਕਿਹੋ ਜੀ ਬੁੜੀ ਹੈ? ਨੀ ਰੂਪ ਉੱਠ, ਉਹ ਆ ਗਈਆਂ ਨੇ। ਕੌਣ ਕੌਣ ਆ? ਇੱਕ ਮੋਟੀ ਬੁੜੀ ਤੇ ਇੱਕ ਕੁੜੀ ਹੈ, ਹੁਣ ਤੂੰ ਛੇਤੀ ਕਰ। ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ। ਕੀ ਨਾਂ ਹੈ ਤੁਹਾਡਾ? ਰੂਪ। ਝਾਂਜਰ ਨੀ ਪਾਈ? ਨਹੀਂ। ਗਾਣਾ ਆਉਂਦਾ? ਨਿੱਕੀ ਨਿੱਕੀ ਸੂਈ ਵਟ ਮਾਤਾ ਗਾ, ਬੈਠ ਕਸੀਦਾ ਕਡਰੀਆਂ, ਆਉਂਦੇ ਜਾਂਦੇ ਰਾਹੀ ਪੁੱਛਦੇ ਤੂੰ ਕਿਉਂ ਬੀਬਾ ਰੋ ਰਹੀਆਂ, ਬਾਬਲ ਮੇਰੇ ਕਾਜ ਰਚਾਇਆ ਮੈਂ ਪਰਦੇਸਣ ਹੋ ਰਹੀਆਂ, ਬਾਬਲ ਮੇਰੇ ਕਾਜ ਰਚਾਇਆ। ਆ ਸੁਖਚੈਨ ਕੌਣ? ਉਹ ਤਾਂ ਕੁੜੇ ਭਰਾ ਹੈ ਰੂਪ ਦਾ। ਆ ਦੇਖ ਇਹ ਸਰਾਣਾ ਇਹਨੇ ਆਪ ਕੱਢਿਆ, ਭੈਣ ਜੀ ਬਹਿ ਜਾਓ। ਤੇ ਦੂਜੇ ਪਾਸੇ
ਭਾਬੀ ਦਾ ਨਾਂ ਕੱਢਿਆ ਆ ਭਾਈ ਕੁੜੀ ਰੰਗ ਤਾਂ ਠੀਕ ਹੀ ਆ ਊ ਬਣਦੀ ਠੰਡੀ ਚੰਗੀ ਆ ਇਧਰ ਝਾਕ ਮੇਰੇ ਵੱਲ ਤਾਂ ਝਾਕ ਝਾਕਣੀ ਵੀ ਠੀਕ ਹੈ ਠੀਕ ਹੈ ਸਾਨੂੰ ਪਸੰਦ ਹੈ ਕੁੜੀ ਮੈਨੂੰ ਤਾਂ ਮੇਰੀ ਭਾਬੋ ਬਹੁਤ ਸੋਹਣੀ ਲੱਗੀ ਆ ਹਲ ਫੜ ਪਾ ਸੁਰਮਾ ਵਧਾਈ ਹੋਵੇ ਮਾਸੀ ਤੈਨੂੰ ਵੀ ਵਧਾਈ ਭਾਈ ਸਵਾ ਵਧਾਈ ਤੂੰ ਸੁਖਨਾ ਮੁੰਡੇ ਦੀ ਮਾਂ ਹੈ ਧਿਆਨ ਨਾ ਦਿਲਾਂ ਨਾ ਕੱਢਦੀ ਖੜ ਇਧਰੋਂ ਹਲ ਖੜ ਇੱਕ ਪਿੰਡ ਦੋ ਲੱਛੀਆਂ ਛੋਟੀ ਲੱਛੀ ਨੇ ਪਵਾੜੇ ਪਾਏ ਵੇਖ ਲੈ ਉਹ ਇੱਕ ਪਿੰਡ ਦੋ ਲੱਛੀਆਂ ਛੋਟੀ ਲੱਛੀ ਨੇ ਸਵੇਰੇ ਕਿਤੇ ਲੱਗਦਾ ਸੀ ਵੀਰੇ ਭਾਬੀ ਬਹੁਤ ਸੋਹਣੀ ਹੈ ਕੀ ਬਣਿਆ ਬੇਬੇ ਬੋਲਦੀ ਕਿਹੜਾ ਹੈਗੀ ਡੋਨ ਵੱਟਾ ਜੀ ਵੇ ਪਾਣੀ ਦਾ ਘੁੱਟ ਤੇ ਪੀ ਲੈਂਦੇ ਇੱਥੇ ਸੋਕਾ ਪਿਆ ਖਾਂਦਾ ਤੈਨੂੰ ਪਾਣੀ ਦੀ ਪਈ ਆ ਲੈ ਫੜ ਦਫ ਲੈ ਪੀ ਪਾਣੀ ਛੇਤੀ ਦੱਸ ਕੀ ਹੋਇਆ ਜਰਦਾ ਜਾ ਲਾਉਣਾ ਛੱਡਦੇ ਹੁਣ ਓ ਬੇਬੇ ਲੈ ਆ ਛੱਡਤਾ ਜਰਦਾ ਵਿਆਹ ਤੋਂ ਬਾਅਦ ਆਪਾਂ ਫੀਮ ਤੇ ਹੋ ਜਾਣਾ ਜੱਟੀ ਵੱਟ ਕੇ ਗੋਲੀ ਦਿਆ ਕਰੂ ਕਿੰਨਾ ਸਵਾਦ ਆਊ ਦੁੱਗਣਾ ਨਸ਼ਾ ਹੋਇਆ ਕਰੂ ਦਫਾ ਹੋਣਾ ਚੜਦੇ ਅੱਸੂ ਦਾ ਕਰ ਆਇਆ ਪੱਕਾ ਫੇਰ ਉਹੀ ਕਰਤੀ ਨਾ ਕਪੱਤੀ ਜਨਾਨੀ ਵਾਲੀ ਗੱਲ ਮੈਨੂੰ ਨੀ ਪਤਾ ਮੇਰਾ ਛੇਤੀ ਛੇਤੀ ਫਾ ਵੱਡੋ ਵਿਆਹ ਕਰਕੇ ਵੇ ਸੌਣ ਤੇ ਟੱਪ ਲੈਣ ਦੇ ਟੱਪ ਲੈਣ ਦੇ ਫੇਰ ਸਾਰਾ ਮਹੀਨਾ ਤੁਰੀ ਰਹੂਗੀ ਉਹ ਇਸ ਮੁੰਡੇ ਨੇ ਤਾਂ ਜਮਾ ਸ਼ਰਮ ਲਾ ਲਈ ਕੋਈ ਨੀ ਮੈਂ ਵੀ ਉਹਦੇ ਨਾਲੇ ਜਾ ਵੜੂ ਅਸੀਂ ਤੇਰੇ ਮੱਥੇ ਲੱਗਣਾ ਹੀ ਨੀ ਦੋਨਾਂ ਨੇ ਮਾਰ ਦੀਆਂ ਗੱਲਾਂ ਵੀਰੇ ਉਹਨਾਂ ਦੇ ਘਰਦਿਆਂ ਨੇ ਵੀ ਤੇ ਵਿਆਹ ਦੀ ਕੋਈ ਤਿਆਰੀ ਕਰਨੀ ਹੋਊਗੀ ਤੂੰ ਲੱਡੂ ਖਾ ਭਾਬੀ ਦਾ ਫਿਕਰ ਹੈ ਤੈਨੂੰ ਉਹ ਮੇਰੇ ਦਾਦੇ ਦਾ ਨੀ ਫਿਕਰ ਤੈਨੂੰ ਓ ਓ ਬਾਪੂ ਓ ਤੂੰ ਹੀ ਬੋਲ ਲਾ ਕੁਛ ਤੇਰਾ ਨੀ ਜੀ ਕਰਦਾ ਮੇਰਾ ਵਿਆਹ ਦੇਖਣ ਨੂੰ ਮੈਨੂੰ ਨੀ ਪਤਾ ਜ਼ਿਆਦਾ ਛੇਤੀ ਛੇਤੀ ਮੇਰਾ ਵਿਆਹ ਕਰੋ ਨਹੀਂ ਮੇਰੇ ਜ਼ਹਿਰ ਦਾ ਟੀਕਾ ਲਵਾ ਦੋ ਆਲੇ ਫੜ ਸ਼ਰਮ ਕਰ ਲਾ ਹਾਲ ਅੱਛਾ ਨਹੀਂ ਚੱਲਣਾ ਇੱਥੇ ਬਹੁਤਾ ਬਣਦੀ ਹੈ ਨਾ ਚੱਲਣੀ ਫਿਰ ਐਤਕੀ ਚੱਲਣੀ ਨਾਲ ਉਹ ਜਾਣਾ ਹੀ ਪਊ ਲੈ ਜਾ ਤੇਰੀ ਆਊਗਾ ਨਜ਼ਾਰਾ ਲਓ ਜੀ ਖੜੇ ਪੈਰੀ ਬੰਨਤਾ ਫਿਰ ਵਿਆਹ ਭਾਈ ਹਾਂਜੀ ਤੁਹਾਨੂੰ ਪਤਾ ਹੀ ਹੈ ਜੀ ਮੁੰਡੇ ਵਾਲਿਆਂ ਦਾ ਕਹਿੰਦੇ ਸਾਡਾ ਦਾਦਾ ਬਿਮਾਰ ਹੈ ਫਿਰ ਨਿੱਕੇ ਨੂੰ ਘੱਲ ਦਿਆਂਗੇ ਮੈਥੋਂ ਤਾਂ ਆ ਨਹੀਂ ਹੋਣਾ ਮੇਰੇ ਤਾਂ ਮੈਂ 7 ਪਈ ਹੈ ਭਾਈ ਤੇ ਭਾਈ ਤੂੰ ਤਾਂ ਜਾਏਗਾ ਫਿਰ ਹਾਂ ਮੇਰਾ ਇਹ ਵੀ ਨਹੀਂ ਆਉਂਦਾ ਕਿਉਂ ਯਾਰੀ ਦੀ ਨਹੀਂ ਹੱਥ ਪਿਆ ਬੀਬੀ ਤੂੰ ਨਹੀਂ ਜਾਣਾ ਕੱਚੇ ਲਾ ਦੇਣੀ ਹੈ ਨਾਲੇ ਮੈਨੂੰ ਚਾਹ ਨਹੀਂ ਦਿੱਤੀ ਭਰਾਵਾ ਤੂੰ ਆਪ ਦੀ ਚਾਹ ਕਰੇ ਜਾ ਕੇ ਪੀਣੀ ਮੇਰੀ ਚਾਹ ਪੀ ਲਈ ਤੇ ਇਹਦੀ ਦੀਵੀ ਨੇ ਮੱਖੀ ਪਾੜ ਦੇਣੀ ਹੈ ਇਸੇ ਚਾਹੇ ਪਿੱਛੇ ਤਾਂ ਇਹਨੂੰ ਅੱਡ ਕੀਤਾ ਭਾਈ ਤੈਨੂੰ ਨਹੀਂ ਵਿਆਹ ਜਾਣਾ ਓਏ ਮੈਨੂੰ ਕਿਹੜਾ ਕੰਜਰ ਪੁੱਛਦਾ ਜੇ ਭਾਬੀ ਨੂੰ ਵੱਟਾ ਚਾੜ ਕੇ ਰੱਖੇ ਨਾ ਜਿਵੇਂ ਸਿਆਣੇ ਕਹਿੰਦੇ ਆ ਇਹਨਾਂ ਦੀਆਂ ਗਰਾਰੀਆਂ ਤਾਂ ਪੇਕਿਆਂ ਤੱਕ ਫਸੀਆਂ ਹੁੰਦੀਆਂ ਫੇਰ ਅਸਰ ਹੋ ਪਰ ਕਿੱਥੇ ਤੇਰੇ ਜਕਨ ਕੰਡਾ ਹੈ ਨੀ ਕਿਉਂ ਪਾਣੀ ਦਾ ਬੈਰੀ ਹੋਇਆ ਇਹਨੇ ਨਹੀਂ ਹਰੀ ਹੋਣਾ ਲੈ ਝੁਰਸ ਲੈ ਫੜ ਤੂੰ ਵੀ ਲਿਆ ਭਾਬੀ ਸਾਡੇ ਤਾਏ ਦੀ ਯਾਦ ਆ ਹਰੀ ਹੋ ਜੂ ਆਹੋ ਤਾਇਆ ਦਾ ਤੇਰਾ ਝਿੜੀ ਚ ਜਲ ਧਾਰਾ ਕਰਦਾ ਸੀ ਜਿਹੜਾ ਉਹਦੀ ਯਾਦ ਹਰੀ ਹੋ ਜੂਗੀ ਬਈ ਤੁਸੀਂ ਕਿੱਧਰ ਸਾਡੇ ਨੀ ਚੱਲਦੇ ਆ ਭੂਆ ਹੈ ਚੰਗਾ ਆ ਤੂੰ ਛੜੇ ਮਲੰਗ ਜੀ ਨੂੰ ਲਈ ਜਾਂਦਾ ਚੱਕਵੀ ਜੀ ਤਾਂ ਤੇਰੀ ਦੀਵੀ ਹੈ ਕਿਉਂ ਭੁੱਲ ਫੁੱਕਾ ਮਾਰਦਾ ਹੈ ਬੀਬੀ ਤੂੰ ਵੀ ਮਖੌਲ ਕਰਨ ਲੱਗ ਜਾਨੀ ਹੈ ਇੱਕ ਤਾਂ ਛਿਲੇਡਾ ਜਾ ਨਹੀਂ ਮਨ ਭਲਾ ਮਾਏ ਆਪਦੇ ਪੇਕਿਆਂ ਨੂੰ ਨਹੀਂ ਜਾਣਦੀ ਭੈਣ ਦੇ ਘਰੇ ਗਏ ਤਾਂ ਮੱਝ ਖੋਲ ਲਿਆਉਂਦੇ ਨੇ ਇਹ ਦੀਵੀ ਦੀ ਗੱਲ ਕਰਦਾ ਤੋਰੇਗਾ ਗੱਲ ਫਿਰ ਮੇਰੇ ਰਿਸ਼ਤੇ ਦੀ ਦੇਖਦਾ ਸੈਲਫ ਮਾਰ ਕੇ ਲੈ ਚਾਹ ਛਕੋ ਲੈ ਭਾਈ ਮੱਥਾ ਟੇਕਦਾ ਭਰਜਾਈ ਹੋਰ ਭਰਜਾਈ ਮਾਸੀ ਮਾਸੜ ਜੀ ਠੀਕ ਹੈ ਠੀਕ ਹੈ ਨਾਲੇ ਤੁਹਾਡੀ ਛੋਟੀ ਭੈਣ ਦਾ ਕੀ ਹਾਲ ਹੈ ਸ਼ਾਂਤੀ ਦਾ ਹੁਣ ਤਾਂ ਸੁੱਖ ਨਾਲ ਵਿਆਹਣ ਜੋਗੀ ਹੋ ਗਈ ਹੋਣੀ ਹੈ ਮੇਰੀ ਚਾਹ ਆ ਜਾ ਅੰਦਰ ਪਿਉਣੀ ਆ ਆਉਂਦਾ ਮੈਂ ਚੰਗਾ ਉਹ ਡਾਕਟਰ ਪੁੱਤ ਉਰਾ ਇਧਰ ਆ ਜਾ ਭੱਜ ਦੇਖ ਮੇਰਾ ਪੁੱਤ ਮਿਹਨਤ ਵਾਲੀ ਗੱਲ ਹੈ ਤੂੰ ਮੈਨੂੰ ਮਾਸੜ ਨਹੀਂ ਕਹਿਣਾ ਮੇਰਾ ਢਿੱਡ ਦੁਖਣ ਲੱਗ ਜਾਂਦਾ ਕਹੂੰਗਾ ਮਾਸੜ ਕਿੱਥੇ ਚਾਹ ਮਿੱਠੀ ਚਾਹ ਦਿਆ ਲੱਗਦੇ ਆ ਅੱਖਾਂ ਚ ਰਜਨ ਲੈ ਕੇ ਘਰ ਆ ਗਿਆ ਚਾਸੀ ਪੁਰਾਣੀ ਹੈ ਇੰਜਣ ਪੂਰਾ ਕੈਮ ਹੈ ਮੇਰੀ ਗੱਲ ਕੰਨ ਖੋਲ ਕੇ ਸੁਣ ਲਾ ਮੈਂ ਆਪਣੀ ਭੈਣ ਦਾ ਰਿਸ਼ਤਾ ਨਿੱਕੇ ਨਾਲ ਕਰਨਾ ਸਮਝ ਗਿਆ ਮੈਨੂੰ ਨਹੀਂ ਮਾਸੜ ਨੱਕੀ ਮਾਸੜ ਮਾਸੜ ਲਾਈ ਆ ਤਾਇਆ ਲੱਗਦਾ ਤੇਰਾ ਤੇ ਜੇ ਮਾਸੜ ਕਹਿਣਾ ਨਾ ਤੇ ਨਿੱਕੇ ਨੂੰ ਕਹਿਣਾ ਸਮਝ ਗਿਆ ਨਾ ਚੱਲ ਅੰਦਰ ਵਧਾਈਆਂ ਭੈਣੇ ਰੱਬ ਸਭ ਨੂੰ ਵਧਾਵੇ
ਮੱਥਾ ਟੇਕਣਾ ਬੇਬੇ ਆ ਗਿਆ ਨਿੱਕਿਆ ਹਾਂਜੀ ਬੇ ਪੁੱਤ ਭੈਣ ਨੀ ਆਈ ਬੁੜੀਆਂ ਕੋਲੋਂ ਕਿੱਥੇ ਆਇਆ ਜਾਂਦਾ ਕੰਮਾਂ ਕਾਰਾਂ ਚੋਂ ਚਾਚੀ ਬੇ ਪੁੱਤ ਜਾ ਚਾਹ ਲੈ ਜਾ ਕੇ ਨਹੀਂ ਬੇਬੇ ਕਿਹੜੇ ਕੰਮਾਂ 'ਚ ਪੈ ਗਏ ਤੁਸੀਂ ਚਾਹ ਪੀਣ ਥੋੜਾ ਆਏ ਆ ਕੁੜੀ ਦਾ ਵਿਆਹ ਕੰਮ ਕਰਨ ਵਾਲਾ ਘਰ ਕਿ ਨਹੀਂ ਓ ਕਿਹੜੇ ਕੰਮੀ ਲੱਗਾ ਯਾਰ ਥੱਲੇ ਡਾ ਇਹਨੂੰ ਚੱਲ ਪਾ ਹੱਥ ਚੱਲ ਚੱਕ ਮੇਰਾ ਵੀਰ ਭੈਣ ਦਾ ਪੁੱਤ ਤਾਂ ਬਾਹਲਾ ਹਿੰਮਤੀ ਆ ਨਾ ਤੂੰ ਕਿਵੇਂ ਖੜਾ ਵੇ ਕੁੜੀ ਦਾ ਵਿਆਹ ਕੋਈ ਕੰਮ ਧੰਦਾ ਕਰ ਲੈ ਕੀ ਪਤਾ ਰੱਬ ਤੇਰੇ ਸੁੱਤੇ ਭਾਗ ਜਗਾਈ ਦੇਵੇ ਜਾ ਭੱਗ ਜਾ ਬੇ ਜਾ ਭੱਗ ਜਾ ਭੈਣ ਮੇਰੇ ਤਾਂ ਚੁੰਨੀ ਦਾ ਰੰਗ ਹੀ ਅੱਡ ਕਰਤਾ ਬੀਬੀ ਆ ਕੀ ਆ ਕੁੜੇ ਤੇ ਦੂਜਾ ਸੂਟ ਪਾ ਲਈ ਨਾਲੇ ਤੈਨੂੰ ਕਿਹਨੇ ਦੇਖਣਾ ਆ ਦਿਨ ਤਾਂ ਮੇਰੀ ਸਿਆਣੀ ਧੀ ਦੇ ਆ ਚੱਲ ਆ ਕੇ ਫੇਰ ਕੰਮ ਕਰੀਏ ਪੁੱਤ ਮੈਂ ਨੀ ਰੋਟੀ ਕਮੜੀਏ ਸਹੁਰੇ ਜਾ ਕੇ ਖੋਰੇ ਤੈਨੂੰ ਕਿਸੇ ਨੇ ਪੁੱਛਣੀ ਕੇ ਨਹੀਂ ਪੁੱਛਣੀ ਰੰਨਾ ਚ ਤੰਨਾ ਇੰਨਾ ਤੇਜ ਆ ਸ਼ੋਰ ਜਾ ਸੌ ਜੀ ਐ ਘਰ ਦੇ ਪਤੰਦਰ ਨੇ ਸਾਰੇ ਕੀਲ ਕੇ ਜੇਬ ਚ ਪਾ ਲਏ ਬੜਾ ਅਸਤਰ ਆ ਲੈ ਵੀ ਚਾਚਾ ਸਿਆ ਓਏ ਆ ਜਾ ਲਿਆ ਲਿਆ ਪਾ ਆ ਪਾ ਕੇ ਜੀ ਆ ਰੂੜੀ ਮਾਰ ਕੇ ਸਾਨੂੰ ਕਿਨਾ ਪੀ ਲਈ ਫੇਰ ਕਿਤੇ ਨਾਲੀਆਂ ਚ ਢੇਗਦਾ ਫੇਰੇ ਤੂੰ ਵੀ ਗੱਲ ਆ ਨਿੱਕੇ ਦੇ ਭਾਈ ਕੱਲ ਨੂੰ ਰੋਪਣਾ ਤੇ ਜਾਣਾ ਤਿਆਰ ਰਹੀ ਉਹ ਕੋਈ ਨਹੀਂ ਨਾ ਚੱਲਾਂਗੇ ਇੱਕ ਵਾਰੀ ਬਹਿ ਜਾ ਤੂੰ ਉਹਨੇ ਕੀ ਉਹ ਸੁਣਾਇਓ ਉਹ ਕਿਹੜਾ ਉਹ ਕਿਹੜੀਆਂ ਹਰੀਆਂ ਭੂਰੀਆਂ ਲੈ ਦੱਸ ਤੂੰ ਵੀ ਸੁਣਾ ਦਿੰਨੀ ਆ ਲੈ ਸੁਣ ਲਓ ਹੁਣ ਚੱਲ ਸੁਣਾਈਏ ਹਰੀਏ ਨੀ ਰਸ ਭਰੀਏ ਰੱਖਣ ਵੇਲੇ ਦੇਖੇ ਨੀ ਹਾਂ ਠੀਕ ਹੈ ਠੀਕ ਹੈ ਚਲੋ ਚਲ ਬਾਈ ਚਲੋ ਛੇਤੀ ਕਰੋ ਚਲੋ ਪੰਜਾਂ ਦੇ ਦੋ ਹੈਗੇ ਬਾਈ ਤੇਰੇ ਕੋਲ ਐਵੇਂ ਮੁੰਡੇ ਹੋ ਘਰ ਘੁਰ ਤਾਂ ਖੈਰ ਸੋਤੀ ਹੈ ਮੁੰਡੇ ਦੀ ਅੱਖਾਂ ਲਾਲ ਨੀ ਲੱਗਦੀਆਂ ਜਿਵੇਂ ਕੋਈ ਨਸ਼ਾ ਪਤਾ ਕਰਦਾ ਹੋਵੇ ਨਹੀਂ ਜੀ ਇਹੋ ਜਿਹੀ ਕੋਈ ਗੱਲ ਨਹੀਂ ਇਹ ਤਾਂ ਸਾਡੇ ਨਾਲ ਕੁੱਟੀ ਖੇਡਦਾ ਰਿਹਾ ਜੀ ਨਾਲੇ ਬਹੁਤ ਸਭ ਮੁੰਡਾ ਜੀ ਮੰਨੋ ਮੇਰੀ ਗੱਲ ਅੱਖਾਂ ਤਾਂ ਉਹੀ ਰੱਤੀਆਂ ਜਿਹਦੀਆਂ ਨਾਲੇ ਸਾਡੇ ਪਿੰਡ ਤਾਂ ਸਾਰੇ ਇਹਨੂੰ ਕਹਿੰਦੇ ਵੀ ਰੱਤੀ ਰੱਤੀ ਹੈ ਜੀ ਅੱਛਾ ਚਲ ਆਇਓ ਨਾ ਫਿਰ ਜੀ ਨਹੀਂ ਠੀਕ ਹੈ ਸਰਪੰਚ ਚਲ ਫਿਰ ਬੋਲੋ ਵਾਹ ਗਰੂ ਪਾਓ ਸ਼ਗਨ ਹੁਣ ਆ ਵੀ ਨਿੱਕੇ ਆ ਥਾਲੀ ਫੜਿਓ ਘਰ ਮੂੰਹ ਮਿੱਠਾ ਭਾਬੀ ਆ ਮੁੰਡਾ ਕੌਣ ਆ ਇਹਦੀ ਦਾਦੀ ਇਹਨਾਂ ਦੇ ਪਿੰਡ ਦੀ ਆ ਵਾਹਵਾ ਆਉਣ ਜਾਣ ਵਾ ਇਹਨਾਂ ਦਾ ਚਮਕਾਰ ਦੇ ਸਹੁਰਿਆਂ ਵੱਲ ਚੰਗਾ ਸੋਹਣਾ
ਬੰਦਾ ਠਾਂਦਾ ਵੀ ਹੈ। ਜੇ ਸ਼ਰੀਕੇ ਚ ਰਿਸ਼ਤਾ ਹੋ ਜੇ ਤਾਂ ਉਹਦੇ ਵਰਗੀ ਰੀਸ ਨੀ। ਭਾਬੀ ਤੂੰ ਸਾਵਨ ਦੀ ਗੱਲ ਤੋਰਨਾ। ਇਹਨਾਂ ਦੀਆਂ ਪੱਗਾਂ ਦੱਸਦੀਆਂ ਵੀ ਸਾਮੀ ਤਕੜੀ ਆ। ਮੇਰੇ ਆਰੀ ਤਾਂ ਤੁਸੀਂ ਦਿੱਤਾ ਲਿਆ ਕੁਛ ਨੀ, ਸੋਰੀ ਦੇ ਆਪਦੇ ਆਰੀ ਮੰਗ ਲਓ। ਆ ਸਾਈਕਲ ਸੁੰਕਲ ਤੇ ਲੰਡੀ ਬੁੱਚੀ ਵੀ ਦੇਈ ਜਾਂਦੀ, ਮੋਟਰਸਾਈਕਲ ਮੰਗ ਲਓ। ਹੁਣ ਇਹ ਆ ਪ੍ਰਾਹੁਣਿਆ, ਇਹ ਤਾਂ ਸਿੱਧਾ ਕਬੂਤਰ ਜਾ। ਜਿਵੇਂ ਵਿਚੋਲੇ ਨੇ ਕਹਿਤਾ ਉਹਦੀ ਹਰ ਗੱਲ ਚ ਹਾਂ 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 ਧੌਣ ਜੀ ਹਿਲਾਈ ਜਾਂਦਾ। ਮੁੰਡੇ ਜੰਮਣੇ ਕਿਤੇ ਸੌਖੇ, ਮੋਟਰਸਾਈਕਲ ਤੇ ਬਣਦਾ। ਤੂੰ ਕਹਿ ਦੇ ਠੀਕ ਆ। ਰੋਟੀ ਜੰਮੀ ਆ, ਮਿੱਠਾ ਵੀ ਲਓ ਜੀ। ਆ ਜਾ ਫੁੱਫੜਾ। ਬਾਈ ਜੀ ਇੱਕ ਗੱਲ ਕਰਨੀ ਸੀ ਤੁਹਾਡੇ ਨਾਲ। ਹਾਂਜੀ ਹਾਂਜੀ ਕਰੋ। ਹਾਂ ਦੱਸੋ। ਕੱਲ ਲਾਮਾ ਤੋਂ ਪਹਿਲਾਂ ਮੋਟਰਸਾਈਕਲ ਚਾਹੀਦਾ। ਹੁਣ ਜਿੰਨੀ ਜ਼ਮੀਨ ਜਾਇਦਾਦ ਆ ਮੇਰੇ ਰਿਸ਼ਤੇਦਾਰਾਂ ਕੋਲ ਬਣਦਾ। ਹੁਣ ਤਾਂ ਜੀ ਹੋ ਜੂਗਾ ਜੀ, ਦੇ ਦਿਆਂਗੇ। ਆਏ ਕਿਵੇਂ? ਕੁਝ ਨੀ ਹੁੰਦਾ, ਕੁੜੀਆਂ ਵਿਚਾਰੀਆਂ ਨੇ ਕਿਹੜਾ ਰੋਈ ਰੋਈ ਲੈਣਾ ਹੁੰਦਾ। ਰੱਬ ਨੇ ਆਪ ਹੀ ਦੇ ਦੇਣਾ ਹੁੰਦਾ ਇਹਨਾਂ ਦੀ ਕਿਸਮਤ ਇਹਨਾਂ ਨੂੰ। ਨਾਲੇ ਕੱਬੀ ਵਾਲੇ ਮੁੰਡੇ ਕਿਹੜਾ ਰੋਈ ਰੋਈ ਲੱਭਦੇ ਆ। ਵੇਖੋ ਤੁਸੀਂ ਊਠ ਜਿੱਦਾਂ ਜਵਾਨ ਆ। ਗੱਲ ਸੁਣ, ਨਵੀਂ ਪੀੜ੍ਹੀ ਦੀ ਸੋਚ ਦਾ ਫਰਕ ਹੈ। ਉਹ ਮੁੰਡਾ ਠੀਕ ਹੈ ਨਾ? ਹੈ ਚੱਲ ਕੋਈ ਨੀ, ਹਾਂ ਕਰ। ਹਾਂ ਠੀਕ ਆ, ਜਿਵੇਂ ਤੁਹਾਡੀ ਖੁਸ਼ੀ ਆ। ਉਹ ਸਾਰਾ ਸਮਾਨ ਕੱਢ ਕੇ ਸਾਂਭ ਲਿਓ ਬਾਈ। ਕਿਸੇ ਨੂੰ ਦੱਸੀ ਨਾ। ਨਹੀਂ ਦਾਦਾ ਪੁੱਛ। ਤੈਨੂੰ ਸੌਂ ਲੱਗੇ ਮੇਰੀ, ਸੱਚੀ ਸੱਚੀ ਦੱਸ ਮੇਰਾ ਉਹ ਕਿਹੋ ਜਿਹਾ? ਕਿਵੇਂ ਦਾ ਦੱਸਾਂ, ਕੁਛ ਚੇਤੇ ਨੀ ਆਉਂਦਾ ਯਾਰ। ਕੀ ਨਾ ਉਹਨੇ ਹੁੰਦਾ ਆਪਣਾ, ਕੀ ਨਾ ਉਹਦਾ, ਤਵਾ ਜਮਾ ਮੁੱਠੇ ਤਵੇ ਵਰਗਾ। ਸੱਚੀ? ਨਹੀਂ ਸੱਚ ਨਹੀਂ ਯਾਰ, ਸੋਹਣਾ ਆ, ਅੱਖਾਂ ਵੀ ਰੱਤੀਆਂ, ਨਾਲੇ ਮੇਰੇ ਨਾਲ ਕੁੱਡੀ ਖੇਡਦਾ ਰਿਹਾ। ਸੜਿਆ ਜਾ ਨਾ ਹੋਵੇ ਤਾਂ, ਡਰਾ ਹੀ ਦਿੱਤਾ ਸੀ ਮੈਨੂੰ। ਆ ਦਿਲ ਵਿੱਚ ਮੇਰਾ ਕਿਵੇਂ ਬੁੜਕਣ ਲੱਗ ਪਿਆ। ਚੰਗਾ ਕੁੰਡੀਆਂ ਮੁੱਛਾਂ ਉਹਦੀਆਂ, ਚੱਲ ਮੈਂ ਚੱਲਦਾ। ਅੱਛਾ ਇੱਕ ਗੱਲ ਹੋਰ ਪੁੱਛਾਂ, ਕੀ ਦੱਸੀ ਨਾ ਕਿਸੇ ਨੂੰ? ਨਹੀਂ ਦੱਸਦਾ। ਤੂੰ ਤਾਂ ਮੁੰਡਾ ਹੈ ਨਾ, ਤੈਨੂੰ ਪਤਾ ਹੋਊਗਾ, ਪਹਿਲੀ ਰਾਤ ਇੱਕੋ ਭਾਂਡੇ ਚ ਦੁੱਧ ਪੀਣਾ ਪੈਂਦਾ। ਹਾਂ ਇੱਕੋ ਟੋ ਫੇਰ ਇੱਕੋ ਟੋ ਫੇਰ ਇੱਕੋ ਟੋ। ਹਾਏ ਮੈਂ ਤਾਂ ਜੂਠਾ ਪੀਂਦੀ ਨੀ, ਮੈਨੂੰ ਤਾਂ ਉਲਟੀ ਆਜੂ। ਤੂੰ ਐ ਕਰੀ, ਪਹਿਲਾਂ ਤੂੰ ਪੀ ਲੀ, ਬਾਅਦ ਚ ਪੀ ਲੂਗਾ। ਹਾਂ ਆ ਠੀਕ ਆ, ਪਰ ਜੇ ਨਾ ਮੰਨਿਆ ਫੇਰ? ਲੈ ਉਹ ਕਿੰਨੀ ਤੈਨੂੰ ਮਹਿੰਦੀ ਚੜੀ ਆ, ਉਹ ਤੈਨੂੰ ਤੇ ਬਹੁਤ ਪਿਆਰ ਕਰਦਾ ਹੋਣਾ ਉਹ। ਚੱਲ ਮੈਂ ਚੱਲਦਾ। ਮਹਿੰਦੀ ਜਿਹੜੀ ਤਾਂ ਸੱਸ ਪਿਆਰ ਕਰਦੀ ਹੁੰਦੀ ਆ। ਸੱਸ ਦੀਆਂ ਤੇ ਐਵੇਂ ਗੱਲਾਂ ਹੀ ਬਣੀਆਂ, ਅਸਲ ਗੱਲ ਵਿੱਚ ਉਹੀ ਆ ਵੀ ਘਰ ਵਾਲਾ ਪਿਆਰ ਕਰਦਾ ਹੁੰਦਾ। ਵੈਸੇ ਨਾਨੀਆਂ ਮਹਿੰਦੀ ਕਿਉਂ ਲਾਉਂਦੇ ਹੁੰਦੇ ਆ?
ਵੇ ਪੁੱਤ ਸ਼ਗਨਾਂ ਦੀ ਹੈ, ਚਾਹ ਹੁੰਦਾ ਤੇ ਮੈਤੋਂ ਵੱਧ ਚਾਹ ਕਿਨੂੰ ਹੋ ਸਕਦਾ ਵਿਆਹ ਦਾ, ਐਵੇਂ ਲਵਾਉਂਗਾ ਮਹਿੰਦੀ। ਉਹ ਭਾਬੀ ਮੇਰੇ ਵੀ ਲਾਓ ਮਹਿੰਦੀ ਜੀ। ਬੀਬੀ ਹਾਂ ਪੁੱਤ ਉਹ ਬੀਬੀ ਹਾਂ ਉਰਿਆ ਆਈ ਹਾਂ ਦੱਸ ਮੇਰੇ ਤਾਂ ਮਹਿੰਦੀ ਲੱਗੀ ਹੈ ਪੂਰਾ ਜਰਦਾ ਹੀ ਰਗੜ ਦੇ ਮਰ ਪਰ ਦਫਾ ਆਣਾ ਵਿਆਹ ਵਾਲੇ ਦਿਨ ਬਥਾੜ ਨਾ ਬਣਾ ਲਈ ਮੇਰੇ ਕੋ ਬੋਕ ਗਿਆ ਨਾ ਹੋਵੇ ਤੇ ਓ ਉਹ ਰਿਕਾਰਡ ਚਲਾ ਦੇ ਯਾਰ ਅੱਬੜੀਆਂ ਤਾਂ ਐਵੇਂ ਚੀਕੀ ਜਾਂਦੀਆਂ ਵਿਆਹ ਹੋਵੇ ਜਾਂ ਮਰਗ ਇਹਨਾਂ ਦਾ ਇੱਕੋ ਹੀ ਰਾਗ ਹੈ ਨਾ ਚਾਹ ਦਾ ਪਤਾ ਨਾ ਅਫਸੋਸ ਦਾ ਉਹ ਲੋਕਾਂ ਨੂੰ ਪਤਾ ਤਾਂ ਲੱਗੇ ਵੀ ਚਮਕੌਰ ਸਿੰਘ ਦਾ ਵਿਆਹ ਨਹੀਂ ਤਾਂ ਇਹਨਾਂ ਦਾ ਸਿਆਪਾ ਸੁਣ ਕੇ ਅੱਧੇ ਪਿੰਡ ਨੇ ਐ ਸਮਝਣਾ ਕਿ ਸਾਡਾ ਬੁੜਾ ਰੁੜ ਗਿਆ ਤਾਂ ਬੇਬੇ ਰੂਪ ਦੇ ਦਾਤ ਚ ਦੇਣਾ। ਉਹ ਅੱਜ ਮੁੰਡੇ ਦਾ ਫੁੱਫੜ ਕਹਿੰਦਾ ਨਾ ਕੱਲ ਫੇਰਿਆਂ ਤੋਂ ਪਹਿਲਾਂ ਮੋਟਰਸਾਈਕਲ ਚਾਹੀਦਾ। ਚੱਲ ਚੱਲ ਲਾਈਏ ਥੱਲੇ ਇਹਨੂੰ। ਆ ਜੀਤ ਹੱਥ ਲਵਾ ਓਏ। ਦੇਖਦਾ ਸਹੀ ਆ ਕਿਵੇਂ ਨਾ ਤੁਹਾਨੂੰ ਕੋਈ ਮਾੜੀ ਮੋਟੀ ਅਕਲ ਹੈ ਕਿ ਨਹੀਂ। ਹੁਣ ਖੜੇ ਪੈਰੀ ਸਾਈਕਲ ਮੋਟਰ ਮੰਗ ਲਿਆ ਨਾ ਚੋਰਿਓ। ਤੁਸੀਂ ਕਿਸੇ ਨੂੰ ਪੁੱਛਿਆ ਨੀ ਕਰਿਆ ਨੀ ਲੈ ਆਏ। ਕੱਲ ਨੂੰ ਤਾਂ ਹਵਾਈ ਜਹਾਜ਼ ਮੰਗਣਗੇ ਨਾ ਦੇ ਦਿਓਗੇ ਫਿਰ ਨਾ। ਸਰਪੰਚਾ ਤੂੰ ਤਾਂ ਸਿਆਣਾ ਬੰਦਾ ਸੀ ਨਾਲ
ਐਡੇ ਮਾੜੇ ਬੰਦੇ ਆ ਭਾਈ। ਚੱਲ ਛੱਡ ਬੇਬੇ, ਹੁਣ ਜਦੋਂ ਲੈ ਹੀ ਆਏ ਤਾਂ ਦੇ ਦਿਆਂਗੇ, ਕੀ ਹੁੰਦਾ ਹੈ। ਗੱਲ ਸਮਾਨ ਦੀ ਨੀ ਸੇਵਕਾ, ਗੱਲ ਜ਼ਬਾਨ ਦੀ ਹੈ। ਕੱਲ ਨੂੰ ਕੁੜੀ ਨੂੰ ਕੁੱਟਣ ਮਾਰਨਗੇ ਨਾ ਫੇਰ। ਬੇਬੇ ਮੈਂ ਨੀ ਤੋਰਨੀ ਆਪਦੀ ਧੀ ਇਹੋ ਜੇ ਘਰੇ। ਬੀਬੀ ਕਮਲੀ ਹੋ ਗਈ ਹੈ ਤੂੰ, ਬਾਹਰ ਕਿੱਦਾਂ ਪਈ ਜਾਂਦਾ ਹੈ, ਸਾਰਾ ਮੇਲ ਆਇਆ ਬੈਠਾ ਹੈ, ਤੜਕੇ ਜਾਨ ਆਉਣੀ ਹੈ। ਬੇਬੇ ਜੇ ਇਹੋ ਜੇ ਮੌਕੇ ਤੇ ਰੂਪ ਦਾ ਰਿਸ਼ਤਾ ਟੁੱਟੂ ਤਾਂ ਲੋਕ ਤਾਂ ਰੂਪ ਚ ਹੀ ਨੁਕਸ ਦੇਖਣਗੇ ਨਾ, ਫਿਰ ਕੌਣ ਲਊ ਰੂਪ ਦਾ ਰਿਸ਼ਤਾ। ਕੀ ਗੱਲ ਬਈ, ਸਾਰਾ ਕੁੜਮਾ ਅੰਦਰ ਬੜਿਆ ਬੈਠਾ, ਅਸੀਂ ਨਚਾਰ ਹੈ। ਚਲੋ ਚਾਚੀ ਬਾਹਰ ਸਾਰੇ ਜਾਣੇ ਦੇਈਏ ਗੇੜਾ। ਚੱਲ ਚਾਚੀ ਹੁਣ ਸੋਚਦੀ ਕੀ ਹੈ, ਇਹਦੇ ਭਤੀਜੇ ਨਾਲ ਕਰ ਦਿੰਨੇ ਆ, ਨਿੱਕੇ ਨਾਲ। ਨਿੱਕੇ ਨਾਲ ਕੀ? ਦੇਖ ਭਾਈ ਸਦਾਗਰਾ, ਉਸ ਘਰੇ ਤਾਂ ਅਸੀਂ ਕੁੜੀ ਤੋਰਨੀ ਨੀ, ਅਸੀਂ ਰੂਪ ਦਾ ਵਿਆਹ ਨਿੱਕੇ ਨਾਲ ਕਰਨਾ ਕੱਲ ਨੂੰ। ਪਤਾ ਨੀ ਤੁਸੀਂ ਕੀ ਕਹੀ ਜਾਂਦੇ ਹੋ, ਮੈਨੂੰ ਤਾਂ ਕੁਛ ਪਤਾ ਨੀ ਲੱਗਦਾ, ਮੇਰੇ ਵਰਗੇ ਨਾਲੇ ਚਾਚੇ ਨੂੰ ਕੌਣ ਪੁੱਛਦਾ, ਭੂਆ ਨੂੰ ਤਾਂ ਪੁੱਛਣਾ ਹੀ ਪਊਗਾ ਨਾ। ਚਾਚੀ ਲੈ ਆ, ਖੜਾ ਪਿੰਡ ਬਿੰਦ ਚ ਵਗ ਜਾਂਗੇ। ਲੈ ਭੈਣ ਨਾਲ ਗੱਲ ਕਰ ਲੈਨੇ ਆ, ਚੱਲ ਮੁੰਡਿਆ ਕੱਢ ਟਰੈਕਟਰ। ਚਲੋ ਚਲੋ ਮੈਂ ਵੀ ਨਾਲ ਚੱਲਦਾ, ਆਓ ਚਲੀ। ਠੀਕ ਆ, ਚਲ ਬਈ ਚਲ। ਚਲੋ ਅੱਧੀ ਰਾਤ ਨੂੰ ਮੂੰਹ ਚੱਕ ਕੇ ਘਰੇ ਆਵੜੇ, ਐਂ ਵਿਆਹ ਹੁੰਦੇ ਹੁੰਦੇ ਨੇ। ਤੂੰ ਤਾਂ ਬਸ ਐਵੇਂ ਕਰਦਾ, ਖੜ ਜਾ, ਤੇਰੇ ਗੋਲੀ ਤਾਂ ਨਹੀਂ ਮਾਰਦੇ, ਉਹਨਾਂ ਨੂੰ ਸ਼ੌਕ ਹੈ ਅੱਧੀ ਰਾਤ ਨੂੰ ਗੇੜੇ ਮਾਰਨ ਦਾ। ਜੇ ਆਪਾਂ ਰਿਸ਼ਤੇਦਾਰਾਂ ਦੇ ਦੁੱਖ ਦੇ ਸੁੱਖ ਤੇ ਕੰਮ ਨਾ ਆਏ ਤਾਂ ਫੇਰ। ਉਹ ਮੈਨੂੰ ਪਤਾ ਹੈ ਤੂੰ ਆਪਦੇ ਪੇਕਿਆਂ ਦੇ ਤੇਜੀ ਫਿਰਦੀ ਹੈ, ਪਰ ਮੈਂ ਤਾਂ ਆਪਦਾ ਪੋਤਾ ਵਿਆਹਣਾ ਨਾ, ਸਾਰੇ ਪਿੰਡ ਕੇ ਜਵਾਬ ਦਿੱਤੀ ਆ ਮੈਂ, ਬਈ ਮੈਂ ਸਦੀਕ ਦਾ ਖੜਾ ਲਵਾਉਂ। ਮੇਰੇ ਪਿੰਡ ਵਾਲੇ ਤਾਂ ਮਰਨ ਤੇ ਆਏ ਨੇ, ਤੈਨੂੰ ਅੱਗ ਲੱਗੀ ਹੈ ਖਾੜੇ ਦੀ। ਕੱਲਾ ਕੱਲਾ ਪੋਤਾ ਹੈ ਮੇਰਾ, ਨਾਲੇ ਮੈਂ ਆਪਦੇ ਹਿਸਾਬ ਨਾਲ ਲੈਣ ਦੇਣ ਦੀ ਗੱਲ ਵੀ ਕਰਨੀ ਹੈ। ਸਿਆਪਾ ਤਾਂ ਦਾਜਦਾ ਵੇ, ਮਾਇਆ ਨਾਲ ਇੰਨਾ ਮੋਹ ਨਹੀਂ ਕਰੀਦਾ ਹੁੰਦਾ। ਅਗਲੀ ਜੂਨ ਚ ਰੱਬ ਤੈਨੂੰ ਕਾਲਾ ਨਾਗ ਬਣਾਉ, ਫਿਰ ਘੜੀਸਦਾ ਰਹੀ ਢਿੱਡ ਗਲੀਆਂ ਚ। ਉਹ ਗੱਲ ਸੁਣੋ ਮੇਰੀ, ਮੈਂ ਤੁਹਾਨੂੰ ਇੱਕ ਵਾਰੀ ਕਹਿਤਾ ਨਾ ਵੀ ਤੁਹਾਡੇ ਪਿੰਡ ਦੀ ਕੁੜੀ ਮੇਰੇ ਘਰੇ ਨਹੀਂ ਆ ਸਕਦੀ, ਆ ਕਿੰਨੇ ਕੰਨੀ ਹੱਥ ਲਵਾਏ ਪਏ ਨੇ। ਦੇਖ ਭਾਈ ਪ੍ਰਾਹੁਣਿਆ, ਭਾਵੇਂ ਤੂੰ ਰਾਜੀ ਰਹਿ ਭਾਵੇਂ ਗੁੱਸੇ ਰਹਿ, ਹੁਣ ਮੈਂ ਆਈ ਆ, ਰਿਸ਼ਤਾ ਤਾਂ ਮੈਂ ਕਰਕੇ ਜਾਊਂਗੀ, ਉਹਨਾਂ ਦੋਸਤਾਂ ਨੂੰ ਤਾਂ ਮੈਂ ਕੁੜੀ ਦੇਣੀ ਨੀ। ਜਵਾਕਾਂ ਦਾ ਪਿਓ ਜਾਂਦਾ ਹੁੰਦਾ ਤਾਂ ਗੱਲ ਹੋਰ ਹੋਣੀ ਸੀ, ਪੱਟ ਤੇ ਮੋਰਨੀ ਪਵਾਈ ਸੀ ਉਹਨੇ, ਕੈਰੀ ਨਾਲ ਦਾ ਫੈਰ ਮਾਰਨਾ ਸੀ, ਉਹ ਦਿੰਦਾ ਇਹਨਾਂ ਨੂੰ ਬੰਬੂ ਕਾਟ, ਨਾਲੇ ਇਹ ਤਾਂ ਹਜੇ ਨਿਆਣੇ ਆ। ਅੱਛਾ, ਹਾਂ ਐਡੀਆਂ ਐਡੀਆਂ ਉਮਰਾਂ ਵਾਲੇ ਨਿਆਣੇ ਆ ਇਹ। ਦੇਖ ਗੁਰਦਿੱਤ ਸਿਆ, ਵਰਤਣਾ ਤਾਂ ਕੁੜੀ ਨੇ ਭੈਣਾ ਹੀ ਹੈ ਨਾ, ਨਾ ਤੈਨੂੰ ਕੀ ਤਰਾਜ ਆ, ਜੀ ਤੋਂ ਬਿਨਾ ਨੀ ਬੋਲਦੀ ਪੋਤੀ ਮੇਰੀ। ਬਈ ਯਾਰ ਬੰਦੇ ਦੇ ਕੁਝ ਚਾਰ ਹੁਣ ਪੌਂਕ ਕਰ ਲੱਗਦੇ ਮੰਮੀਆਂ ਪੂਰੀਆਂ ਹੈ ਨੀ ਨਾ, ਮਰ ਗਿਆ ਜੇ ਕਿਤੇ ਅੱਜ ਮੇਰਾ ਪਿਓ ਜਿਉਂਦਾ ਹੁੰਦਾ ਨਾ, ਮੈਂ ਮਾਰ ਕੇ ਖੰਡਾਸਾ ਸਿਰ ਪੜ ਦੇਣਾ ਸੀ ਉਹਦਾ। ਬਈ ਤੈਨੂੰ ਆਹੀ ਮਿਲੀ ਸੀ ਮੇਰੇ ਮੱਥੇ ਮਾਰਨ ਨੂੰ। ਫੁੱਫੜ ਤਾਂ ਅੱਗ ਹੈ, ਭਾਬੀ ਨੇ ਆਪੇ ਠੀਕ ਹੋ ਜਾਣਾ, ਤੁਸੀਂ ਜਾ ਕੇ ਵਿਆਹ ਦੀਆਂ ਤਿਆਰੀਆਂ ਕਰੋ। ਚਲੋ ਵੇ ਮੁੰਡਿਓ, ਨਿੱਕੇ ਨੂੰ ਵਿਆਹ ਵਾਲੀ ਗੱਲ ਨਾ ਦੱਸੀ, ਘਰੇ ਆਜੂਗਾ ਮੈਂ ਆਪੇ ਦੱਸ ਦੂੰਗੀ। ਸੱਤ ਬੱਚੜ ਵੇ ਬੂਟਿਆ, ਵੇ ਪੁੱਤ ਬੂਟਿਆ। ਬੀਬੀ ਸਭ ਪਤਾ ਨੀ ਆ ਗਿਆ ਘਰੇ? ਬੇ ਨਹੀਂ ਗੱਲ ਸੁਣ, ਆਪਣੀ ਬਹੂ ਨੂੰ ਬਿਠਾ ਲੈ, ਤੜਕੇ ਆਪਾਂ ਨਿੱਕਾ ਵਿਆਹ ਜਾਣਾ। ਨਿੱਕਾ ਵਿਆਹ ਜਾਣਾ? ਉਹ ਨਿੱਕਾ ਤਾਂ ਮਾਮੇ ਕੋਲੇ ਗਿਆ ਹੋਇਆ। ਬੇ ਤੂੰ ਬਾਹਲਾ ਵਕੀਲ ਨਾ ਬਣ, ਛੇਤੀ ਕਰ, ਮੈਂ ਹਾਲੇ ਸਾਰੇ ਪਿੰਡ ਚ ਵੀ ਜਾਣਾ, ਤੇਰਾ ਪਿਓ ਤਾਂ ਪੰਡ ਬਣੀ ਪਿਆ, ਮੈਨੂੰ ਹੀ ਫੂਕਣਾ ਭੌਕਣਾ ਪੈਣਾ ਸਾਰੇ ਪਿੰਡ ਚ। ਤੂੰ ਸਾਈਕਲ ਚੱਕ, ਕੁੜੀ ਦੇ ਪ੍ਰਾਹੁਣੇ ਨੂੰ ਲੈ ਆ, ਛੇਤੀ ਕਰ, ਜਾ ਮੇਰਾ ਬੱਗਾ ਸ਼ੇਰ। ਠੀਕ ਹੈ ਬੀਬੀ, ਮਰ ਜਾਣਾ ਸਾਈਕਲ ਤਾਂ ਲੈ ਲਾ। ਠੀਕ ਹੈ ਬੀਬੀ ਦਾ ਲੱਗਦਾ ਨਿੱਕੇ ਦਾ ਵਿਆਹ। ਮਿੰਦੋ ਕੀ ਆ ਉੱਠੇ ਨਾ, ਬੁੜੀ ਕਿਵੇਂ ਰਾਤ ਨੂੰ ਤੱਪੀ ਫਿਰਦੀ ਆ। ਉਹ ਨਾ ਬੀਬੀ ਕਹਿਣ ਆਈ ਸੀ ਵੀ ਨਿੱਕੇ ਨੂੰ ਵਿਆਹਣ ਜਾਣਾ ਤੜਕੇ, ਠਾ ਲੈਣ ਡਾਕਟਰ ਨੂੰ, ਉੱਠੋ ਤੇਰੇ ਵੀਰੇ ਦਾ ਵਿਆਹ। ਨਿੱਕੇ ਨੂੰ ਵਿਆਹਣ ਜਾਣਾ ਨਾ, ਮੇਰੀ ਭੈਣ ਦਾ ਕੀ ਬਣੂਗਾ, ਮੈਨੂੰ ਪਤਾ ਸਭ ਉਸ ਬੁੜੀ ਦੀ ਕਰਤੂਤ ਆ, ਜਾਣ ਕੇ ਹੁਣ ਦੱਸਣ ਆਈ ਆ। ਮੇਰੀ ਗੱਲ ਸੁਣ ਲਾ, ਮੈਂ ਤੇ ਡਾਕਟਰ ਨੇ ਨੀ ਜਾਣਾ। ਮੈਂ ਤਾਂ ਜਾਊਂਗਾ, ਮੈਂ ਸਰਬਾਲਾ ਬੰਨਾ। ਪੜਾਵਾਂ ਤੈਨੂੰ ਸਰਬਾਲਾ? ਚੁੱਪ ਕਰਕੇ ਪੈ ਜਾ, ਜਿਵੇਂ ਚੱਪਲ ਚੱਕ ਲਈ ਨਾ, ਇੰਨੀਆਂ ਅਣਗਿਣਤ ਸਲਾਮੀਆਂ ਪੈਣੀਆਂ ਤੇ ਥੱਗੜੀਆਂ ਨੀ ਜਾਣੀਆਂ। ਪੜੂੰ ਸਰਬਾਲਾ, ਮੈਂ ਸਭ ਜਾਣਦੀ ਬੁੜੀ ਦੀਆਂ ਕਾਰਸਤਾਨੀਆਂ, ਹੁਣ ਅੱਧੀ ਰਾਤ ਪਾਉਂਦੀ ਫਿਰਦੀ, ਵਿਆਹ ਦੇ ਸੱਦੇ ਦਿੰਦੀ, ਮੈਂ ਵੀ ਪਿਓ ਦੀ ਧੀ ਨੀ ਜੇ ਵਿਆਹ ਚ ਬੜਾ। ਚੱਲ ਪੁੱਤ ਠੀਕ ਹੈ, ਸੌ ਜਾ। ਚੱਲ ਲੈ ਆ ਗਏ ਬੇਬੇ ਹੁਣੀ। ਆ ਕਿਹੜਾ ਹੈ?
चलो उठता सही दसदा तेन इधर नी इधर पे चपड़िया पुआ, ओ पुआ, तेरे आला फुफड़ बदलता की हुण तेरा निक्के नाल व्याह होना चल बे सौ जाके नी कुड़ियो उठो मोड़ा तो चलो बाहर नी तू भी चलो बाहर ये सब ठीक हो गया हुण तू फिक्र ना कर वो ता मेरा बेड़े सर दिमाग कम कर गया नहीं वो कमूता ने ता तेनू खूच धक्का दे देना सी तू खेड़दी रही ओदे नाल चंगी तरह जानदी आ उहनू ए ता तेरे लई होर भी चंगा है तेरा व्याह हुण निक्के नाल है ओ मेजरा आ गया चाचा आ देख लै गुरा बुरा आंदा सी निक्के दे ब्याह च शरीक लाउणा आ छुण लै छुणछना शरीक ओ साडे ता डाक्टर आया सी कहण मैं ता कहया किते छेड़दा कमाल हो गई जान पापा मैं भी जाना ओए खड़ जाई यार एक मिनट मैनू पता ता कर लैंदे पहला ते चिंता नहीं करदे जा जूड़ा ठीक करा के आपदी मां तो चल चलिए चाचा आपां पता करदे आ की चंद चाढ़न लगे है यार नाजर सिया हैं ऐ ता कोई यार मकान ते नहीं सादा जिवें इन्हां ने ब्याह ते सद लिया धर्म ना भाई गुरे कटोला भी बाला कमला तेन पता है बुढ़ी दी चलदी है बाई दी तो चलदी नहीं ले आ सी भी पक्का बुढ़ी दी लगी ओए क्यों जोर लाई जाना है मैं अंदरा बार कढ़ाएंगा ना पुछन आला होवे छे आली गड्डी हुण तीन बजे किवें आजू मैं तो आप टक्करा मार मार हंब गए यार बापू ठीक है चुक लै कोई गलत दस है की बापू साडा मर गया वो ओ बापू मर मेरे सालियां दे की लक्षण करदे है इउं नहीं मरदा मैं अपने दादे आ जा मेरे पुत्त की होया बेबे कुछ नहीं आ जा दस दी हां भैया पुत्त की है तेरा ब्याह क्यों भैया भैया इधर देख ला सवार के ला हां इधर कर इथे ला हां सवार के ला दे बस दागरा अब हां बुआ मुंडे दिन आई तो ही कराओ भाई औना बुआ ओ कोई गल नहीं की है तैनू नहीं पता ओ मेनू लगदा तेरे लक्षणा दा पता लग गया ताइयो तैनू मुंह मेरे डुकन लगे आ ਦੇ ਬੁੱਟਿਆ ਤੇਰੀ ਬਹੂ ਕਿੱਥੇ ਆ ਬੀਬੀ ਉਹ ਕਹਿੰਦੀ ਮੈਂ ਨਹੀਂ ਆਉਂਦੀ ਕਹਿੰਦੀ ਨਾ ਮੇਰੇ ਪੇਕਿਆਂ ਨੂੰ ਸੱਦਿਆ ਨਾ ਮੈਨੂੰ ਪਹਿਲਾਂ ਦੱਸਿਆ ਦੱਸਣਾ ਕੀ ਉਹਦੀ ਮਾਂ ਦੱਸ ਸੀ ਪਹਿਲਾਂ ਤੈਨੂੰ ਪਤਾ ਤੇਰੇ ਸਾਹਮਣੇ ਤਾਂ ਮੁੰਡੇ ਨੂੰ ਸੁੱਤੇ ਪਏ ਨੂੰ ਜਾ ਕੇ ਲਿਆਂਦਾ ਤੂੰ ਭੱਜ ਕੇ ਜਾ ਆਪਣੇ ਵਿਆਹ ਵਾਲਾ ਕੋਟ ਪੈਂਟ ਕੱਢ ਕੇ ਲਿਆ ਤੇ ਨਾਲੇ ਸਿਰਾ ਵੀ ਚੱਕ ਲਿਆਈ ਤੇ ਨਾਲੇ ਹਾਂ ਟੰਗਿਆ ਪੈ ਕਿਲੀ ਤੇ ਉਹ ਵੀ ਲੈ ਆਈ ਤੇ ਤੂੰ ਜਾ ਉੱਠ ਕਰ ਦੁਸ਼ਮਣਾ ਲੀੜੇ ਪਾਲਾ ਸਾਰਾ ਪਿੰਡ ਆ ਗਿਆ ਕਿਉਂ ਜਲੂਸ ਕਰਾਉਣਾ ਮੈਂ ਨਹੀਂ ਜਾਣਾ ਸਰਜੂ ਗੱਲ ਸੁਣ ਲੈ ਮੇਰੇ ਮੈਨੂੰ ਬੁਲਾਇਓ ਨਾ
तू मड़ी लानेदार नहीं बनी फिर दिया ना हुन कर ला दिया मनाइया सोनी देखे कंजर दे है नी मैं तो घर च कुत्ता रखा पंकुड़ नू भूआ चप्पणिया तो है नी रब आपे सदिया पा दिंदा आ तेरा चाचा तेरे लिए लीड़ा लैन गया बस दागरा मुंडे नु गोदी चक ते ठुटिया ते छाल मार तू लगी तू दे छुपड़ा आई गल करी जाना आई फिर कौडिया कौडिया मेह च आई जा फुफड़ा नोट ना पाड़ दे कि फड़ा कुड़िया भी शगन हो गया शगन पाओ लड्डू मूंह हां खुश हो कुड़ियो बंद करो पापे दे बैठे आए साले चित कबरे जे ना तू टूई च लेना सी मोटरसाइकिल जिहो जा थोड़ा आसियां ने थोनू कोई साइकिल दी ट्यूब ना दवे पाड़ दे बंबू काट पतंदरा ने गड़ौंदे वर्गी रन हथों कढ़ा के रखती सरदार जी असी जाइए फिर ना ना बैठो इत्थे कोठा छत दे थोड़े लई पापा जी लड्डू खा रहे हैं और तैनू हुणे ना खवादा मैं बालू शाइयां मेरी गल सुन लो जे किसी ने लड्डू नू हथ लाया ना लत्तां तड़ू मैं कल्ले कल्ले दियां सारे रूड़ी ते सुट गया लड्डू मैं तुसी गए नहीं हले कल्ला मैं जुत्ती चलो मैं पार दू बैंड बाजा थोड़ा I'm not afraid to die.
ਸਿਉਂਦੇ ਰਹੋ ਜਵਾਨੀਆਂ ਮਾਣੋ। ਭਾਈ ਰੋਟੀ ਪਾਣੀ ਖਾ ਲੋ ਉੱਠ ਕੇ, ਜਵਾਕੋ ਆਲੋ ਨਾ ਕਰੋ ਸੱਟ ਖਾ ਲੋਗੇ। ਬਾਈ ਗੁਰੇ ਮਕਲਾ ਬਾਬੀ ਆ ਗਿਆ, ਆ ਜਨਾਨੀ ਤਾਂ ਤੇਰੇ ਘਰ ਦੀਆਂ ਖੁਸ਼ੀਆਂ ਖਾ ਕੇ। ਬਾਈ ਮੇਰਾ ਬਾਪੂ ਮੈਨੂੰ ਆਦਾ ਹੁੰਦਾ ਸੀ, ਜਨਾਨੀ ਤਾਂ ਪੈਰ ਦੀ ਜੁੱਤੀ ਹੁੰਦੀ ਆ, ਥੋੜੇ ਦਿਨਾਂ ਬਾਅਦ ਝਾੜ ਲੋ ਨਹੀਂ ਤਾਂ ਪੈਰ ਵੱਢਦੀ ਆ। ਬਾਈ ਮੈਨੂੰ ਤਾਂ ਨਿੱਕਾ ਵੀ ਨੀ ਕੁਛ ਲੱਗਦਾ। ਉਹ ਖੁਸ਼ ਕਿਵੇਂ ਹੋਵੇ ਚਾਚੇ, ਉਹਨੂੰ ਕਿਸੇ ਨੇ ਪੁੱਛਿਆ ਵੀ ਨਹੀਂ, ਫਿਰ ਵਿਆਹ ਤੂੰ ਕੁੜੀ ਨਹੀਂ ਕਰਾਉਣਾ ਸੀ, ਕੋਈ ਹੋਰ ਸਾਲੇ ਮੁੰਡੇ ਨਾਲ ਕਰਾਉਣਾ ਸੀ। ਬਾਬੇ ਮੈਂ ਹੁਣ ਤੈਨੂੰ ਕੀ ਦੱਸਾਂ, ਪਰਸੋਂ ਚੌਥੇ ਤੱਕ ਤੁਹਾਡੀ ਇੱਜ਼ਤ ਦੀ ਫੁਲਕਾਰੀ ਉੱਡੀ ਲੈ ਸਾਰੇ ਪਿੰਡ ਚ। ਕੀ ਬੰਕੀ ਜਾਣਾ, ਚੱਲ ਛੱਡ ਪਰਾਇਆ ਨੂੰ, ਨਾਨੀ ਆਉਂਦਾ ਮੈਂ ਕੀ ਕਹਿੰਦਾ ਸੀ। ਬਾਈ ਇਹ ਜਨਾਨੀਆਂ ਨੂੰ ਅਕਲ ਉਕਲ ਨੀ ਹੁੰਦੀ, ਇਹ ਤਾਂ ਭੇਡਾਂ ਵਰਗੀਆਂ ਹੁੰਦੀਆਂ ਯਾਰ, ਜੇ ਅਕਲ ਹੁੰਦੀ ਤਾਂ ਇਹ ਜਾਨ ਨਾ ਜਾਂਦੀਆਂ। ਓਏ ਨਾਜਰਾ, ਕੀ ਦੱਸਾਂ ਤੈਨੂੰ, ਇੱਕ ਸਮਝ ਹੀ ਨੀ, ਦੋ ਦੋ ਬਹਿ ਗਏ ਮੇਰੇ ਸਰਾਣੇ। ਓਏ ਰਲ ਗਈਆਂ, ਮੈਂ ਤਾਂ ਬਥੇਰਾ ਪਿੱਟਿਆ, ਇੱਕ ਨੀ ਸੁਣੀ ਮੇਰੀ, ਬਸ ਆਪਦਾ ਹੀ ਡੱਟੂ ਦਬਲੇ ਗਈਆਂ। ਲੈ ਫੜ ਰੋਟੀ ਖਾ ਲੈ। ਮੈਂ ਖਾਣੀ ਕਿਉਂ ਦਬਾਉਣਾ ਲਿਆ, ਤੇਰੀਆਂ ਆਂਦਰਾਂ ਅੱਕੜ ਜਾਣਗੀਆਂ, ਤੇ ਤੇਰਾ ਕੁਛ ਨੀ ਜਾਣਾ, ਮੇਰੀ ਚੁੰਨੀ ਚਿੱਟੀ ਕਰਾਏਗਾ ਤੂੰ। ਮੈਂ ਕਹਿਣਾ ਨਹੀਂ ਖਾਣੀ। ਨਾ ਖਾ। ਆ ਮੰਗਲਾ ਰੋਟੀ ਖਾ ਕੇ ਕੁੱਤਿਆਂ ਨੂੰ ਪਾਇਆ ਵੇ। ਚੰਗਾ ਬੇਬੇ। ਆ ਵਿਆਹ ਚ ਵਿਚਾਰੇ ਜੀ ਭੁੱਖੇ ਰਹੇ ਹੋਣਗੇ। ਕੁੱਤੇ ਦਾ ਵੱਧ ਫਿਕਰ ਹੈ, ਤੈਨੂੰ ਤਿੰਨ ਦਿਨ ਹੋ ਕੇ ਭੁੱਖੇ ਮਰੀ ਜਾਂਦੇ ਨੂੰ, ਤੈਨੂੰ ਕੋਈ ਪੁੱਛਦਾ ਨੀ। ਗੁਰੇ ਬਾਈ ਐ ਕਰ, ਤੂੰ ਤਾਂ ਫਾਹਾ ਲੈ ਲਾ। ਭਾਬੀ ਕਹਿੰਦੀ ਸੀ ਲਾਉਂਦੇ ਹੁੰਦੇ ਆ। ਨਿੱਕੇ, ਭਾਬੀ ਕਹਿੰਦੀ ਸੀ ਸੰਗੀ, ਜੇ ਨਾ ਸੰਗੀ ਤੂੰ ਮੈਨੂੰ ਗਲਤ ਸਮਝੇਗਾ, ਪਰ ਹਾਏ ਮੈਨੂੰ ਤਾਂ ਤੇਰੇ ਤੋਂ ਸੰਗ ਹੀ ਨਹੀਂ ਆਉਂਦੀ। ਕੋਈ ਗੱਲ ਨਹੀਂ, ਹਲੇ ਤੂੰ ਪਹਿਲਾਂ ਪੀਲਾ, ਮੈਂ ਤਾਂ ਝੂਠਾ ਵੀ ਪੀਲੂੰਗਾ। ਹਾਏ ਤੂੰ ਮੈਨੂੰ ਗਲਤ ਨਾ ਸਮਝੀ, ਮੈਂ ਵਿਆਹ ਤੋਂ ਪਹਿਲਾਂ ਤੇਰੇ ਨਾਲ ਇਹੋ ਜਿਹੀਆਂ ਗੱਲਾਂ ਕਰਦੀ ਸੀ, ਮੈਨੂੰ ਜਿਹਦੀ ਮਰਜ਼ੀ ਸੌਂ ਲੱਗੇ, ਮੇਰੀ ਕਿਸੇ ਮੁੰਡੇ ਨਾਲ ਕੋਈ ਗੱਲਬਾਤ ਨਹੀਂ ਸੀ। ਠੀਕ ਆ, ਹਾਏ ਮੈਂ ਤਾਂ ਸਾਰੇ ਪੀ ਗਈ। ਚੱਲ ਕੋਈ ਗੱਲ ਨਹੀਂ, ਮੱਛਾਂ ਪੂੰਝ ਲਾ। ਪੈ ਜਾਈਏ। ਭਾਬੀ ਕਹਿੰਦੀ ਸੀ ਐ ਨੀ ਪੈਣਾ। ਹੋਰ ਕਿਵੇਂ ਪੈਣਾ, ਮੈਨੂੰ ਤਾਂ ਕਿਸੇ ਨੇ ਕੁਝ ਦੱਸਿਆ ਹੀ ਨੀ। ਮੈਨੂੰ ਸੰਗ ਆਉਂਦੀ ਆ। ਕੰਨ ਚ ਦੱਸ ਦੇ। ਤੁਸੀਂ ਪਹਿਲਾਂ ਪੈ ਜਾਓ। ਜ਼ਿਆਦਾ ਭਾਰੀ ਤਾਂ ਨਹੀਂ? ਠੀਕ ਆ। ਤੇਰਾ ਕਾਲਜਾ ਤਾਂ ਮੇਰੇ ਨਾਲੋਂ ਵੀ ਜ਼ਿਆਦਾ ਬੁੜਕ ਰਿਹਾ। ਐ ਤਾਂ ਮੇਰੀ ਧੌਣੀ ਆਕੜ ਜੂਗੀ, ਮੈਂ ਬਾਂਹ ਤੇ ਸਿਰ ਰੱਖ ਲਾਂ। ਤੂੰ ਮੈਨੂੰ ਸੱਚੀ ਗਲਤ ਨਾ ਸਮਝੀ, ਚੰਗਾ?
ਮੈਨੂੰ ਤਾਂ ਭਾਬੀ ਨੇ ਕਿਹਾ ਸੀ ਤਾਂ, ਨਹੀਂ ਤਾਂ ਮੈਂ ਅੱਡ ਮੰਜੀ ਤੇ ਪੈਣਾ ਸੀ। ਉਹਨਾਂ ਦੀ ਨੀਤ ਨੀ ਹੋਣੀ, ਮੇਰਾ ਤਾਂ ਐਵੇਂ ਨਾ ਹੀ ਲੱਗ ਗਿਆ। ਇਹਦੇ ਨਸ਼ੇ ਪੱਤੇ ਦਾ ਪਤਾ ਲੱਗ ਗਿਆ ਹੋਣਾ ਉਹਨਾਂ ਨੂੰ। ਉਹ ਫੁੱਫੜਾ ਤੂੰ ਖੱਲੇ ਨਾ ਖਾਲੀ, ਮੈਥੋਂ ਤੁਰ ਜਾ ਇੱਥੋਂ, ਨਾਲੇ ਚੋਰ ਨਾਲੇ ਚਤਰਾਈਆਂ, ਆ ਭੂਆ ਲਜਾਣੀਆਂ ਲੈ ਜਾ, ਨਹੀਂ ਆਪਣੀ ਡੰਡੀ ਫੜ। ਕੀ ਹੋਇਆ ਪੁੱਤ? ਮੇਰੇ ਪਾਪੇ ਨੂੰ ਗਾਲਾਂ ਕੱਢਦਾ। ਹੋਰ ਸਰੋਪਾ ਭੇਟ ਕਰਾ ਤੇਰੇ ਪਾਪੇ ਨੂੰ, ਬੜੀ ਤੰਗ ਜਿੱਤ ਕਹਿ ਨਾ ਇਹ। ਉਹ ਭੂਆ ਤੁਰ ਜਾ, ਲੈ ਜਾ ਇਹਨੂੰ ਨਲੀ ਚੋਚੇ ਨੂੰ, ਨਹੀਂ ਤਾਂ ਸਾਰੇ ਟੱਬਰ ਦੀ ਨਾ ਟਿੰਡ ਫੋੜੀ ਛਾਂਗੂ ਇੱਥੇ। ਸ਼ਰਮ ਕਰਿਆ ਕਰ, ਸ਼ਰਮ ਕੋਈ ਵੱਡਾ ਛੋਟਾ ਵੇਖ ਲਿਆ ਕਰ। ਕਰ ਲੋ ਸ਼ਰਮ ਇੱਥੇ, ਹੁਣ ਕਰਾ ਲੋ ਰਿਸ਼ਤਾ, ਨਾ ਮੇਰਾ ਹੋਣਾ ਨਾ ਸਾਵਣ ਦਾ, ਛੋਟਾ ਕੋਠਾ ਵੀ ਇੱਥੇ ਤੇ ਚਵਾਰਾ ਵੀ ਇੱਥੇ। ਤੂੰ ਬਸ ਕਰ, ਹੁਣ ਤਿੰਨ ਦਿਨ ਹੋ ਗਏ ਨੇ ਰੋਟੀ ਖਾਧੀ ਨੂੰ, ਚੁੱਪ ਕਰਕੇ ਰੋਟੀ ਖਾ। ਮੈਂ ਨਹੀਂ ਖਾਣੀ, ਮੈਂ ਚੂੜੇ ਵਾਲੇ ਹੱਥੀ ਖਾਊਂਗਾ ਹੁਣ। ਨਾ ਚੋਰਿਆ, ਹੁਣ ਮੈਂ ਪਾਲਾ ਚੂੜਾ। ਜੋ ਮਰਜ਼ੀ ਕਰ, ਮਾਰਦੀਆਂ ਗੱਲਾਂ ਇਹ। ਦਫਾ ਹੋ, ਨਹੀਂ ਖਾਣੀ ਤੇ ਨਾ ਖਾ। ਚੰਗਾ ਬੀਬੀ ਚੱਲਦੀ ਆ। ਚੰਗਾ ਭੂਆ। ਕੀ ਦੇ ਕੇ ਗਈ ਹੈ? ਰੁਪਈਆ ਬੀਬੀ। ਮੈਂ ਇਹਦੀ ਨੂੰਹ ਨੂੰ 5 ਦੀ ਸਲਾਮੀ ਦੇ ਕੇ ਆਈ ਸੀ, ਗੱਲਾਂ ਕਰੂਗੀ, ਅਸੀਂ ਆਏ ਸਾਡੇ ਆ। ਅੱਜ ਨਿਕਾ ਫੇਰ ਡਾਕਟਰ ਨੂੰ ਸਕੂਲ ਲੈ ਕੇ ਤੁਰ ਗਿਆ। ਮੁੰਡੇ ਨੇ ਜਿੱਦੀ ਫੜ ਲਈ ਵੀ ਬਲਕਰਨ ਨੂੰ ਡਾਕਟਰ ਬਣਾਉਣਾ ਹੀ ਬਣਾਉਣਾ। ਬਸ ਹੁਣੇ ਆਜੂ ਪੁੱਤ। ਕੋਈ ਨਾ ਬੇਬੇ, ਕੰਮ ਤਾਂ ਕਰਨਾ ਹੀ ਆ। ਪੁੱਤ, ਜੰਮਦੇ ਹੀ ਇਹਦੀ ਮਾਂ ਮਰ ਗਈ, ਸਾਲ ਮਗਰੋਂ ਮੇਰਾ ਪੁੱਤ ਪੂਰਾ ਹੋ ਗਿਆ। ਮੈਂ ਇਹਨੂੰ ਪੁੱਤਾਂ ਵਾਂਗੂ ਪਾਲਿਆ, ਹੁਣ ਇਹ ਤੇਰਾ ਸਹੇਲੀਏ, ਮੇਰੇ ਪੁੱਤ ਨੂੰ ਖੁਸ਼ ਰੱਖੀ। ਹਾਂਜੀ ਬੇਬੇ, ਪੱਕਾ। ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ। ਫੱਟੀ ਲਿਖੀ? ਸਾਡੇ ਘਰੇ ਵਿਆਹ ਸੀ ਜੀ। ਤੂੰ ਬਹਿ ਜਾ ਕਿੱਥੇ, ਉਹ ਵੀ ਮੇਰੇ ਨਾਲ ਹੀ ਗਿਆ ਸੀ ਜੀ। ਮੈਂ ਤਾਂ ਠੀਕ ਤਰਿਆ, ਉਹਨਾਂ ਦੇ ਮਨ ਚ ਪਤਾ ਨੀ ਕੀ ਆਈ। ਕੀੜੇ ਪੈਣ, ਬਿਮਾਰੀ ਪੈਣਾ ਕਿਸੇ ਥਾਂ ਦਾ, ਚੰਦਰਾ ਜਾਣਾ ਹੋਵੇ ਤਾਂ, ਜਿਹੜਾ ਉੱਥੇ ਬਰਾਤ ਲੈ ਕੇ ਢੁੱਕਿਆ। ਉਹਦੀ ਵਿਚਾਰੇ ਦੀ ਕੀ ਗਲਤੀ, ਕੋਈ ਮਜਬੂਰੀ ਵੀ ਤੇ ਹੋ ਸਕਦੀ ਕਿ ਨਹੀਂ? ਸਵਾ ਮਜਬੂਰੀ ਨਾਲੇ ਸਾਹਿਬ, ਹੁਣ ਮੈਂ ਰੋਈ ਰੋਈ ਨੀ ਆ ਜਾਣਾ ਯਾਰ। ਡਾਕਟਰ ਚੱਲ ਖੜਾ ਹੋ, ਉੱਥੇ ਜਾ ਕੇ ਮੁਰਗਾ ਬਣ। ਮੈਂ ਜੀ? ਹਾਂ ਚਲੋ ਉੱਠੋ। ਨਾ ਆਈ, ਇੱਕ ਤਾਂ ਤੇਰੇ ਭਰਾ ਨੂੰ ਫੇਲ ਕਰੋ, ਉੱਥੇ ਨਾ ਮੁੱਖ ਅਧਿਆਪਕ ਜੀ ਰੋਜ਼ ਪੁੱਛਦੇ ਮੈਨੂੰ ਚਾਹ ਪੀਣ ਲਈ, ਮੈਂ ਕਿਨ ਇੱਕ ਦਿਨ ਪੀ ਲੈਣੀ ਹੈ। ਮੁੱਖ ਅਧਿਆਪਕ ਜੀ, ਤੁਸੀਂ ਆ ਚਾਹ ਬਣਾ ਹੀ ਲਓ। ਓ ਭੀੜੀ, ਚੱਕ ਪਤੀਲਾ ਪਾ ਦੋ ਦੁੱਧ ਚ ਪੱਤੀ। ਮੈਂ ਆ ਜਾ ਕਰੂੰਗਾ। ਛੱਡ, ਤੂੰ ਇਹ ਦੱਸ ਮਰੂੰਡੇ ਕਿੰਨੇ ਲੱਗਣਗੇ ਚੁੱਪ ਰਹਿਣ ਦੇ? ਕੋਈ ਪੁੱਛਦਾ ਮੈਨੂੰ? ਮੈਂ ਇਹਨਾਂ ਨੂੰ ਜ਼ਮੀਨ ਜਾਇਦਾਦਾਂ ਤਾਂ ਘਰ ਬਾਰ ਬਣਾ ਬਣਾ ਦਿੱਤੇ, ਹੁਣ ਮੇਰੇ ਪਿਓ ਬਣਦੇ ਆ? ਆ ਜਵਾਕ ਜਾਦਾ ਹੋਰਾਂ ਨਹੀਂ ਸੁਣਦਾ ਮੇਰੀ। ਪੂਰੀ ਦੁਨੀਆ ਕਰਦੀ ਔਲਾਦ ਵਾਸਤੇ, ਤੂੰ ਕੋਈ ਲਾਦਾ ਨਹੀਂ ਕੀਤਾ, ਨਾ ਤੂੰ ਕੱਲੇ ਨੇ ਬਣਾ ਕੇ ਦਿੱਤਾ, ਨਾ ਮੈਂ ਨਹੀਂ ਚੰਮ ਸਾੜਿਆ। ਕੀ ਕੀਤਾ ਤੂੰ? ਬਾਲਾ ਨਹੀਂ ਤਾਂ 4 ਟਰੇਲੀਆਂ ਕਣਕ ਦੀਆਂ ਪਕਾਤੀਆਂ ਮੈਂ, ਹਾਲੇ ਕਹਿੰਦਾ ਕੁਛ ਨਹੀਂ ਕੀਤਾ। ਮੇਰੇ ਸਾਲਿਆਂ ਨੇ ਜਿਹੜੀ ਜਮਾ ਸਿਰੇ ਦੀ ਸੀ ਨਾ, ਐਨ ਛਾੜ ਕੇ ਮੇਰੇ ਮੱਥੇ ਮਾਰੀ। ਚੁੱਪ ਕਰ ਜਾ, ਘਰੇ ਬਹੂ ਆਈ ਹੈ। ਮੈਂ ਲਿਆਂਦੀ ਆ? ਕੀ ਹੋ ਗਿਆ ਨੂੰ? ਹੋਣਾ ਕੀ ਸੀ, ਪਹਿਲਾਂ ਤਾਂ 5 ਦਿਨ ਗੋਡਿਆਂ 'ਚ ਸਿਰ ਦੇ ਕੇ ਬੈਠਾ ਰਿਹਾ, ਜਦੋਂ ਪਿੰਡ 'ਚ ਵੜਦੇ ਤਾਂ ਜਲੇਬ ਭਾਲਦਾ। ਹਾਂ ਸੱਚ ਪੁੱਤ, ਸੌਣ ਦੇ ਮਹੀਨੇ ਨੂੰ ਸੱਸ ਇਕੱਠੀਆਂ ਨਹੀਂ ਰਹਿੰਦੀਆਂ, ਤਾਂ ਹੀ ਇਹਨੂੰ ਕੱਲ ਲੈਣ ਆਉਣਗੇ, ਸੰਧਾਰਾ ਲੈ ਕੇ ਆਊ ਇਹਦਾ ਭਰਾ। ਕੋਈ ਨਾ ਬੇਬੇ, ਭੇਜ ਦੋ ਰਿਪੋਰਟ। ਤੂੰ ਇੰਨੇ ਸਬਰ ਵਾਲਾ ਸਾਡੇ ਘਰੇ ਕਿੱਥੋਂ ਜਾਂ ਪਿਆ? ਮੁੰਡੇ ਤਾਂ ਫਾਹਾ ਲੈਣ ਤੱਕ ਜਾਂਦੇ ਨੇ, ਵੀ ਭੇਜਣੀ ਨੀ। ਕੋਈ ਨੀ ਬੇਬੇ, ਜਾਣ ਦੋ, ਫਿਰ ਸਾਰੀ ਉਮਰ ਇੱਥੇ ਰਹਿਣਾ ਇਹਨੇ, ਲਾ ਹੁਣ ਤਾਂ ਵਿਚਾਰੀ ਨੂੰ 4 ਦਿਨ, ਨਾਲੇ ਆਪਣਾ ਘਰ ਛੱਡ ਕੇ ਕਿਸੇ ਦੇ ਘਰ ਰਹਿਣਾ ਔਖਾ ਵੀ ਤਾਂ ਹੁੰਦਾ ਨਾ।
ਦੱਸ ਦੇ ਅੜੀਏ, ਅੱਜ ਤਾਂ ਦੱਸ ਦੇ, ਅੱਜ ਤਾਂ ਤੀਆਂ ਦਾ ਆਖਰੀ ਦਿਨ ਆ। ਕੀ ਦੱਸਾਂ, ਲੈ ਤੂੰ ਤਾਂ ਐ ਸੰਗਦੀ ਆ ਜਿਵੇਂ ਸਾਨੂੰ ਕੁਝ ਪਤਾ ਹੀ ਨਹੀਂ ਹੁੰਦਾ। ਮੇਰੀ ਯਾਰੀ ਤਾਂ ਭੱਜੀ ਆਈ ਸੀ। ਲੈ ਮੈਂ ਕੀ ਦੱਸਾਂ, ਪਤਾ ਤਾਂ ਹੈ ਤੁਹਾਨੂੰ। ਨਹੀਂ ਸਵਾਰ ਕੇ ਦੱਸ। ਇਹੋ ਜਿਹੀ ਕੋਈ ਗੱਲ ਨਹੀਂ ਸਾਡੀ, ਹਲੇ ਤਾਂ ਅਸੀਂ ਗੱਲਾਂ ਕਰਦੇ ਆ, ਜਾਣ ਰਿਹਾ ਇੱਕ ਦੂਜੇ ਨੂੰ। ਲੈ ਝੂਠੀ, ਮੁੰਡੇ ਤਾਂ ਹਲਕੇ ਫਿਰਦੇ ਹੁੰਦੇ ਆ, ਸਾਡੇ ਤੇ ਕਿਤੇ ਦਿਨ ਨਹੀਂ ਆਏ, ਐਵੇਂ ਖੇਚਣ ਕਰਦੀ ਆ। ਮੈਨੂੰ ਤਾਂ ਲੱਗਦਾ ਇਹਦੀ ਪਹਿਲੀ ਕੋਈ ਗੱਲਬਾਤ ਹੋ ਰਹੀ ਹੈ। ਹੋਰ ਕੀ, ਦਾਜ ਦੂਜਾ ਤਾਂ ਬਹਾਨਾ ਹੀ ਬਣਾਇਆ ਹੋਣਾ। ਹੋਰ ਪਤਾ ਨੀ ਚੰਦਰੀ ਨੇ ਕੀ ਮੋਤੀ ਪੁੰਨ ਕੀਤੇ ਹੋਣੇ ਆ ਪਿਛਲੇ ਜਨਮ ਚ। ਮੇਰੀ ਤਾਂ ਆਪ ਅੱਖ ਸੀ। ਖਬਰਦਾਰ ਹੁਣ ਨਾ ਦੇਖੀ, ਰੱਬ ਨੇ ਮੈਨੂੰ ਦਿੱਤਾ ਹੋਣਾ ਮੇਰਾ। ਕਰਦੇ ਕੀ? ਮੇਰਾ ਮਤਲਬ ਰੋਟੀ ਤਾਂ ਮਿੱਠੀ ਕਰਦੇ। ਪਹਿਲਾਂ ਤੂੰ ਖਾ। ਜਾ ਜਾ ਕੇ ਬਹੂ ਨੂੰ ਲਾਇਆ। ਕਿਵੇਂ ਹਲਕਿਆ ਫਿਰਦਾ, ਮੈਂ ਤਾਂ ਕਹਿੰਦਾ ਦੁਸ਼ਮਣ ਤੋਂ ਨੀ ਪਾਈ, ਇਹ ਮੇਰੇ ਮੂੰਹ ਚ ਮੁਰਕੀਆਂ ਪਾਉਂਦਾ ਫਿਰਦਾ। ਚੰਗਾ ਪੁੱਤ, ਖੁਸ਼ ਰਿਹਾ ਮੇਰੀ ਧੀ। ਲੈ ਰੋਂਦੀ ਕਿਉਂ ਹੈ ਧੀਏ, ਉਹ ਕਿਤੇ ਉਪਰਾ ਘਰ ਹੈ।
ਰੱਬ ਤੇਰੇ ਵਰਗੇ ਲੇਖ ਤਾਂ ਕਿਸੇ ਵਿਰਲੇ ਦੇ ਹੀ ਲਿਖਦਾ। ਨਾਲੇ ਨਾ ਨਿਵੇ ਤਾਂ ਤਲਾਕ ਲੈ ਲੋ, ਇਹਦੇ ਚ ਕਿਹੜੀ ਗੱਲ ਹੈ। ਤੇਰੀ ਮਾਂ ਦਾ ਸਿਰ ਸਿੰਗਰ ਜਾਣਾ ਹੋਵੇ ਤਾਂ ਬੋਤੇ ਜਿੱਡਾ ਹੋ ਗਿਆ ਗੱਲ ਕਰਨ ਦਾ, ਚੱਜ ਨੀ ਉੱਤੋਂ ਭਾਰ ਦਾ ਡੋਲੇ। ਜਾ ਮੇਰੀ ਧੀ। ਖੁਸ਼ ਰਹੋ, ਚੰਗਾ ਪੁੱਤ, ਚੰਗਾ ਧਿਆਨ ਨਾਲ ਜਾਇਓ। ਤਗੜੀ ਆ ਵੀ ਕੁੜੀ ਜਿਹੜੀ ਇਹਦੇ ਨਾਲ ਕੱਟੀ ਜਾਂਦੀ ਹੈ। ਮੈਨੂੰ ਲੱਗਦਾ ਸੀ ਪੰਚਾਇਤ ਲੈ ਕੇ ਮੁੜੂ। ਆਣਾ, ਮੈਂ ਰੋਟੀ ਬਣਾ ਕੇ ਲਿਆਈ ਆ, ਪਹਿਲੀ ਵਾਰ ਬਣਾਈ ਹੈ। ਮੇਰਾ ਜੀ ਵੀ ਤੂੰ ਖਾਵੇ, ਇਹੋ ਜਿਹਾ ਖਾ ਲਿਆ ਕਰੇਗਾ ਨਾ ਸਰਦਾਰਾ। ਕਿਉਂ, ਅੱਜ ਤੱਕ ਬਣੀ ਹੈ ਤੇਰੇ ਕੋਲੋਂ ਇਹੋ ਜਿਹੀ ਗੋਲ ਰੋਟੀ? ਆਹ ਬਸ ਸੁਰਮਾ ਪਾਉਣ ਦਾ ਹੀ ਚੱਜ ਹੈ, ਮਜਾ ਲੈ ਇੱਧਰ ਉੱਧਰ ਹੋ ਜੇ। ਆਪਦੇ ਜਾਣੇ ਤੂੰ ਇਹ ਦੇਖਣ ਆਈ ਹੈ ਬੁੜੀ ਆਪਦੇ ਪੇਕਿਆਂ ਤੋਂ ਕਿਹੋ ਜਿਹੀ ਲੈ ਕੇ ਆਈ ਹੈ। ਨਾ ਹੁਣ ਰੋਟੀ ਖਾਵਾਂ ਕਿ ਜਾਵਾਂ? ਬੀਬੀ ਕਿਉਂ ਮਖੌਲ ਕਰਦੀ ਹੁੰਦੀ ਹੈ, ਕਿਉਂ ਛੇੜਦੀ ਹੈ ਖਾਲਣ ਦੇ ਵਿਚਾਰੀ ਨੂੰ? ਲੈ ਖਾ ਬੁਕੀ, ਮਾਲ ਫੇੜਾ ਮਾਰਨਾ ਲੱਗਦਾ ਬੁਕੀ ਦਾ। ਖਬਰਦਾਰ, ਜੇ ਮੇਰੇ ਘਰੇ ਲੁੱਚ ਭਾਉ ਕੀਤਾ ਆਪਦੇ ਘਰੇ ਜਾ ਕੇ ਕਰਿਓ ਲੱਛਣ। ਇਹਦੇ ਹੱਥ ਟੁੱਟੇ ਹੈ, ਖਾ ਨਹੀਂ ਸਕਦੀ ਇਹ। ਤਾਂ ਹੀ ਮੈਂ ਇੱਥੇ ਵੜਦੀ, ਉਹ ਕੁਛ ਕਰਦੀ ਆ। ਆ ਕੀ ਸਹੇਲੀ ਹੈ ਕੁੜੇ, ਹੁਣ ਤਾਂ ਤੂੰ ਇੱਕ ਮਹੀਨਾ ਲਾ ਕੇ ਆਈ ਹੈ। ਜਦੋਂ ਮੇਰੀ ਡੋਲੀ ਤੁਰੀ ਸੀ ਨਾ, ਮੈਂ ਇੱਕ ਹਿੰਜ ਨਹੀਂ ਸੀ ਸੁੱਟੀ। ਉਹ ਗੱਲ ਹੋਰ ਹੈ, ਜਦੋਂ ਆ ਦੁਸ਼ਮਣ ਨੇ ਮੇਰਾ ਘੁੰਡ ਚੱਕਿਆ, ਇਹਦੀ ਵਜ੍ਹਾ ਕਥਾ ਦੇਖ ਕੇ ਮੇਰੀਆਂ ਤਾਂ ਤਾਹਾਂ ਨਿਕਲ ਗਈਆਂ। ਮੈਂ ਮਸਾ ਜੀ ਮਾਰ ਕੇ ਆ ਬਿੰਗ ਚੜਿੰਗੇ ਦੋ ਕੀਤੇ। ਉਹ ਤਾਂ ਨਹੀਂ ਯਾਦ ਆਉਂਦੀ ਸੀ ਬੇਬੇ, ਪਰ ਤੁਹਾਡੀ ਲੜਾਈ ਦੇਖ ਕੇ ਮੈਨੂੰ ਮੇਰੇ ਘਰ ਦੀ ਯਾਦ ਆ ਗਈ। ਮੇਰੀ ਬੇਬੇ ਵੀ ਨਾ ਮੇਰੀ ਚਾਚੀ ਨੂੰ ਇਹੀ ਵੱਢ ਖਾਣ ਨੂੰ ਪੈਂਦੀ ਹੁੰਦੀ ਹੈ। ਇੱਕ ਗੱਲ ਕਵਾਂ ਬੇਬੇ? ਹਾਂ। ਤੂੰ ਚਾਚੀ ਨਾਲ ਲੜਿਆ ਨਾ ਕਰ, ਵਿਚਾਰੀ ਵਿਆਹ ਕੇ ਬਗਾਨੇ ਘਰ ਆਈ ਆ। ਮੈਂ ਕਿਹੜੇ ਨੇ ਗੋਦ ਲਈ ਸੀ, ਮੈਂ ਵੀ ਤਾਂ ਵਿਆਹ ਕੇ ਹੀ ਆਈ ਸੀ। ਦੇਖ ਹਾਸੀ ਤੂੰ ਕਿੰਨੀ ਸੋਹਣੀ ਲੱਗਦੀ ਹੈ ਧੀਏ, ਹੈਨਾ। ਰੋਟੀ ਦਾ ਪਾ ਦੋ ਨੀ ਪੁੱਤ। ਹਾਂਜੀ, ਤੂੰ ਦੇ ਆ ਰੋਟੀ, ਮੈਂ ਨਹੀਂ ਖਚਰੀ ਦੇ ਮੱਥੇ ਲੱਗਣਾ। ਠੀਕ, ਜਾ ਮੇਰੀ ਧੀ। ਮੈਨੂੰ ਪਤਾ ਭਾਬੀ ਕਹਿੰਦੀ ਸੀ ਤੁਹਾਡੀ ਚਾਚੀ ਨਾਲ ਨਹੀਂ ਬਣਦੀ, ਤਾਂ ਹੀ ਉਹਨੇ ਨਹੀਂ ਦੱਸਿਆ ਹੋਣਾ। ਨਾਲੇ ਭਾਬੀ ਕਹਿੰਦੀ ਸੀ, ਇੱਕ ਮਿੰਟ, ਭਾਬੀ ਤੋਂ ਯਾਦ ਆਇਆ, ਹਾਂ ਮੈਂ ਭਾਬੀ ਦੇਵਰ ਦੀ ਖੇਡ ਚ ਜਿੱਤਿਆ ਸੀ। ਆਪਾਂ ਜੰਗਲ ਜੰਗਲ ਖੇਡੀਏ, ਇੱਕ ਆ ਪੁੱਤ ਤੂੰ ਲੈ ਲੈ, ਆ ਕਸੂ ਕੁਮਾ ਮੇਰਾ, ਕੱਛੂ ਕੁਮਾ ਮੇਰਾ। ਤੇ ਆਪਾਂ ਦੋਨੇ? ਆਪਾਂ ਦੋਨੇ ਥੋੜਾ, ਇਹ ਤੇ ਬੱਚੇ ਆ ਆਪਣੇ ਆਪਣੇ ਥੋੜਾ ਤੋਤੇ ਦੇ ਆ। ਚੱਲ ਆਪਾਂ ਲੜੀਏ, ਮੇਰਾ ਕੱਛੂ ਕੁਮਾ ਆਊਗਾ। ਤੂੰ ਕਿੰਨਾ ਚੰਗਾ ਹੈ ਨਾ ਨਿੱਕੇ, ਮੇਰਾ ਜੀ ਲਾਉਣ ਲਈ ਕੀ ਕਰਦਾ। ਭਾਬੀ ਨੇ ਤਾਂ ਮੈਨੂੰ ਡਰਾ ਹੀ ਦਿੱਤਾ ਸੀ, ਪਰ ਸੱਚੀ ਮੇਰਾ ਜੀ ਲੱਗਣ ਲੱਗ ਗਿਆ। ਕੋਈ ਨੀ, ਲਾ ਦੂੰਗਾ ਮੈਂ ਤਾਂ। ਮੈਂ ਕਹਿੰਦਾ ਰਾਹ ਚ ਨਾ ਔਖਾ ਕਰੇ। ਉਹ ਪਤੰਦਰਾ, ਮੈਂ ਕੋਈ ਪਹਿਲੀ ਵਾਰੀ ਲਾਉਣ ਲੱਗਿਆ, ਸਾਰੀ ਉਮਰ ਹੋ ਗਈ ਇੱਥੇ, ਆਪਾਂ ਕਿਵੇਂ ਤਰ ਲਾਉਂਦੇ ਨੂੰ। ਵੀਰੇ, ਮੇਰੀ ਵੀ ਪਿਆਰ ਵਾਲੀ ਚਿੱਠੀ ਲਿਖ ਦੇ, ਮੈਂ ਚਰਨ ਨੂੰ ਦੇਣੀ ਆ। ਜੂਤ ਬਹੁਤ ਫਿਰੂ, ਸਮਝ ਆ ਗਈ, ਨਲੀ ਪੁੰਝ ਨਹੀਂ ਆਉਂਦੀ,
ਆਇਆ ਵੱਡਾ ਮਿਰਜਾ ਇਹ ਤੇ ਨਾਲੇ ਜੇ ਇਸ ਵਾਰੀ ਨੰਬਰ ਠੀਕ ਨਾ ਨਾ ਵੇਖੇ ਮੈਂ ਤੇਰੀ ਢਿਮਰੀ ਕੱਸਦਾ ਲੈ ਜੀ ਵਾਲੀ ਚਾਹ ਪੈ ਜੀ ਨਹੀਂ ਮੁੱਕਦੇ ਆਪਾਂ ਜੀ ਤੁਸੀਂ ਪੀਓ ਮੈਂ ਜਮਾਤ ਲਾਉਣੀ ਹੈ ਜੀ ਮਰਜੀ ਉਹ ਪੀਟੀ ਆਪਣੇ ਬਣਾਲਾ ਧਰ ਪਤੀਲੀ ਚਾਹ ਦੀ ਸੁਲਾ ਦਾ ਮੁੱਲੀ ਓਏ ਭਰਾ ਕਿੱਥੇ ਤੇਰਾ ਉਹ ਤਾਂ ਬਾਹਰੋਂ ਚਲੇ ਗਿਆ ਅੱਛਾ ਮੇਰਾ ਸਮਾਨ ਹੈਗਾ ਡਾਕਟਰ ਸਮਾਨ ਕਿੱਥੇ ਹੈ ਹੈਨੀ ਸਮਾਨ ਸਮੂਨ ਤੇਰਾ ਉਹਦਾ ਤਾਂ ਵਿਆਹ ਹੋ ਗਿਆ ਉਹ ਤੈਨੂੰ ਬੁੱਧੂ ਬਣਾਉਂਦਾ ਉਹਦਾ ਗਿਆ ਭਾਬੀ ਨੇ ਚੂੜੀਆਂ ਚੜਾਉਣ ਬਾਹਰਲੇ ਬਾਬੇ ਦੀ ਸੌ ਕੁਛ ਵੀ ਨੀ ਸਾਡੇ ਚ ਯਾਰ ਇੱਥੇ ਸੋਨੇ ਵੀ ਅੱਡ ਵੱਡਾ ਸਾਬਣ ਵੱਜੂਗੀ ਯਾਰ ਵੱਜੂਗੀ ਯਾਰ ਤੈਨੂੰ ਬਾਹਲੀ ਸੋਹਣੀ ਲੱਗੀ ਸੀ ਨਾ ਹੁਣ ਪਤਾ ਲੱਗਾ ਮੈਨੂੰ ਸੱਚੀ ਸੱਚੀ ਝੂਠ ਨੀ ਬੋਲਦਾ ਉਹ ਪਲੰਘ ਤੇ ਸੌਂਦੀ ਮੈਂ ਮੰਜੇ ਤੇ ਸੌਂਦਾ ਯਾਰ ਸਾਰੀ ਰਾਤ ਤੇ ਯਾਰ ਮੈਂ ਚਿੱਠੀਆਂ ਪੜ ਪੜ ਲੰਘਾਉਂਦਾ ਤੇਰੀਆਂ ਯਾਰ ਮੇਰੀ ਤਾਂ ਕਿਸੇ ਨੇ ਸੁਣੀਆਂ ਹੀ ਨਹੀਂ ਮੈਨੂੰ ਤਾਂ ਮਜਬੂਰੀ ਚ ਟੰਗ ਤਾ ਉਹਨਾਂ ਨੇ ਤਾਂ ਫਿਕਰ ਨਾ ਕਰ ਆਪਾਂ ਗੁਪਤ ਵਿਆਹ ਕਰਾ ਲਾਂਗੇ ਗੁਪਤ ਰੋਗ ਹੁੰਦੇ ਗੁਪਤ ਵਿਆਹ ਨਹੀਂ ਹੁੰਦੇ ਤੇਰੇ ਤੇ ਵਿਸ਼ਵਾਸ ਤਾਂ ਪੁੱਗ ਕੇ ਆ ਪਰ ਆਹ ਗੱਲ ਮੈਂ ਉਹਦੇ ਮੂੰਹੋਂ ਸੁਣਨੀ ਆ ਜੇ ਤੂੰ ਮੈਨੂੰ ਧੋਖਾ ਦਿੱਤਾ ਹੋਇਆ ਨਾ ਸਰਦਾਰਾ ਮੇਰਾ ਮਰੀ ਦਾ ਮੂੰਹ ਦੇਖੇਗਾ ਕਲੀ ਜੋਟਾ ਖੇਡਦਾ ਏ ਰੱਬ ਸਾਡੇ ਨਾਲ ਹਾੜਾ ਜੋਟਾਈ ਹੋਵੇ ਦਿਲ ਵਿੱਚ ਹੋਵੇ ਜੋਟਾ ਖੇਡਦਾ ਏ ਰੱਬ ਸਾਡੇ ਨਾਲ ਹਾੜਾ ਜੋਟਾਈ ਹੋਵੇ ਦਿਲ ਵਿੱਚ ਹੋਵੇ ਉਹਦੇ ਪਿਆਰ ਮੇਰੇ ਲਈ ਮਾੜਾ ਮੋਟਾਈ ਹੋਵੇ ਬੈਠੀਆਂ ਸਵਾ ਮਨ ਪੱਕੀ ਵੇ ਮੈਂ ਆਸ ਰੱਖੀ ਬੈਠੀਆਂ ਪਿਆਰ ਵਾਲਾ ਸਿੱਕਾ ਚੋਲੀ ਪਾਲੇ ਮੁੰਡਿਆ ਪਾਲੇ ਮੁੰਡਿਆ ਭਾਵੇਂ ਖੋਟਾਈ ਹੋਵੇ ਗਲੀ ਜੋਟਾ ਖੇਡਦਾ ਏ ਰੱਬ ਸਾਡੇ ਨਾਲ ਮਾੜਾ ਜੋਟਾਈ ਹੋਵੇ ਦਿਲ ਵਿੱਚ ਹੋਵੇ
ਨਾਲ ਮਾੜਾ ਜੁਟਾਈ ਹੋਵੇ ਦਿਲ ਵਿੱਚ ਹੋਵੇ ਉਹਦੇ ਪਿਆਰ ਮੇਰੇ ਲਈ ਮਾੜਾ ਮੋਟਾਈ ਹੋਵੇ ਕਲੀ ਜੋਟਾ ਖੇਡਦਾ ਏ ਰੱਬ ਸਾਡੇ ਨਾਲ ਮਾੜਾ ਜੁਟਾਈ ਹੋਵੇ ਦਿਲ ਵਿੱਚ ਹੋਵੇ ਉਹਦੇ ਪਿਆਰ ਮੇਰੇ ਲਈ ਮਾੜਾ ਮੋਟਾਈ ਹੋਵੇ ਕਲੀ ਜੋਟਾ ਖੇਡ ਸਾਡੇ ਨਾਲ ਮਾੜਾ ਜੁਟਾਈ ਹੋਵੇ ਦਿਲ ਵਿੱਚ ਹੋਵੇ ਉਹਦੇ ਪਿਆਰ ਮੇਰੇ ਲਈ ਮਾੜਾ ਮੋਟਾਈ ਹੋਵੇ ਪਹਿਲਾਂ ਤੂੰ ਪੀ ਬਸ ਅੱਜ ਇੱਕ ਘੁੱਟ ਤੂੰ ਇੱਕ ਘੁੱਟ ਮੈਂ ਤੇਰੇ ਨਾਲ ਇੱਕ ਗੱਲ ਕਰਨੀ ਆ ਇੱਕ ਗੱਲ ਕਿਉਂ ਤੂੰ ਸੌ ਗੱਲ ਨਾ ਕਰ ਤੇਰੀ ਉਹ ਜਿਹੜੀ ਪਹਿਲਾਂ ਵਾਲੀ ਨਨਾਣ ਸੀ ਨਾ ਜਿਹੜੀ ਤੈਨੂੰ ਵੇਖਣ ਆਈ ਸੀ ਹਾਂ ਉਹ ਚੰਟ ਜੀ ਹਾਂ ਉਹਦੀ ਤੇ ਮੇਰੀ ਗੱਲਬਾਤ ਆ ਹੁਣ ਦੀ ਨੀ ਵਿਆਹ ਤੋਂ ਪਹਿਲਾਂ ਦੀ ਆ ਮੈਂ ਤਾਂ ਵਿਆਹ ਵੀ ਇਸੇ ਕਰਕੇ ਗਿਆ ਸੀ ਵੀ ਉਹਦੇ ਘਰਦਿਆਂ ਦੇ ਨਜ਼ਰਾਂ ਚ ਆਵਾਂ ਪਰ ਪੰਗਾ ਪੈ ਗਿਆ ਮੈਂ ਤੇਰੀ ਬੇਬੇ ਦੀ ਨਜ਼ਰ ਚ ਆ ਗਿਆ ਮੇਰੀ ਕਿਸੇ ਨੇ ਸੁਣੀ ਨੀ ਉੱਥੇ ਮੈਨੂੰ ਡਰ ਸੀ ਪਰ ਹੁਣ ਸਾਹਿਬ ਨੂੰ ਮੇਰੇ ਵਿਆਹ ਬਾਰੇ ਪਤਾ ਲੱਗ ਗਿਆ ਮੈਨੂੰ ਦੱਸਿਆ ਵੀ ਸਾਡੇ ਚ ਕੁਛ ਨੀ ਵੀ ਅਸੀਂ ਦੋਨੇ ਮਜਬੂਰੀ ਚ ਫਸ ਗਏ ਨਾਲੇ ਤੂੰ ਤਾਂ ਮੈਨੂੰ ਸ਼ੁਰੂ ਤੋਂ ਪਸੰਦ ਨੀ ਕਰਦੇ ਆਪਣੀ ਤੇ ਸਾਰੀ ਉਮਰ ਲੜਦਿਆਂ ਦੀ ਲੰਘੀ ਆ ਸਾਵਨ ਨੇ ਮੈਨੂੰ ਕਿਹਾ ਵੀ ਮੈਂ ਇਹ ਗੱਲ ਤੇਰੇ ਮੂੰਹ ਸੁਣੀ ਆ ਵੀ ਸਾਡੇ ਚ ਕੋਈ ਸੰਬੰਧ ਨਹੀਂ ਕੋਈ ਨਾ ਮੈਨੂੰ ਕਹਿ ਦੂੰਗੀ ਤੂੰ ਮੇਰੀ ਇੱਜ਼ਤ ਲਈ ਇੰਨਾ ਕੁਛ ਕੀਤਾ ਮੈਂ ਤੇਰੇ ਲਈ ਇੰਨਾ ਕੁ ਤਾਂ ਕਰ ਹੀ ਸਕਦੀ ਹਾਂ ਨਹੀਂ ਮੈਂ ਤਾਂ ਭੁੱਲ ਹੀ ਗਈ ਸੀ ਮੈਂ ਜੂਠਾ ਨਹੀਂ ਪੀਂਦੀ ਮੈਂ ਆਪਣੀ ਲਈ ਹੋਰ ਲਿਆਉਂਦੀ ਹਾਂ ਕੁਛ ਨੀ ਮੈਨੂੰ ਜਿਹਦੀ ਮਰਜ਼ੀ ਸੌ ਲੱਗੇ ਸਾਡੇ ਚ ਕੁਛ ਨੀ ਨਾ ਤੇਰੇ ਘਰ ਦੇ ਦਾਜ ਮੰਗਦੇ ਨਾ ਜੇ ਆਪਾਂ ਇੱਥੇ ਆ ਖੜਦੇ ਮੈਨੂੰ ਪਤਾ ਤੇਰੇ ਭਰਾ ਨਾਲ ਗੱਲ ਉਹਨੂੰ ਛੱਡ ਉਹਦਾ ਤਾਂ ਵਧੀਆ ਘਰ ਵਿਆਹ ਹੋ ਗਿਆ ਬਹੁਤ ਚੰਗੀ ਹੈ ਮੇਰੀ ਭਾਬੀ
ਉਹ ਕੌਣ ਆ ਬਾਈ? ਭਾਬੀ ਅਦਰੀ। ਕਿਹੜੀ, ਜਾਮਣੀ ਕੇ ਗੁਲਾਬੀ? ਉਹੀ ਫੈਸਲਾ ਹੋ ਰਿਹਾ। ਦੋਨੇ ਹੀ ਸੋਹਣੀਆਂ ਨੇ। ਐ ਕਰ, ਜਿਹੜੀ ਤੂੰ ਰੱਖਣੀ ਆ ਰੱਖ ਲਾ, ਦੂਜੀ ਮੈਨੂੰ ਦਵਾ ਦੇ। ਉਤਰ ਜਾ ਬਈ, ਖੇਤ ਮੇਰਾ ਇਹ। ਕੌਣ ਹੈ? ਓ ਜੀ, ਨਾਂ ਤਾਂ ਮੇਰਾ ਵਰਿੰਦਰ ਹੈ। ਪਿੰਡ ਵਾਲੇ ਮੈਨੂੰ ਵੱਡਾ ਸੂਬੇਦਾਰ ਛੱਡਿਆ ਨੂੰ। ਹੋ ਗਈ ਗੱਲ, ਆ ਗਿਆ ਜੀ ਕਹੀਂ ਤੈਨੂੰ। ਕੱਲ ਮਿਲਦੇ ਆ ਫਿਰ, ਅਸੀਂ ਘਰੇ ਦੱਸ ਕੇ ਨਹੀਂ ਆਏ, ਚਲੀਏ। ਫੈਸਲਾ ਮਨਜ਼ੂਰ ਹੈ ਬਾਈ, ਮੈਨੂੰ ਤਾਂ ਹੱਕ ਮਿਲ ਗਈ ਵੀ ਚੱਲ ਜੂ। ਪਤੰਦਰਾ ਤਰੀਕਾ ਤਾਂ ਦੱਸ ਜਾਂਦਾ, ਆਪ ਤਾਂ ਦੋ ਦੋ ਲਈ ਫਿਰਦਾ, ਸਾਨੂੰ ਇੱਕ ਨਹੀਂ ਜੁੜਦੀ। ਕੱਲ ਨੂੰ ਆਏਗਾ ਮਿਲਣ? ਆਜੂਗਾ। ਠੀਕ ਰਹਿੰਦੀ ਹੈ? ਦੱਸੋ ਬਾਬਾ ਭੈਣੇ, ਤੇਰੀ ਵੋਟੀ ਠੀਕ ਰਹਿੰਦੀ ਹੈ? ਠੀਕ ਰਹਿੰਦੀ ਹੈ ਭਾਈ। ਚੱਲ ਕੋਈ ਨੀ ਭਾਈ, ਵੱਡਾ ਮਹਾਰਾਜ ਕਰੂਗਾ ਢਿੱਲੀ। ਬੈਠੀ ਸੀ, ਸੁੱਖ ਨਾਲ 3 ਮਹੀਨੇ ਹੋ ਗਏ ਵਿਆਹ ਹੋਏ, ਹੁਣ ਤੱਕ ਤਾਂ ਵੱਡੇ ਮਹਾਰਾਜ ਨੇ ਕਰੀ ਦੇਣੀ ਸੀ ਢਿੱਲੀ। ਹੋਟ ਨਿਆਣੇ ਪਤਾ ਨੀ ਕੀ ਕਰਦੇ ਰਹਿੰਦੇ ਨੇ। ਇਹਦੇ ਤੇ ਚੱਲ। ਹਾਂ ਚੱਕ, ਮੇਰੇ ਕੋ ਕੱਲਾ ਚਿੜੀ ਆ, ਤੇਰੇ ਕੋ ਹੈ ਨੀ। ਬਣ ਗਈ ਤੂੰ ਭਾਬੀ, ਲੈ ਫੜ ਵੰਡ। ਲੈ ਮੈਂ ਵੰਡਦਾ। ਨਹੀਂ ਮੈਂ ਵੰਡੂਗੀ, ਮੈਂ ਛੇਤੀ ਵੰਡ ਦੂੰਗਾ। ਮੰਨੀ ਦਿੰਦੀ ਗੱਲ, ਤੂੰ ਵਧੀਆ ਬੱਤੀ ਨਹੀਂ ਵੰਡਣਾ, ਮੈਂ ਵੰਡੂਗੀ। ਉਹ ਮੈਨੂੰ ਪੜਾਵੇ, ਮੰਨੀ ਦਿੰਦੀ ਗੱਲ। ਵਧੀਆ ਬੱਤੀ ਨਹੀਂ ਵੰਡਣਾ, ਮੈਂ ਵੰਡੂਗੀ। ਖੇਡ ਲਾਂਗੇ ਫਿਰ, ਛੇਤੀ ਸੌਂ ਜਾਾਂਗੇ। 2 ਮਿੰਟ ਚ ਵੰਡ ਦੇਣਾ, ਪੜਾ ਉਰੇ। ਨਹੀਂ ਮੈਂ ਵੰਡੂਗੀ। ਸ਼ੁਕਰ ਹੈ ਵੱਡੇ ਮਹਾਰਾਜ ਦਾ, ਮੁੰਡਾ ਅੱਜ ਨਹੀਂ ਸੁੱਤਾ ਪਿਆ। ਲੈ ਬੇਬੇ। ਕੁੜੇ, ਤੇਰੀਆਂ ਚੂੜੀਆਂ ਪੂਰੀਆਂ ਨੇ? ਹਾਂਜੀ ਬੇਬੇ। ਇੱਕ ਵੀ ਨਹੀਂ ਟੁੱਟੀ? ਨਹੀਂ। ਬੇ ਨਿੱਕੇ ਪੁੱਤ, ਤੂੰ ਦਿਨੇ ਹੀ ਸੁੱਤਾ ਪਿਆ ਹੈ, ਰਾਤ ਨੀਂਦ ਨਹੀਂ ਆਈ ਤੈਨੂੰ? ਕਿੱਥੇ ਬੇਬੇ, ਰਾਤੀ ਮੈਨੂੰ ਸੱਤ ਵਾਰੀ ਭਾਬੀ ਬਣਾਇਆ, ਇਹਨੇ ਬਥੇਰੇ ਪੱਤੇ ਸਿੱਟੇ, ਪੁੱਤ ਤੇਰੇ ਦੇ ਮੋੜ ਤੇ ਹੀ ਮੋੜ। ਫੋਟ ਮੁੰਡਾ ਤਾਂ ਮੇਰਾ ਜਵੇਂ ਸ਼ੱਦਾ ਹੈ, ਇਹਨੂੰ ਦੁਨੀਆਦਾਰੀ ਦਾ ਪਤਾ ਹੀ ਨਹੀਂ। ਵੱਡਾ ਮਹਾਰਾਜ ਵਿਚਾਰਾ ਕੀ ਕਰ ਲੂ ਬੇਬੇ। ਹਾਂ ਮੱਥਾ ਟੇਕਦਾ ਬੇਬੇ, ਆ ਲੈ ਮੂੰਹ ਮਿੱਠਾ ਕਰ। ਇਹ ਕਾ ਦੇਵੇ ਬੇਬੇ, ਤੇਰੀ ਨੂੰਹ ਦੇ ਰਾਤੀ ਚੌਥਾ ਮੁੰਡਾ ਹੋਇਆ ਹੈ, ਸੁੱਖ ਨਾਲ 2 ਜੋੜੀਆਂ ਬਣ ਗਈਆਂ। ਵਧਾਈਆਂ ਵੇ ਬੇ ਮਹਿੰਗੇ। ਹਾਂ ਸਾਡਾ ਜਵਾਕ ਤਾਂ ਬਾਹਲਾ ਹੀ ਨਿਆਣਾ, ਇਹਨੂੰ ਦੁਨੀਆਦਾਰੀ ਸਿਖਾ। ਬੇਬੇ ਮੈਨੂੰ ਤਾਂ ਪਹਿਲਾਂ ਹੀ ਪਤਾ ਸੀ, ਤੁਸੀਂ ਪਾਣੀ ਚ ਮਧਾਣੀ ਤਾਂ ਪਾਈ ਜਾਂਦੇ ਹੋ, ਨਿਕਲਣਾ ਵਿੱਚੋਂ ਕੁਛ ਵੀ ਨਹੀਂ। ਭੌਂਕ, ਜਿਹੜਾ ਤੈਨੂੰ ਕੰਮ ਕਹਿਣ ਉਹ ਕਰ। ਠੀਕ ਹੈ, ਮੈਂ ਕੋਸ਼ਿਸ਼ ਕਰਦਾ ਬੀਬੀ।
ਮਾਨੋ ਮੰਗਣਾ। ਭਾਈ ਤੂੰ ਫਿਕਰ ਨਾ ਕਰ ਭਾਈ, ਜੋ ਕੁਜਰਤ ਨੇ ਬਣਾਇਆ ਉਹਦੇ ਨਾ ਕੌਡੀਆਂ ਫਾਡੀਆਂ ਨਿਕਲਣੀਆਂ ਚਾਹੀਦੀਆਂ। ਹੁਣ ਤੂੰ ਦੇਖ, ਚੰਦ ਰਾਤ ਨੂੰ ਚੜਿਆ ਸੌਂਦਾ ਨਾ, ਹੁਣ ਕੀ ਫਾਇਦਾ ਬੰਦਾ ਬੰਦੇ ਚ ਟੱਕਰਾਂ ਮਾਰਦਾ ਫਿਰੇ। ਇਹ ਤਾਂ ਫਿਰ ਕੁਜਰਤ ਨਾਲ ਟਿੱਚਰ ਹੋਈ ਨਾ। ਬਾਕੀ ਤੂੰ ਚਿੰਤਾ ਨਾ ਕਰ, ਲੁਧਿਆਣੇ ਬੱਸ ਅੱਡੇ ਸਾਹਮਣੇ ਜੋਗੀ ਦਵਾਖਾਨਾ ਆ, ਮੈਂ ਤੈਨੂੰ ਲੈ ਕੇ ਚੱਲੂ ਉਹਦੇ ਕੋਲ, ਤੂੰ ਜਮਾਂ ਠੀਕ ਹੋ ਜਾਣਾ, ਫਿਕਰ ਨਾ ਕਰ। ਖੁੱਲ ਕੇ ਦੱਸ ਕੀ ਗੱਲ ਭਾਈ, ਤੇਰਾ ਜਿੱਦਾਂ ਸਰਦਾ ਸਾਰ, ਦੱਸ ਕੀ ਗੱਲ। ਮੈਂ ਆਪੇ ਕਿਉਂ ਦੂਜੀ ਵਾਰੀ ਫਸ ਗਿਆ ਇਹਨਾਂ ਦੇ। ਉਹ ਮੰਗਲਾ ਜਾਨ ਬਚਾਓ ਆਪਣੀ, ਤੈਨੂੰ ਨਾ ਕਿਤੇ ਜੋਗੀ ਦੇ ਜਾਣਾ ਪੈ ਜਾਏ, ਬੁੜੀ ਜਵਾਕ ਭਾਲਦੀ ਹੈ ਇਹਦੇ ਤੋਂ, ਇਹ ਬੰਦੇ ਭਾਲਦਾ ਫਿਰਦਾ। ਭਾਜੋ ਏ ਮੰਗਲਾ ਭਾਜਾ। ਸੁਰਖੀ ਹੈਗੀ ਪੁੱਤ? ਹਾਂ ਹੈਗੀ ਬੇਬੇ। ਸੁਰਖੀ ਲਾ ਲੈ, ਨਾਲ ਪਾਊਡਰ ਵੀ ਲਾ ਲਈ। ਚੰਗਾ ਸਹੇਲੀਏ, ਬਾਹਰ ਸੌ ਵਾਰੀ ਸੰਗੀਏ, ਧੀ ਪੁੱਤ ਚੰਗਾ ਲੱਗਦਾ, ਜਿਵੇਂ ਰਾਤ ਨੂੰ ਸੌਣ ਵੇਲੇ ਬਿੱਲੀ ਦੇ ਡਰ ਤੋਂ ਦੁੱਧ ਦਾ ਡੋਲੂ ਟੰਗਦੀ ਹੈ ਨਾ ਕਿੱਲੀ ਤੇ, ਸੰਗ ਵੀ ਨਾਲ ਹੀ ਲਾ ਕੇ ਟੰਗਦੀ। ਭਲਾ ਆਪਦੇ ਬੰਦੇ ਤੋਂ ਕਾਹਦੀ ਸੰਗ। ਨਾਲੇ ਪੁੱਤ ਜ਼ਰੂਰੀ ਨਹੀਂ ਬੰਦਿਆਂ ਦੇ ਮਗਰ ਲੱਗੋ, ਕਦੇ ਆਪਦੇ ਜੀ ਦੀ ਵੀ ਕਰਨੀ ਚਾਹੀਦੀ ਹੈ। ਕੁੜੇ, ਮੈਂ ਜਿਹੜੀ ਗੱਲ ਤੈਨੂੰ ਕਹਿਣੀ ਆ ਉਹ ਸਮਝਦੀ ਹੈ ਕਿ ਨਹੀਂ? ਹਾਂ ਬੇਬੇ। ਠੀਕ ਹੈ ਫਿਰ, ਕੱਲ ਤੜਕੇ ਮੈਨੂੰ ਤੇਰੀਆਂ ਚੂੜੀਆਂ ਟੁੱਟੀਆਂ ਚਾਹੀਦੀਆਂ, ਬਸ, ਨਹੀਂ ਤਾਂ ਫਿਰ ਮੈਂ ਨੀ ਤੇਰੇ ਨਾਲ ਬੋਲਣਾ, ਸਮਝ ਗਈ? ਕੀ ਹੋ ਗਿਆ ਮੇਰੇ ਪੁੱਤ ਨੂੰ? ਬੀਬੀ ਨੇ ਮਾਰਿਆ। ਕੋਈ ਨੀ, ਮੈਂ ਕੁੱਟੂਗੀ ਉਹ ਸੜੀ ਜੀ ਨੂੰ। ਤੂੰ ਨਾ ਚੁੱਪ ਕਰ ਜਾ, ਮੇਰੇ ਪੁੱਤ ਨੂੰ ਉਹਨੇ ਮਾਰਿਆ, ਤੂੰ ਅੱਜ ਮੇਰੇ ਨਾਲ ਸੌਂਗਾ ਨਾ? ਨਹੀਂ, ਮੈਂ ਭਾਬੀ ਨਾਲ ਸੌਂਗਾ। ਨਾ ਪੁੱਤ, ਮੈਂ ਤੈਨੂੰ ਰਾਤ ਨੂੰ ਬਾਤਾਂ ਸੁਣਾਉਂਗੀ। ਮੈਂ ਭਾਬੀ ਨਾਲ ਹੀ ਸੌਂਗਾ, ਮੈਂ ਭਾਬੀ ਨਾਲ ਹੀ ਸੌਂਗਾ। ਲੈ, ਇਹ ਵੀ ਕਸਰ ਰਹਿ ਗਈ। ਲੈ ਦੇਖ ਲੈ, ਆ ਜਾ ਪੁੱਤ, ਮੈਂ ਤਾਂ ਭਾਬੀ ਨਾਲ ਸੌਂਗਾ। ਕੋਈ ਨੀ ਬੇਬੇ, ਪੈ ਜਾਣ ਦੇ ਇੱਥੇ। ਆ ਜਾ, ਤੈਨੂੰ ਨਿੱਕਾ ਜਿਹਾ ਭਤੀਜਾ ਨੀ ਚਾਹੀਦਾ? ਉਹ ਕਿੱਥੋਂ ਆਊਗਾ? ਰੱਬ ਨਾ ਛੱਤ ਪਾੜ ਕੇ ਤੇਰੀ ਭਾਬੀ ਨਾਲ ਸਵਾਜੂਗਾ। ਮੈਂ ਵੀ ਦੇਖੂਗਾ। ਬੇ ਤੂੰ ਫੇਰ ਦੇਖ ਲਈ, ਆ ਜਾ। ਓ ਬੇਬੇ ਮੈਂ ਵੇਖਣਾ। ਆ ਜਾ ਹੁਣ, ਉਸੇ ਕਿ ਨਹੀਂ ਚੱਲ ਜਾਣਾ, ਮੈਂ ਨਹੀਂ ਜਾਣਾ ਭਾਬੀ ਨਾਲ ਸੌਣਾ। ਬੇਬੇ ਮੈਂ ਕਿੱਥੋਂ ਆਇਆ ਸੀ? ਮੈਨੂੰ ਨੀ ਪਤਾ, ਮੈਂ ਫਿਰ ਬਾਪੂ ਨੂੰ ਪੁੱਛ ਲੂੰਗਾ। ਤੂੰ ਪੈ ਜਾ ਚੁੱਪ ਕਰਕੇ, ਬਾਪੂ ਨੂੰ ਵੀ ਨੀ ਪਤਾ। ਬੇ ਮੁੰਡਿਆ, ਕਿਤੇ ਠੇਡਾ ਨਾ ਖਾ ਲਈ। ਓਏ ਆ ਜਾ ਮੇਰਾ ਪੁੱਤ, ਆ ਜਾ ਜਾ ਇੱਥੇ ਸਮਝਾ, ਹੈ ਸਰਾਣੇ ਰੱਖ ਲੈ। ਬਾਪੂ, ਹੈਂ? ਮੈਂ ਕਿੱਥੋਂ ਆਇਆ ਸੀ? ਨਵੀਂ ਗੱਲ ਕੱਢ ਮਾਰੂ, ਸਦਾਈ ਕਿਸੇ ਥਾਂ ਦਾ, ਇਹ ਕੋਈ ਸਵਾਲ ਪੁੱਛਣ ਵਾਲਾ? ਪਤਾ ਤੂੰ ਚੱਲ। ਕਿਉਂ ਪੁੱਛ ਲਿਆ ਤੇ ਆਪੂ ਨੂੰ ਹੁਣ ਸਾਰੇ ਚੁੱਪ ਕਰਕੇ? ਅਜਰਾ, ਬਈ
सच्चे दिल दिया जड़िया मुरादा होंदिया ना रब आपे पूरिया करदा। अपने निके दे न्याणा नहीं हैगा, अपा करांगे ओदा दूजा व्याह। अच्छा, सारा पिंड टिचरां करदा सी भई लवा लिया सदीक, लवा लिया सदीक। हुण निके दे व्याह ते गुरे बुढ़े दा दित्ता वचन पुगू पुगूगा ते सदीक दा खड़ा लगू ही लगू लगूगा। यारा तू मेरी भैन की गल हुणी कर। मेरी गल सुन। मैं तेरिया बहुत सुन लिया, हुण तू अंदर ना आई। बुढ़ी ना गल करके ही आई। छड़ दे मैनू। रस्सा किथे रखा मैनू ये दस्स दे। मैनू फाहा ले लैंदे फेर तू करा ले दूजा ब्याह। बेबे ना कर, तेरा नहीं जी करदा जवाक खड़ा नू। थे जाने जे तू कुड़ी हुंदा तेनु ब्याह के दफा कर दी किसे पासे। मैं मरना बस अज मैं मर। बेबे बेबे मेरी गल ता सुन। बेबे ना कर। बेबे खड़ जा। ओए कर लैण दे पतंदरा, पहली बारी ता चज दा काम करन लगी है। ए दुश्मना मेरे भोंग ते खावल वाली सदीक दा, फेर भोंग दा फिर नाजर वांगू करो करी, फिर तेनु पता लगूगा। बे मर जाने दस दे किथे रसा। मैं मरना। पक्का मरना? पक्का। ला भाई आज तेरे बापू दी लगी टाली कम आ। बापू ओ बापू रस्सा चाहिदा सी। ओ ले जी यार, रुक जा माड़ा जा, आ साडा जरूरी कम हो लैण दे। बेबे बंदा कम अबे माड़ा उत्ते आ। अबे की ठीक है तेरी धावण वास्ते। ए बीबी कमली हुई है अब तेरी टूमा का की करिए, जान तो पहला मर जांदी, बाद जा आपस लड़दे फिरांगे सी। उठ जा इत्थों। ਹੁਣੇ ਨਾ ਤੇਰੇ ਤੈਨੂੰ ਮੇਰਾ ਨੀ ਹਾਰ। ਬੇਬੇ ਤੂੰ ਇਧਰ ਆ ਉੱਪਰ ਮਾੜਾ ਜਿਹਾ ਕਰਾਂ। ਚੱਲ ਭਾਬੀ ਕਰ ਵਾਟ ਨੇੜੇ, ਨਾਲੇ ਮੇਰੇ ਘਰ ਵਾਲੀ ਨੂੰ ਸਨੇਹਾ ਦੇ ਦੀ ਬਿਨਾ ਡਰ ਤਕੜਾ। ਹਾਂ ਬੇਬੇ ਨੂੰ ਰੱਖ ਦੇ। ਬੇਬੇ ਮੇਰੀ ਗੱਲ ਤਾਂ ਸੁਣ। ਬੇਬੇ ਬਸ ਕਰ ਸਹਿਲੀਏ, ਅੱਜ ਜਿਹੜਾ ਚਾਹੋ ਤੇ ਜਿਹੜਾ ਕੋਈ ਜਾਂਦਾ ਨਾ ਜਾਣ ਦੇ। ਤੈਨੂੰ ਦਿੰਦੀ ਆ ਮੈਂ ਟੁਮਾ ਤੇ ਤੇਰਾ ਕਰਾਉਣੀ ਆ ਮੈਂ ਦੂਜਾ ਵਿਆਹ। ਬੁੱਟਿਆ ਉਹਨੇ ਕਿ ਬੀਬੀ ਮੈਨੂੰ ਨਾ ਮਾਰੀ। ਮੈਂ ਕਿਹਾ ਤੂੰ ਬਣਿਆ ਮੇਰੇ ਕੋਲ ਜਦੋਂ ਦੇਖੋ ਉੱਠੀਆਂ ਪੱਟੀਆਂ ਪੜਾਉਂਦਾ ਰਹਿੰਦਾ ਮੈਨੂੰ। ਬਜੇ ਤੂੰ ਸਾਨੂੰ ਦੋਹਾਂ ਜੀਆਂ ਨੂੰ ਲੜਾਉਣਾ ਚਾਹੁੰਦਾ ਤੂੰ? ਖਬਰਦਾਰ ਜੇ ਮੇਰੇ ਘਰੇ ਮੁੜ ਕੇ ਵੜਿਆ ਤਾਂ। ਬੋਲ ਹੁਣ ਨਾ, ਮੂੰਹ ਚ ਘੁੰਗਣੀਆਂ ਪੈ ਗਈਆਂ ਤੇਰੇ। ਝਾਕਦਾ ਸੂਈ ਕੁੱਤੀਆਂ ਨੂੰ। ਤੂੰ ਹੁਣ ਦੋਧ ਵਾਲੀ ਤਨ ਕੋਲ ਬਣੀ ਫਿਰਦੀ ਆ। ਆ ਜੇ ਤੇਰੀ ਮਾਂ ਚੱਲ ਗਈ ਨਾ, ਤੈਨੂੰ ਸੱਚੀ ਬੁੱਝ ਬੰਸੀ ਹੋਜੂ, ਫਿਰ ਮੈਂ ਰੰਡੇ ਪੈ ਕੇ ਮੈਂ ਕੱਟੂ। ਬੇਬੇ ਗੱਲ ਆਖਾਂ ਗੁੱਸਾ ਤਾਂ ਨਹੀਂ ਕਰੇਂਗੀ? ਮੇਰਾ ਨਾ ਜਵਾਕਾਂ ਦੇ ਪੋਤੜੇ ਤੋਂ ਉਹਨੂੰ ਬਹੁਤ ਜੀ ਕਰਦਾ। ਸਾਰੇ ਮੰਨ ਗਿਆ, ਤੂੰ ਵੀ ਮੰਨ ਜਾ। ਕੀ ਮੰਨ ਜਾ? ਕੋਈ ਜ਼ਰੂਰੀ ਤਾਂ ਨਹੀਂ ਤੇਰੇ ਚ ਕਮੀ ਹੈ, ਇਹਦੇ ਚ ਵੀ ਹੋ ਸਕਦੀ ਹੈ। ਨਹੀਂ ਬੇਬੇ, ਕਮੀ ਮੇਰੇ ਚ ਹੈ। ਨਹੀਂ ਕੋਈ ਛੱਤ ਤਾਂ ਨਹੀਂ ਡਿੱਗ ਪਈ? ਆਪਾਂ ਡਾਕਟਰ ਨੂੰ ਦਿਖਾ ਦਿਆਂਗੇ। ਬੇਬੇ ਆਪਾਂ ਕਿਉਂ ਘਰ ਪੱਟਣਾ? ਲੋਕ 100 ਗੱਲਾਂ ਕਰਨਗੇ। ਬੇਬੇ ਮੈਨੂੰ ਨਹੀਂ ਪਤਾ, ਤੈਨੂੰ ਮੇਰੀ ਸੌ, ਤੂੰ ਬਸ ਹਾਂ ਕਰ ਦੇ। ਵੇਖ ਲੈ ਬੇਬੇ, ਹੁਣ ਤੈਨੂੰ ਸੌ ਵੀ ਖਾ ਲਈ ਆ। ਨਾਲ ਬੇਬੇ ਤੂੰ ਤਾਂ ਗੁੱਸਾ ਐ ਕਰੀ ਜਾਨੀ ਆ ਜਿਵੇਂ ਮੈਂ ਨੀ ਬਾਪੂ ਦੂਜੀ ਲਿਆਉਣ ਲੱਗਾ ਹੁੰਦਾ। ਚੁੱਪ ਕੀਤੀ ਐ? ਜੇ ਤਾਂ ਮੈਂ ਹੋਵਾਂ ਨਾ ਤਾਂ ਦੁਸ਼ਮਣ ਤਾਂ ਕੀ ਲਿਆਵੇ ਦੂਜੀ? ਪਹਿਲਾਂ ਮੈਂ ਇਸ ਘਰ ਚ ਲਿਆਵਾਂ ਦੂਜਾ ਤੇ ਨਿਆਣਿਆਂ ਦੀ ਲਾ ਦਿਆਂ ਡਾਰ ਤੇ ਕਿੱਲਾ ਕਿੱਲਾ ਵੰਡ ਦੇ ਜ਼ਮੀਨ, ਫੇਰ ਪਤਾ ਲੱਗਿਆ ਉਸ ਨੂੰ ਜੈ ਵੱਡੇ ਨੇ ਪਤਾ ਨੀ ਕੀ ਗਿੱਦੜ ਸਿੰਘ ਦੀ ਸੁਧਾਈ ਆ ਕੁੜੀ ਨੂੰ, ਜਿਹੜੀ ਇਹ ਵੀ ਇਹਦੇ ਮਗਰ ਲੱਗੀ ਐ। ਗੱਲ ਸੁਣ ਲੈ ਮੁੰਡਿਆ, ਜੇ ਦੂਜੀ ਆ ਗਈ ਨਾ ਮੈਂ ਉਹਦੇ ਨਾਲ ਭੋਰਾ ਨੀ ਵਰਤਣਾ,
ਨਾਲ ਮੇਰੇ ਕੋਲ ਹੈ ਨੀ ਗਹਿਣੇ ਕੱਟਾ ਉਹਦੇ ਵਾਸਤੇ। ਜੇ ਕੁੜੀਏ ਤੂੰ ਆਪਣੇ ਚੋਂ ਦਿੱਤਾ ਨਾ ਤਾਂ ਹਿਸਾਬ ਲਾ ਲਈ, ਇਹ ਜਾਣੇ ਜਾਂ ਦੁਸ਼ਮਣ ਜਾਣੇ। ਆਹੋ ਤੂੰ ਕਰਾ ਮੇਰੇ ਡੱਕਰੇ। ਓਏ ਮੈਨੂੰ ਇੱਕ ਨਹੀਂ ਜੁੜਦੀ, ਤੂੰ ਦੋ ਦੋ ਭਾਲਦਾ। ਪਹਿਲਾਂ ਤੂੰ ਉਹਨਾਂ ਦੀ ਨੂੰਹ ਦੱਬੀ ਬੈਠਾ, ਹੁਣ ਕੁੜੀ ਭਾਲਦਾ। ਉਹ ਮੈਨੂੰ ਤਾਂ ਉਹਨਾਂ ਨੇ ਜਾਂਦੇ ਨੂੰ ਢਾ ਲੈਣਾ। ਨਾ ਵੀ ਨਾ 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 ਨਾ, ਮੈਂ ਨੀ ਬਣਦਾ ਤੇਰਾ ਵਿਚੋਲਾ ਵਿਚੂਲਾ। ਹਾਂ ਕੋਰੀ ਨਾ ਮੇਰੀ ਤਾਂ ਅਖੇ, ਖਾਣ ਪੀਣ ਨੂੰ ਬਾਂਦਰੀ ਤੇ ਟੰਬੇ ਖਾਣ ਨੂੰ ਰਿੱਛ, ਬੱਲੇ ਹੋ ਤੇਰੇ। ਬਾਲਾ ਸਿਆਣਾ ਕਹਤਾ, ਜਾਨਵਰ ਤੂੰ ਆਪਣੇ ਹਿਸਾਬ ਨਾਲ ਠੀਕ ਨੀ ਪਾਲਿਆ। ਚੱਲ ਠੀਕ ਹੈ ਫਿਰ, ਬੂਟਾ ਚਾਚਾ ਦੀ ਸਾਲੀ ਵਾਲੀ ਕਰਾਉਂਦਾ ਮੈਂ, ਉੱਥੇ ਕਰਾ ਲੈਣਾ, ਹੋਰ ਕੀ ਹੈ ਫਿਰ। ਉਹ ਫੁੱਫੜਾ ਤੂੰ ਕਿਹੜਾ ਜਨਮ ਦਾ ਬਦਲਾ ਲੈ ਰਿਹਾ ਮੈਥੋਂ? ਇਹਦੇ ਨਾਲ ਤਾਂ ਮੈਂ ਛੜਾ ਹੀ ਚੰਗਾ ਸੀ। ਉਹ ਤਾਂ ਮੈਨੂੰ ਜਰਦਾ ਨੀ ਲਾਉਣ ਦਿੰਦੀ, ਮੈਂ ਗੀਜੇ ਚ ਰੱਖਦਾ ਸੀ। ਆਹ ਦੇਖ ਲੈ, ਮਾਂ ਦੀ ਤੀਨੇ ਗੀਜੇ ਲਾਤੇ, ਕਫਾਂ ਚ ਲਕਾਉਣ ਲੱਗਿਆ, ਬਾਹਾਂ ਲਾਤੀਆਂ, ਪਜਾਮੇ ਤੇ ਨੇਫੇ ਚ ਲਕਾਉਣ ਲੱਗ ਗਿਆ, ਨਾਲੇ ਕੱਢ ਕੇ ਰਫਟਾ ਪਾਤੀਆਂ। ਆ ਬੰਨੇ ਤੁਹਾਡੇ ਮੂਹਰੇ ਹੱਥ, ਲੈ ਜਾਓ ਆਪਣੀ ਭਤੀਜੀ ਨੂੰ। ਨਾ ਮੈਂ ਜਾਵਾਂ ਅੱਜ, ਨਾ ਮੈਂ ਜਾਵਾਂ ਕੱਲ, ਨਾ ਤੈਨੂੰ ਨਸ਼ੇ ਕਰਨ ਦਿਆਂ। ਉਹ ਤੂੰ ਦਫਾ ਹੋ, ਬੜਾ ਚਤਰ ਬਣਦੀ ਹੈ। ਕੁੜੀ ਦੱਸ ਕਿੱਥੇ ਰੱਖੀ ਹੈ? ਚੱਲ ਤੈਨੂੰ ਮੈਂ ਦਿੰਦੀ ਹਾਂ ਰਗੜ ਕੇ। ਸੁਦਾਗਰ ਸਿੰਘ ਵੇਖ, ਅਸੀਂ ਦੂਜੀ ਯਾਰ ਵਾਲਿਆਂ ਦੇ ਕੁੜੀ ਦਾ ਰਿਸ਼ਤਾ ਨਹੀਂ ਕਰਨਾ, ਤੂੰ ਚੱਲ, ਸਾਡਾ ਤਾਂ ਇਹੋ ਚੱਲਦਾ ਰਹਿਣਾ। ਤੂੰ ਖੜ ਜਾ ਭਾਈ, ਜਦੋਂ ਪਹਿਲਾ ਰਿਸ਼ਤਾ ਛੁੱਟਾ ਸੀ ਨਾ ਅੱਧੇ ਚੌਧਰੀ ਤੇ, ਉਦੋਂ ਬਣਾਤਾ ਸੀ ਇਹਨੇ ਸਾਨੂੰ, ਹੁਣ ਇਹਨੂੰ ਛੱਡਣ ਨੂੰ ਫਿਰਦਾ। ਕੁੜੀ ਦੇ ਰਿਸ਼ਤੇ ਤੱਕ ਪੂਰੇ ਚੌਧਰੀ ਬਣਾ ਦੇਣਾ ਇਹਨੇ। ਘਰ ਚੰਗਾ, ਸਾਵਣ ਵੀ ਰਾਜੀ ਹੈ। ਆ ਗੱਲ ਤੂੰ ਮਾਸੀ ਸਿਆਣੀ ਕੀਤੀ ਹੈ। ਗੱਲ ਤਾਂ ਸਿਆਣੀ ਹੈ, ਪਰ ਪਹਿਲਾਂ ਅਗਲੇ ਕੁੜੀ ਨੂੰ 5 ਕਿੱਲੇ ਦੇ ਕੇ ਤੇ ਅੱਡ ਕਰਨ, ਤੇ ਦੂਜੀ ਗੱਲ ਹੁਣ ਤਾਂ ਤੂੰ ਕਹਿੰਦਾ ਨਿਆਣਾ ਨੀ ਹੁੰਦਾ, ਜੇ ਨਿਆਣਾ ਹੋ ਗਿਆ ਨਾ ਕੱਲ ਨੂੰ ਤੈਨੂੰ ਕਮਲੇ ਜੇ ਨੂੰ ਗੰਡਾਸਾ ਦੇ ਕੇ ਕੱਲੂ, ਮਾਂ ਪੁੱਤ ਦੇ ਨਾਲ ਤੇਰਾ ਵੀ ਗਾਟਾ ਲਾ ਕੇ ਆਊਗਾ। ਮੂੰਹ ਦੇਖ ਨਗੋਰੀਏ ਦਾ, ਇਹਦੀ ਬਾਂਹ ਫੜ ਤੇ ਛੱਡਿਆ ਉੱਥੇ, ਘਰ ਜੁਆਈ ਬਣਾ ਲੈਣ। ਜਦੋਂ ਮੇਰਾ ਕਿਹਾ ਹੀ ਨੀ ਮੰਨਦਾ ਤਾਂ ਮੈਂ ਇਹਦਾ ਚਾਰ ਬਣ। ਕੁੜੀ ਇਸ ਘਰ ਤੋਂ ਨਾ ਤਾਂ ਜਾਵੇ ਅੱਜ ਤੇ ਨਾ ਜਾਵੇ ਕੱਲ। ਉਹ ਨਿਆਣੇ ਬਿਨਾਂ ਘਰ ਸੁਣਨਾ ਲੱਗਦਾ ਹੈ, ਟਾਹਲੀ ਤਾਰੀ ਹੁੰਦੀ ਨੀ ਬਾਪੂ ਦੀ। ਇਸ ਘਰ ਦੀਆਂ ਜੜਾਂ ਤਾਂ ਲੰਮੀਆਂ ਹੋ ਜਾਣ। ਰਹਿਣ ਦੇ, ਸੱਚ ਮਾਰਨਾ ਜਵਾਕ, ਜੇ ਜੇ ਕਪੂਤਾ ਹੋਏ ਜੀ ਇਹਦੀ ਔਲਾਦ ਹੋਊਗੀ। ਬੇਟਾ ਜਾਣਿਓ ਤੁਹਾਨੂੰ ਭੋਰਾ ਵੀ ਤਰਸ ਨੀ ਆਇਆ ਜਵਾਕੜੀ ਤੇ। ਉਹ ਆ ਗਈ ਰੂਪ ਦੀ ਦਾਦੀ, ਉਹ ਲਾਓ ਤੇਰੇ ਬਟਨਾ। ਨਾ ਭੈਣੇ ਤੂੰ ਚੰਗੀ ਕੀਤੀ ਸਾਡੇ ਨਾਲ, ਆ ਪਿਆ ਦਾਤ ਤੇ ਆ ਖੜਾ ਮੁੰਡਾ ਵੜਦੇ ਗਾਲੇ ਦਾ, ਮੇਰੇ ਵੱਲੋਂ ਖੁੱਲੀ ਛੁੱਟੀ ਹੈ। ਨਾ ਭਾਈ ਕਰਦੇ ਤੁਸੀਂ, ਹੁਣ ਤੂੰ ਤਾਂ ਕੁਛ ਬੋਲ। ਕੀ ਬੋਲਾਂ, ਉਧਰ ਤਾਂ ਬੋਲਣ ਨਹੀਂ ਦਿੱਤਾ ਮੈਨੂੰ, ਉਹ ਮੈਂ ਤਾਂ ਬਥੇਰਾ ਪਿੱਟਿਆ ਸੀ ਬਈ ਮੁੜ ਜਾਓ। ਅਖੇ ਹੁਣ ਮੈਂ ਆ ਗਈ, ਮੈਂ ਤਾਂ ਰਿਸ਼ਤਾ ਲੈ ਕੇ ਮੁੜੂੰਗੀ, ਅਸੀਂ ਆਪਣੇ ਘਰ ਦਾ ਨਾ ਸੋਚੀਏ। ਆ ਗਈ ਨਾ ਲੈ ਕੇ। ਹੋਰ ਤਗੜੀ ਹੈ ਕੁੜੇ ਧੀਏ, ਤੇਰੇ ਇੰਨੇ ਮਾੜੇ ਲੇਖ ਲਿਖਤੇ, ਨੀ ਮੈਂ ਤਾਂ ਤੈਨੂੰ ਆਪ ਹੀ ਖੂਹ ਚ ਧੱਕਾ ਦੇਤਾ ਮੇਰੀਏ ਧੀਏ। ਕੋਈ ਨਾ ਬੇਬੇ, ਤੈਨੂੰ ਕੀ ਪਤਾ ਪੁੱਤ, ਤੂੰ ਤਾਂ ਨਿਆਣੀ ਹੈ, ਜਾ ਕੇ ਚਾਹ ਬਣਾ ਲਿਆ। ਨੀ ਭੈਣੇ, ਨੀ ਮੈਨੂੰ ਕੀ ਪਤਾ ਸੀ ਵੀ ਮੈਂ ਦੁਸ਼ਟਾਂ ਦੇ ਮੂੰਹ ਚੋਂ ਖੋ ਕੇ ਕੁੜੀ ਮਹਾਂ ਦੁਸ਼ਟਾਂ ਦੇ ਘਰੇ ਦੇ ਰਹੀ ਹਾਂ। ਨਾ ਕਿੱਥੋਂ ਆ ਦੂਜੀ ਕੁੜੀ? ਸਾਨੂੰ ਤਾਂ ਪਤਾ ਨੀ ਭਾਈ, ਆ ਸੁਦਾਗਰ ਨੇ ਦੱਸ ਪਾਈ ਸੀ ਕੋਈ। ਹੈਂ, ਜੇ ਜਵਾਕਾਂ ਦਾ ਪਿਓ ਜਾਂਦਾ ਹੁੰਦਾ ਨਾ ਅੱਜ, ਹੁਣ ਤੱਕ ਲੱਦ ਕੇ ਮਾਰਨਾ ਸੀ ਤੇਰਾ ਭਤੀਜਾ, ਅੱਜ ਤੋਂ 7ਵੇਂ ਦਿਨ ਭੋਗ ਹੁੰਦਾ ਇਹਦਾ। ਤੁਸੀਂ ਬੈ ਪਿੰਡ ਵੜਦੇ ਦੀ ਢੇਰੀ ਨਾ ਕਰੀ ਨਾ, ਇਹਦੀ ਵਿਗੜਾ ਜ਼ਮੀਨ ਨਹੀਂ ਦੇਣੀ, ਸਾਰੀ ਗੁਰਦੁਆਰੇ ਦੇ ਨਾਲ ਲਵਾ ਦੂੰਗੀ। ਬੇਬੇ ਤੇਰੇ ਤਾਂ ਚੰਦ ਹੀ ਨੀ ਬਣਦਾ। ਨੀ ਜਿਹਨੂੰ ਲੱਗਿਆ ਗ੍ਰਹਿਣ ਹੋਵੇ ਉਹਦਾ ਚੰਦ ਕਿੱਥੋਂ ਬਣ ਜੂ? ਰੋਟੀ ਫੜਾਈ, ਸ਼ਰਮ ਤਾਂ ਨੀ ਆਉਂਦੀ? ਜਮਾ ਦੁਸ਼ਮਣ ਤੇ ਗਿਆ, ਪਹਿਲਾਂ ਬੂਟੇ ਦੀ ਬਹੂ ਜਿੱਦ ਕਰਕੇ ਲੈ ਕੇ ਆਇਆ, ਆਕੇ ਇੱਥੇ ਹੀ ਰਿਸ਼ਤਾ ਕਰਨਾ। ਮੈਂ ਬਥੇਰਾ ਪਿੱਟੀ ਸੀ ਪਰ ਨਾ ਲਿਆ ਮਾਰੀ ਮੇਰੇ ਮੱਥੇ ਚ। ਬੇਬੇ ਇਹਦੇ ਚ ਚਾਚੀ ਦੀ ਕੀ ਗਲਤੀ ਆ? ਨਾ ਉਹਦੇ ਜਵਾਬ ਨੀ ਸੀ, ਕਹਿ ਨੀ ਸਕਦੀ ਸੀ ਵੀ ਮੈਂ ਜਵਾਬ ਜੰਮ ਕੇ ਦੇ ਦੂ, ਦੂਜੇ ਵਿਆਹ ਦੀ ਕੀ ਲੋੜ ਹੈ। ਪਰ ਨਾ ਭਾਈ, ਸਾਰੇ ਆਪਦੇ ਆਪਦੇ ਘਰ ਨੂੰ ਸਿਆਣੇ ਨੇ, ਕੋਈ ਨੀ ਭਲਾ ਆ।
ਕੱਲੀ ਰਹਿ ਲੂੰਗੀ। ਵੈਸੇ ਵੀ ਤਾਂ ਆਪਾਂ ਅੱਡੀ ਰਹਿੰਦੇ ਹਾਂ, ਘਰ ਬਦਲਣ ਨਾਲ ਕੀ ਹੋਜੂ, ਤੂੰ ਮੇਰੀ ਫਿਕਰ ਨਾ ਕਰ। ਦਸ ਏਕਮ, ਦਸ ਦੁਣੀ, ਦਸ ਤੀਆ, ਮੂਰਖ ਜਿਹੜਾ ਹੋਣ ਤਾਂ ਚਲੋ ਲਿਖੋ ਬੰਦਾ ਤੁਹਾਡੇ ਲਈ ਭਾਵੇਂ ਸਾਰਾ ਜੀਵਨ ਦਾਤੇ ਲਾ ਦੇ, ਭੂਰਾ ਕਦਰ ਨੀ। ਪਤਾ ਨੀ ਕੀ ਸੌ ਖਾਧੀ ਹੈ ਵੀ ਮੇਰੀ ਤਾਂ ਸੋਨੀ ਨੀ, ਭਾਵਨਾਵਾਂ ਦੀ ਕਦਰ ਹੀ ਨੀ। ਇੱਥੇ ਸੋਹਣੀ ਰੋਜ਼ ਨਵੀਂ ਪੱਗ ਬੰਨ ਕੇ ਆਈਦੀ ਹੈ। ਇਹਨੂੰ ਕੀ ਹੋਇਆ ਅੱਜ? ਮੈਂ ਦੱਸਦਾ ਵੀ ਮੇਰਾ ਵਿਆਹ ਹੋਣ ਵਾਲਾ। ਮੁੱਖ ਅਧਿਆਪਕ ਜੀ, ਅੱਜ ਮੈਂ ਵੀ ਚਾਹ ਪੀਊਂਗੀ ਤੇ ਮੇਰੇ ਇਹ ਵੀ। ਕੀ ਹੋਇਆ ਇੰਨਾ ਚੁੱਪ ਹੈ? ਮੇਰੀ ਬੀਬੀ ਦੀ ਗੱਲ ਤੇ ਕੀ ਆਂਦੀ ਰੂਪ? ਆਂਦੀ ਮਨਜ਼ੂਰ ਆ। ਮੰਨ ਗਈ ਉਹ? ਫਿਰ ਤਾਂ ਖੁਸ਼ ਹੋਣਾ ਚਾਹੀਦਾ ਹੈ ਨਾ, ਪਰ ਤੂੰ ਖੁਸ਼ ਲੱਗ ਨਹੀਂ ਰਿਹਾ ਕਿਤੇ। ਤੇਰੇ ਤੋਂ ਸਵਾਈ ਕਦੇ ਕੋਈ ਸੋਚਿਆ ਨਹੀਂ, ਮੈਂ ਕੁਛ ਕਿਉਂ ਨਹੀਂ ਹੋਣਾ ਭਲਾ, ਤੂੰ ਬਸ ਤਿਆਰੀ ਖਿੱਚ ਮੇਰੇ ਘਰ ਆਉਂਦੇ। ਚਲਾ ਛੇਤੀ ਛੇਤੀ ਚਲਾ। ਮੈਂ ਤਾਂ ਥੱਕ ਗਿਆ ਭਾਬੀ। ਚਲਾ ਕੋਈ ਨੀ, ਖਾਣ ਵੇਲੇ ਤਾਂ ਬਾਟੀ ਭਰ ਲੈਣਾ। ਕੁੜੇ ਕੀ ਕਰੀ ਜਾਣੀ ਹੈ ਧੀਏ? ਵਿਆਹ ਚ ਕੰਮ ਆਉਣਗੀਆਂ ਨਾ ਸੇਵੀਆਂ। ਤੂੰ ਕਿਸ ਮਿੱਟੀ ਦੀ ਬਣੀ ਹੋਈ ਹੈ? ਆਪਦਾ ਘਰ ਤੂੰ ਆਪ ਹੀ ਪੱਟੀ ਜਾਂਦੀ ਹੈ ਨਾ? ਸੱਚ ਮਾਰਨੀ ਸੇਵੀਆਂ? ਤੈਨੂੰ ਸੱਚ ਨੀ ਦੀ ਨਾ ਬੇਬੇ? ਮੈਂ ਤਾਂ ਬਾਬਾ ਜੀ ਸਾਹਮਣੇ ਲਾਵਾਂ ਲਈਆਂ, ਮੇਰਾ ਤਾਂ ਉਹੀ ਸੱਚ ਹੈ। ਤੇਰਾ ਪੁੱਤ ਖੁਸ਼, ਮੈਂ ਵੀ ਖੁਸ਼। ਮੈਨੂੰ ਨੀ ਪਤਾ ਉਹ ਕੀ ਹੋਰ ਪਰੀ ਹੈ, ਤੇਰੇ ਤਾਂ ਪੈਰਾਂ ਵਰਗੀ ਵੀ ਨੀ ਹੋਣੀ। ਬਹੁਤ ਸੋਹਣੀ ਆ ਬੇਬੇ, ਮੈਂ ਦੇਖੀ ਆ, ਮੋਟੀਆਂ ਮੋਟੀਆਂ ਅੱਖਾਂ, ਗੋਰੀ ਚਿੱਟੀ, ਪਤਾ ਕਿੰਨੇ ਸੋਹਣੇ ਪੋਤੇ ਜੰਮ ਕੇ ਦਊ ਤੈਨੂੰ, ਤੂੰ ਐਵੇਂ ਫਿਕਰ ਕਰੀ ਜਾਂਦੀ ਆ। ਪੁੱਤ ਘਰ ਵੰਡਣੇ ਬਹੁਤ ਸੌਖੇ ਨੇ, ਇੱਕ ਤੀਵੀਂ ਲਈ ਆਪਣਾ ਬੰਦਾ ਵੰਡਣਾ ਬਹੁਤ ਔਖਾ। ਬੇਬੇ ਮੈਂ ਕੋਠੇ ਦੇ ਲੀੜੇ ਪਾਏ ਸੀ, ਲਾ ਲਿਆਵਾਂ। ਸੁਹਾਗਣ ਤੋਂ ਮੈਂ ਬਣੀ ਅਪਾਗਣ, ਤੇ ਕੈਸੀ ਸੱਟ ਚੰਦਰਿਆ ਮਾਰੀ, ਤੀਲਾ ਹੋ ਗਈ ਵੇ ਸੱਜਣਾ, ਹਾਏ ਤੀਲਾ ਤੀਲਾ ਹੋ ਗਈ ਵੇ ਸੱਜਣਾ, ਸਾਡੀ ਸਦਰਾ ਭਰੀ ਕਿਆਰੀ, ਮਹਿੰਦੀ ਤਲੀਆਂ ਤੋਂ ਲੈ ਗਈ ਮੈਂ ਪਰੌਣੀ ਬਣੀ ਰਹਿ ਗਈ, ਪਰੌਣੀ ਬਣੀ ਰਹਿ ਗਈ, ਮਹਿੰਦੀ ਤਲੀਆਂ ਤੋਂ ਲੈ ਗਈ ਮੈਂ ਪਰੌਣੀ ਬਣੀ ਰਹਿ ਗਈ, ਦੇ ਮੈਂ ਚਾਰੇ ਪਾਸੇ ਜੰਨਾ ਮਸ਼ਹੂਰ ਹੋ ਕੇ ਹਰੀਆਂ, ਇੱਕੋ ਦੁੱਖ ਰਹਿਣਾ ਤੇਥੋਂ ਦੂਰ ਹੋ ਕੇ ਮਰੀਆਂ, ਇੱਕੋ ਦੁੱਖ ਰਹਿਣਾ ਤੇਥੋਂ ਦੂਰ ਹੋ ਕੇ ਮਰੀਆਂ, ਉਸ ਪਿੰਡ ਦਾ ਕੀ ਰਹਿਣਾ ਜਿਹਦੇ ਉਜੜ ਗਿਰਾਵੇ, ਰਾਹਾਂ ਤੇ ਗਵਾਚੇ ਮੈਂ ਤਾਂ ਲੱਖਾਂ ਤੇ ਮੈਂ ਇੱਕ ਚੋਂ ਬਰੀਆਂ, ਇੱਕੋ ਦੁੱਖ ਰਹਿਣਾ
ਪਿਆਰ ਐਕਟਰ ਕਰਤੀ ਤੇਰੀ ਪਿਆਰ ਵਾਲੀ ਚੱਟੀ ਲਿਖਦੇ ਆ ਮੈਂ ਨੀ ਕਰਦਾ ਪਿਆਰ ਪਿਆਰ ਭਾਬੀ ਤਗੜੀ ਆ ਜਿਹੜੀ ਰੋ ਰੋ ਕੇ ਸਾਰ ਲੈਂਦੀ ਆ ਮੇਰੇ ਤੋਂ ਤੇ ਰੋਇਆ ਵੀ ਨੀ ਜਾਣਾ ਕਹਿਰ ਲਿਖਾ ਨੇ ਕਮਾਇਆ ਸਾਨੂੰ ਸੋਚਾ ਨੇ ਹਰਾਇਆ ਮੈਨੂੰ ਦੇਣ ਲਈ ਸਜ਼ਾ ਵੀ ਰੱਬ ਆਪ ਥੱਲੇ ਆਇਆ ਰੱਬ ਆਪ ਥੱਲੇ ਆਇਆ ਕਹਿਰ ਲਿਖਾ ਨੇ ਕਮਾਇਆ ਸਾਨੂੰ ਸੋਚਾ ਨੇ ਹਰਾਇਆ ਮੈਨੂੰ ਦੇਣ ਲਈ ਸਜ਼ਾ ਵੀ ਰੱਬ ਧਰਤੀ ਤੇ ਆਇਆ ਤੂੰ ਹੀ ਦੱਸੀ ਦਾਵੇ ਦੁੱਖ ਰਹਿਣਾ ਤੇਥੋਂ ਦੂਰ ਹੋ ਕੇ ਮਰੀਆਂ ਇੱਕੋ ਦੁੱਖ ਰਹਿਣਾ ਤੇਥੋਂ ਦੂਰ ਹੋ ਕੇ ਮਰੀਆਂ ਇੱਕੋ ਦੁੱਖ ਰਹਿਣਾ ਤੇਥੋਂ ਦੂਰ ਹੋ ਕੇ ਮਰੀਆਂ ਇੱਕੋ ਦੁੱਖ ਰਹਿਣਾ ਤੇਥੋਂ ਦੂਰ ਹੋ ਕੇ ਮਰੀਆਂ ਤੇਰੀ ਭਾਬੀ ਤਾਂ ਗੋਲੀ ਮਾਰ ਲੱਗੀ ਸੀ ਤੈਨੂੰ ਮੈਂ ਤਾਂ ਬਚਾਇਆ ਤੈਨੂੰ ਅੱਛਾ ਮੈਂ ਸਭ ਨੂੰ ਮਿਲਣਾ ਓਏ ਸਬਰ ਕਰ ਪਤੰਦਰਾ ਜਿਹੜਾ ਤੂੰ ਮਿਲਣਾ ਮੇਰਾ ਗਾਟਾ ਲਵਾਉਣਾ ਮੈਨੂੰ ਨੀ ਪਤਾ ਮੈਂ ਹੁਣੇ ਮਿਲਣਾ ਪਿਸ਼ਾਬ ਤਾਂ ਕਰ ਲਾਂ ਅਸੀਂ ਵੀ ਕਰਾਂਗੇ ਪਿਸ਼ਾਬ ਹਾਂ ਚੱਲ ਉੱਠ ਇਹ ਪਾਊ ਕੋਈ ਕਦੀਆ ਮਰ ਗਏ ਤੁਸੀਂ ਕਿਤੇ
ਚੱਲ ਵੇ ਚੱਲ ਵੇ ਭਤੀਜਾ ਨਿੱਕਾ ਕਿੱਥੇ ਆ ਕੀ ਫੇਰ ਪਰਸ ਇੱਥੇ ਪਏ ਨੇ ਕਿੱਥੇ ਗਿਆ ਨਿੱਕਿਆ ਨਿੱਕਿਆ ਓਏ ਉਹ ਵਾਜਾ ਨਾ ਮਾਰ ਉਹਨੂੰ ਪਾਲ ਉਹ ਨਿੱਕਿਆ ਮੈਂ ਤਾਂ ਠੀਕ ਹੈ ਉਹਨੂੰ ਮੂੰਹ ਤੋਂ ਲਾਲਾ ਨਹੀਂ ਦਿਆ ਸਾਰਾ ਜਰਦਾ ਢਲਾਤਾ ਸਰਦਾਰਾ ਤੂੰ ਇੱਥੇ ਕਿਵੇਂ ਕੋਈ ਦੇਖ ਲੂਗਾ ਸਾਵਣ ਮੇਰੇ ਤੋਂ ਵਿਆਹ ਨਹੀਂ ਹੋਣਾ ਵੈਸੇ ਉਹ ਇੰਨੀ ਸੋਹਣੀ ਵੀ ਨਹੀਂ ਸੀ ਸਰਦਾਰਾ ਹੁਣ ਪਤਾ ਲੱਗਿਆ ਕਿਉਂ ਬਚ ਬਚ ਕੇ ਨਿਕਲਦਾ ਸੀ ਸਾਵਣ ਉਹ ਗੱਲ ਦੀਆਂ ਛਿੰਦਰਿਆ ਕੋਈ ਤੋਹਮਤ ਤਾਂ ਲਾ ਲੈਂਦੇ ਮਨ ਸਮਝਾਉਣ ਨੂੰ ਵੇਖੀ ਚੂੜੀਆਂ ਤਾਂ ਰੱਬ ਧੁਰਾ ਬਣਾ ਕੇ ਭੇਜਦਾ ਸ਼ਾਇਦ ਰੱਬ ਨੂੰ ਇਹੀ ਮਨਜ਼ੂਰ ਹੋਣਾ ਠੀਕ ਹੈ ਫਿਰ ਤੇਰੇ ਰੱਬ ਦੀ ਸੁਣ ਲੈਂਦੇ ਹਾਂ ਨਾ ਹੌਂਕਾ ਦੇ ਰਹੀ ਹਾਂ ਉਹਨੂੰ ਕਈ ਹਿਚਕੀ ਬਣਾ ਕੇ ਰੱਖੇ ਹੁਣ ਇਹਨਾਂ ਚੰਗਾ ਵੀ ਨਾ ਬਣ ਕਿ ਤੈਨੂੰ ਭੁਲਾਉਣਾ ਔਖਾ ਹੋ ਜਾਏ ਸਰਦਾਰ ਜੀ ਤੁਹਾਡਾ ਮੁੰਡਾ ਭੱਜ ਗਿਆ ਭੱਜ ਗਿਆ ਬਈ ਕੁੜੀ ਤਾਂ 20 ਵਾਰੀ ਸੁਣਿਆ ਭੱਜੀ ਆ ਮੁੰਡਾ ਭੱਜਾ ਪਹਿਲੀ ਵਾਰੀ ਸੁਣਿਆ ਬਈ ਗੁਰੇ ਤੁਹਾਡਾ ਟੋਲਾ ਵੀ ਕਮਲ ਲਈ ਲੈ ਵੀ ਅੱਜ ਮਾਮਾ ਸਿੱਧੀ ਕਿਤੇ ਤੂੰ ਵੀ ਵੱਜੇ ਨਾ ਵੱਜੇ ਆਪਣਾ ਵਾਜਾ ਵੱਜੂਗਾ ਮੈਨੂੰ ਤਾਂ ਪਹਿਲਾਂ ਹੀ ਪਤਾ ਸੀ ਇਹਨਾਂ ਤਿਲਾਂ ਚ ਤਿਲ ਹੈ ਹੀ ਨੀ ਭੱਜੇ ਨਾ ਤਾਂ ਹੋਰ ਕੀ ਕਰੇ ਬੇਬੇ ਨਿੱਕਾ ਇਹ ਕਿਵੇਂ ਮੁੜਿਆ ਰੂਪ ਤੈਨੂੰ ਤੇਰੇ ਘਰਦਿਆਂ ਨੇ ਵਾਲੇ ਨੀ ਦੱਸਿਆ
ਵੀ ਜਦੋਂ ਘਰ ਵਾਲਾ ਬਾਹਰੋਂ ਆਵੇ ਉਹਨੂੰ ਪਾਣੀ ਦਾ ਗਲਾਸ ਲਿਆ ਕੇ ਦੇਈਦਾ। ਕਿਆ ਬਸ ਲੁੱਕ ਲੁੱਕ ਕੇ ਰੋਣ ਦੀ ਚੱਜ ਹੈ ਤੈਨੂੰ? ਉਹਨਾਂ ਦੀ ਬੁੜੀ ਕਹਿੰਦੀ ਵੀ ਤੂੰ ਕੱਢ ਕੇ ਨੀ ਆਇਆ ਉਹਨੂੰ। ਤੂੰ ਐਂ ਕਰ, ਆਪਦੇ ਟੈਂਟ ਫੋੜੀ ਚੱਕ ਤੇ ਮੰਗਲ ਕੇ ਘਰੇ ਵਗ ਜਾ। ਆ ਕੇ ਦਿੰਦਾ ਤੈਨੂੰ ਮੈਂ 5 ਕਿੱਲੇ। ਤੂੰ ਜਾ। ਅੱਛਾ ਗੱਲ ਦੱਸ, ਜੋ ਅਸੀਂ ਇੱਕ ਦੂਜੇ ਨੂੰ ਕਰਦੇ ਸੀ ਉਹਨੂੰ ਤਾਂ ਇਸ਼ਕ ਕਹਿੰਦੇ ਆ, ਤੇ ਜੋ ਤੂੰ ਮੈਨੂੰ ਕਰਦੀ ਆ ਉਹਨੂੰ ਕੀ ਕਹਿੰਦੇ ਆ? ਬਸ ਕਰ, ਹੁਣ ਨਹੀਂ ਕਰਾ ਰਿਹਾ ਵਿਆਹ। ਸੌਖਾ ਮੇਰੀ ਸੱਚੀ ਨਹੀਂ ਕਰਾ ਰਿਹਾ। ਰੂਹ ਭੱਜ ਜੂਗੀ ਯਾਰ। ਲੈ ਜੇ ਇਹ ਗੱਲਾਂ ਕੁੱਟਦੇ ਆ ਫਿਰ ਮੈਂ ਚੱਲਿਆ ਵਾਪਸ। ਤੂੰ ਜਾ, ਤੂੰ ਹਿਲ ਕੇ ਦਿਖਾ, ਤੁਰ ਜਾ ਕੇ ਦਿਖਾ ਮੈਨੂੰ, ਮੈਂ ਸੱਚੀ ਕਿਨੇ ਮੂੰਹ ਤੇ ਕਰੂਟ ਮਾਰ ਦੇਣੇ ਆ। ਰੂਹ ਆਪਦੇ ਬੰਦੇ ਨੇ ਕੁੱਟੇਗੀ, ਪਾਪ ਲੱਗੂਗਾ ਯਾਰ ਤੈਨੂੰ। ਨਹੀਂ ਕਰਾਉਂਦਾ ਬੇਬੇ, ਤੂੰ ਜਾਵਾ। ਜਿਵੇਂ ਮੇਰੀ ਬੇਬੇ ਕਹੂਗੀ ਉਵੇਂ ਕਰੂੰਗਾ, ਮਾਫ ਕਰ ਦੇ। ਸ਼ੁਕਰ ਹੈ ਰੱਬ ਦਾ ਤੈਨੂੰ ਅਕਲ ਆਈ। ਸਹੇਲੀਏ, ਇਹਨੂੰ ਮਾਫ ਕਰ ਦਈਏ, ਕਿਹਦੇ ਕੰਨ ਪੱਟਣੇ ਆ? ਆ ਬੱਪੂ ਨੇ ਭਾਈ ਕੱਟ ਤੇ ਬਾਪੂ, ਮੈਨੂੰ ਲੱਗਦਾ ਬਰਾਤ ਵਾਪਸ ਆ ਗਈ। ਬਾਪੂ ਕੁੱਟੂਗਾ ਮੈਨੂੰ। ਮੈਨੂੰ ਲੱਗਦਾ ਤੇਰਾ ਬਾਪੂ ਕੁੱਟ ਖਾ ਕੇ ਆਇਆ। ਬਾਪੂ ਨੇ ਭਾਈ ਕੱਟ ਤੇ ਬਾਪੂ ਚੰਬੇ ਆ ਗਿਆ। ਅੱਜ ਪਤਾ ਲੱਗਾ ਵੀ ਛੜੇ ਬੰਦੇ ਨੂੰ ਕਿਸੇ ਦਾ ਵਿਚੋਲਾ ਨੀ ਬਣਨਾ ਚਾਹੀਦਾ। ਲਿਆਂਦਾ ਮਿਲਣੀ ਵਾਲਾ ਕੰਬਲ ਸੁਣਾ। ਚੱਲ ਕੋਈ ਨੀ, ਆ ਤਾਂ ਬਹੁਤ ਸੋਹਣਾ ਕੀਤਾ। ਕਿਹੜਾ ਤੂੰ ਸਦੀਕ ਸੁਣ ਗਿਆ ਸੀ, ਬਥੌੜ ਬਣਾਉਣ ਗਿਆ ਸੀ, ਬਣਾ ਕੇ ਆ ਗਿਆ। ਇਹ ਸਾਰਾ ਕੁਛ ਤੇਰੇ ਯਾਰ ਲਾਡਲੇ ਦੀ ਕਰਤੂਤ ਕਰਕੇ ਹੋਇਆ। ਕੁੜੀ ਵਾਲਿਆਂ ਨੇ ਸਾਡੇ ਨਾਲ ਉਹ ਕੀਤੀ ਜਿਹੜੀ ਖੇਤ ਭੈਣ ਦੇ ਨਾਲ ਨਾ ਹੋਵੇ। ਤੂੰ ਆ ਮਗਰ ਖੜਾ ਕੀ ਦਿੰਦੀਆਂ ਜੀ ਕੱਢੀ ਜਾਂਦਾ ਓਏ। ਯਾਰ ਸੁਣ, ਜਿਹੜਾ ਤੂੰ ਇਹਦੀ ਕੁਛੜ ਚ ਬਹੁਤਾ ਵੜਬੜ ਪੈਣਾ ਨਾ, ਮੈਂ ਮਰਨੀ ਮਰ ਜੂਗਾ ਪਰ ਤੇਰੇ ਨੋ ਜ਼ਮੀਨ ਦਾ ਇੱਕ ਸਿਆੜ ਨਹੀਂ ਲਵਾ ਕੇ ਜਾਣਾ ਮੈਂ। ਚੰਗਾ ਚੰਗਾ, ਨਾ ਲਵਾਈ ਸਾਰਾ ਕੁਛ, ਨਾ ਛਾਤੀ ਤੇ ਧਰਕੇ ਲੈ ਜੀ। ਪਰ ਤੇਰੇ ਨਾਲ ਇੰਨੀ ਛਤਰੌਲ ਹੋਈ ਹੈ, ਹਾਲੇ ਵਿਆਹ ਦਾ ਕਰਨ ਤੋਂ ਨਹੀਂ ਚੱਲਦਾ। ਕਿੱਥੇ ਹੋ ਤੁਹਾਡਾ ਸਦੀਕ? ਲੈ ਦੱਸ, ਪੈਂਦੀਆਂ ਤਾਂ ਕੌਣ ਕੱਢਦਾ ਬਾਪੀ? ਅਗਲੇ ਨੇ ਚੱਕਰ ਟੋਲਕੀ ਚਾਹੇ ਭੱਜ ਗਿਆ। ਕਿਵੇਂ ਭੱਜ ਗਿਆ? ਪੈਸੇ ਨੀ ਦਿੱਤੇ ਉਹਨੂੰ ਤੁਸੀਂ? ਸੱਦੋ ਉਹਨੂੰ ਦੁਬਾਰਾ। ਅੱਜ ਪੂਰੀ ਹੋਈ ਹੈ ਮੇਰੇ ਮਨ ਦੀ ਗੱਲ, ਮੈਂ ਬੁਲਾਉ ਸਦੀਕ। ਬੈ ਤੁਸੀਂ ਚੁੱਪ ਕਰਕੇ ਕਿਉਂ ਬੈਠੋ, ਬਾਜਾ ਵਜਾਓ। ਕੀ ਵੈਨਾ, ਤੂੰ ਕੀ ਕਰਦੀ ਆ?
ਛਾਲ ਮਾਰਨ ਆਈ ਹਾਂ। ਅੱਛਾ ਮਾਰ ਫਿਰ। ਹਿੰਮਤ ਨਹੀਂ ਹੁੰਦੀ। ਫਿਰ ਛੱਡ ਪਰੇ, ਊਂ ਵੀ ਤੈਨੂੰ ਮਹੀਨਾ ਹੋ ਗਿਆ ਰੋਜ਼ ਆਉਂਦੀ ਨੂੰ, ਅੱਜ ਤੱਕ ਤਾਂ ਕਦੇ ਮਾਰੀ ਨਹੀਂ। ਤੂੰ ਕੀ ਲੈਣ ਆਉਣਾ ਆ? ਮੈਂ ਤਾਂ ਇਹ ਸੋਚ ਕੇ ਆਉਣਾ ਵੀ ਕਿੱਦਾਂ ਤੂੰ ਛਾਲ ਮਾਰੇ ਤੇ ਕਿੱਦਾਂ ਮੈਂ ਤੈਨੂੰ ਬਚਾਵਾਂ। ਤੂੰ ਰਹਿਣ ਦੇ, ਤੈਨੂੰ ਮੈਂ ਦੱਸਾਂ। ਤਾਜ਼ਾ ਤਾਜ਼ਾ ਦਿਲ ਟੁੱਟਿਆ ਮੇਰਾ। ਉਹ ਤਾਂ ਮੇਰਾ ਹੀ ਨੁਕਸਾਨ ਹੈ, ਮੈਂ ਤਾਂ ਤੈਨੂੰ ਟੁੱਟੇ ਬਦਲੇ ਸਾਬਤਾ ਦੇਣ ਨੂੰ ਫਿਰਦਾ। ਨਾ ਕੀ ਦੱਸਿਆ ਸੀ? ਵਰਿੰਦਰ, ਪਿੰਡ ਵਾਲੇ ਵੱਡਾ ਸੂਬੇਦਾਰ ਵੱਡਾ ਸੂਬੇਦਾਰ ਕਹਿੰਦੇ। ਰਾਤੀ ਫਿਰ ਚੌਥਾ ਮੁੰਡਾ ਹੋਇਆ। ਕੋਈ ਫਾਇਦਾ ਨੀ ਚਾਚਾ ਤੇਰੇ ਖੱਤ ਖੁੱਤ ਜੇ ਕੱਢਣ ਦਾ। ਕਿਉਂ? ਬੂਟੇ ਚਾਚੀ ਦੱਸਿਆ। ਡਾਇਲੋਗ ਗਲਤ ਹੈ। ਕੋਈ ਫਾਇਦਾ ਨੀ ਚਾਚਾ ਤੇਰੇ ਖੱਤ ਖੁੱਤ ਜੇ ਕੱਢਣ ਦਾ। ਕਿਉਂ? ਬੂਟੇ ਸਾਲੇ ਦੀ ਚਾਚੀ ਦਾ ਵਿਆਹ 15 ਤਰੀਕ ਨੂੰ। ਐਮੀ ਬੂਟੇ ਚਾਚੇ ਦੀ ਸਾਲੀ। ਮੈਨੂੰ ਤਾਂ ਦੋਨੇ ਮਾਮਾ ਧੀਆਂ ਸਿੱਧਰੀਆਂ ਲੱਗਦੀਆਂ। ਜਮਾਂ ਆਨੀ ਆ। ਸੌਰੀ ਬੰਦ ਹੋ। ਚੰਗਾ ਭਲਾ ਰਿਸ਼ਤਾ ਕਰਾਉਂਦਾ ਸੀ ਰੂਪ ਦਾ ਬਾਪੂ। ਸੌਰੀ ਦਾਦਾ। ਦਾਦਾ ਜੀ ਦਾਦਾ। ਐਕਸ਼ਨ ਡਾਇਲੋਗ। ਇਹਨੂੰ ਦੱਸੋ ਥੱਲੇ ਰੱਖੇ ਨੇ ਮਾਮਿਕਾ। ਇੱਥੇ ਰਾਗੇ ਤੇ ਦੇਖੋ ਚਮੜੇ। ਐਮੀ ਲਾਈਟ ਜਾ ਰਹੀ ਯਾਰ। ਬੜੀ ਸੀਰੀਅਸ ਸਾਡਾ ਫੁੜਾ ਪੀ ਨਾ। ਕੋਈ ਨੀ ਮੰਨੀ। ਵਨ ਮੋਰ ਬੈਗ। ਸੋਰੀ ਯਾਰ ਸੋਰੀ। ਐਮੀ ਹੱਥ ਨੀ ਲਾਉਣਾ। ਅਬ ਲਾ ਦਿਓ। ਸ਼ਿਕਾਰੀ ਹੈ। ਵਨ ਮੋਰ ਮਾਰ ਦੇ ਮਾਰ ਦੇ। ਕੱਢੋ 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 ਕੱਢੋ। ਮਾਮਿਕਾ ਬਹੁਤ ਸੋਹਣੀ ਲੱਗ ਗਈ। ਆਈ ਥੋਟ ਦ ਡਾਇਲੋਗ ਦਿਲ ਵਿੱਚ ਮੇਰਾ ਕਿਵੇਂ ਬੁੜਕਣ ਲੱਗ ਪਿਆ। ਦੱਸ ਰਸਾ ਕਿੱਥੇ ਹੈ? ਮੈਂ ਮਰਨਾ ਅੱਜ ਬਸ। ਕੈਮਰਾ ਟਰੈਕ ਸ਼ੁਰੂ ਹੋਇਆ। ਇੱਧਰੋਂ ਦੋਨੇ ਜਾਣੀਆਂ ਆਉਂਦੀਆਂ, ਆ ਕੇ ਬੈਠਦੀਆਂ। ਬੰਨੀ ਦੇਖਦਾ, ਬੰਨੀ ਦੇਖਦਾ ਮੰਜੇ ਤੇ ਬੈਠੀਆਂ ਤੇ ਇੱਥੋਂ ਉੱਠ ਕੇ ਬੰਨੀ ਜਾਏਗਾ ਅੱਗੇ। ਇੱਥੋਂ ਪਾਣੀ ਦਾ ਗਲਾਸ ਚੱਕਿਆ, ਤੋੜੇ ਚੋਂ ਪਾਣੀ ਭਰਿਆ, ਮਾਂ ਨੂੰ ਦਿੱਤਾ।